स्वागत है जी रेडियो विरसा ते आप जी दा स्पेशल प्रोग्राम मंडे दा लैके हाजिर होए हां। स्टूडियो दी घड़ी विच शाम दे 7 बज गए ने। तरीक हैगी अज 19 मार्च। ते स्टूडियो दे विच हमेशा दी तरह वीर अंग्रेज सिंह, मैं बलविंदर सिंह। सब तो पहला फतेह दी सांझ पाईए। वाहिगुरु जी का खालसा, वाहिगुरु जी की फतेह। ए प्रोग्राम लड़ी दे विच आपां नूं तकरीबन 4-5 सोमवार मेरे ख्याल हो गया करदियां नूं। ते ज्यादा इस प्रोग्राम दे विच जिहड़ी विचार होई आ ओह भाई रणजीत सिंह दी जिहड़ी वीडियो सीगी ओहदे बारे जिहड़ियां टिप्पणियां कीतियां सीगियां प्रभदीप सिंह ने, सिंह नाद वाले ने, ओहदे बारे ज्यादा विचारां आपां कीतियां आ। बड़ा ओहदा पॉजिटिव जिहड़ा जिहड़ा रिजल्ट आ देखण नूं मिलेगा, क्योंकि ओह जिहड़ा इह छौड़ा आ ना, हरेक चीज ने आपो अपना छौड़ा पाया, विद्वानगी दा, शरदा दा, मनौतां दा, इह किते ना किते मतलब तुहाडे दिमाग नूं सप्रैस करके बैठियां चीजां सारियां निकल, मतलब आजादी ना सोचण नहीं दिंदियां तुहानूं, इंडिपेंडेंट नहीं होण दिंदियां। साडे तां साडियां मनौतां ने तां इन्ना कु बेड़ा बिठा लिया है ना साडे जीवन दा वी तुसीं गल छड्ड दो। हुण उहदे विचों इदां तां है नहीं वी इक छाल मार के नहीं आपां निकल जाणा, समा तां लगना आ। ते ओदी जिहड़ी घड़त आ इदां घड़ होणी आ वी जे आपां गल्लबात करदे रहांगे। गल जिदां हुण इन्हां दी गल सीगी, आपां प्रभदीप हुणां दी गल कर लईए वी जिदां इह आपणे आप नूं मतलब हुण कह लईए वी फन्ने खां समझदे सीगे वी असीं आ सारा कुछ। हुण ओह उहनां दी उहनां दे स्टेटस नूं जिहड़ा जिहड़ा चैलेंज आ ओह कोई इह नहीं हैगा वी तुसीं कुछ मतलब असीं तुहानूं कुछ समझदे नहीं हैगे जां असीं तुहाडे बराबर कोई स्याणे आ ज्यादा, इह मसला नहीं हैगा। जे किसे बंदे नूं इह लगदा वी आ तां बड़ा बड़ा गलत सोच रिहा ओह साडे बारे। साडा तां जिहड़ा मसला आ ना ओह तां इह आ वी जिहड़े इह बंदे आ इह लोकां नूं कुराहे पा रहे आ। इक साफ जिहड़ा दिमाग आ, इक साफ सुरत आ जिहड़ी जिहड़ी बण सकदी आ साडी, ओनू बनन तो रोकया जा रहा। पहला ब्राह्मण सीगा जिदा समाज दे विच उसे ब्राह्मण दीआं जिहड़ीआं मनौतां आ इन्हां ने गांह सानू पास ऑन कर दित्तीआं। हुण ओह जिहड़ा छौड़ा आ इह दिमागां ते साडे लोकां दे पा के बैठे आ। साडा मसला इन्हां नूं कोई नीवें दिखालण दा नहीं हैगा, इन्हां दे नाल तां मतलब जे कहीए वी साडा कोई वी लैण देण नहीं हैगा। इह जिथे बैठे आपणा उहदे कहिणां नूं राजी खुशी रहिण, आपणा जो मर्जी करी जाण, सानू उहदे नाल बोदरेशन नहीं हैगी कोई, इन्हां दी परसनल लाइफ नाल कोई बोदरेशन नहीं हैगी। सानू तां इह आ वी जिहड़ा ਇਹ ਗੁਲਾਮੀ ਵੱਲ ਨੂੰ ਧੱਕ ਰਹੇ ਆ ਲੋਕਾਂ ਦੇ ਦਿਮਾਗ ਨੂੰ, ਉਹਦੇ ਨਾਲ ਸਾਨੂੰ ਪ੍ਰੋਬਲਮ ਆ। ਕਿਉਂਕਿ ਅਕਸਰ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਅਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ, ਸਾਡਾ ਸਮਾਜ ਆ ਉਹ ਸਮਾਜ ਦੇ ਵਿੱਚ ਜੇਕਰ ਇੰਡੀਪੈਂਡੈਂਟ ਖੁੱਲੇ ਦਿਮਾਗ ਨਾਲ ਸੋਚਣ ਵਾਲੇ ਲੋਕ ਹੋਊਗੇ, ਖੁੱਲੀਆਂ ਵਿਚਾਰਾਂ ਕਰਨ ਵਾਲੇ ਲੋਕ ਹੋਊਗੇ ਤਾਂ ਕਿੰਨਾ ਵਧੀਆ ਸਮਾਜ ਹੋਊਗਾ। ਜਿੱਥੇ ਇੱਦਾਂ ਨਹੀਂ ਹੋਊਗਾ ਵੀ ਅੰਗਰੇਜ਼ ਸਿੰਘ ਨੇ ਕੁਛ ਕਹਿਤਾ ਤਾਂ ਮੈਂ ਡਾਂਗ ਚੁੱਕ ਕੇ ਤੁਰ ਪਵਾਂ, ਵੀ ਮੈਂ ਹੁਣ ਇਹਨੇ ਕਹਿ ਕਿੱਦਾਂ ਦਿੱਤਾ ਵੀ ਮੈਂ ਤਾਂ ਧੋਣੇ ਲਾਉਣੀ ਜਾਂ ਮੈਂ ਕੁੱਟਣਾ ਹੀ ਆ, ਉਹ ਬਦਮਾਸ਼ੀ ਆ, ਡਿਕਟੇਟਰਸ਼ਿਪ ਆ, ਉਹ ਤਾਂ ਕਿਸੇ ਵੀ ਗੱਲ ਦੇ ਵਿੱਚ ਐਕਸੈਪਟੇਬਲ ਨਹੀਂ ਹੈਗੀ। ਟਕਸਾਲੀ ਇੱਦਾਂ ਹੀ ਕਰਦੇ ਆ, ਪਰ ਇਹ ਜਿਹੜਾ ਇਹਨਾਂ ਨੇ ਮਤਲਬ ਰੁੱਖ ਅਪਣਾਇਆ, ਇਹ ਜਿਹੜੀ ਵਿਚਾਰਧਾਰਾ ਤੇ ਅੱਜ ਕੱਲ ਚੱਲ ਰਹੇ ਆ ਉਹ ਵੀ ਡਿਕਟੇਟਰਸ਼ਿਪ ਹੀ ਆ, ਵੀ ਜੋ ਅਸੀਂ ਕਹਿੰਦੇ ਆ ਉਹ ਹੀ ਸੱਚ ਆ। ਹੁਣ ਜਿੱਥੇ ਤੱਕ ਸਾਡੀ ਆਪਣੀ ਨਿੱਜੀ ਗੱਲ ਆ, ਅਸੀਂ ਸਾਨੂੰ ਏਦਾਂ ਲੱਗਦਾ, ਦੇਖੋ ਕੋਈ ਵੱਖਰਾ ਵੀ ਇਸ ਬਾਰੇ ਸੋਚ ਸਕਦਾ, ਪਰ ਸਾਨੂੰ ਏਦਾਂ ਲੱਗਦਾ ਵੀ ਅਸੀਂ ਦੂਜੀ ਧਿਰ ਨੂੰ ਪੂਰਾ ਮੌਕਾ ਦਿੰਦੇ ਹਾਂ ਗੱਲ ਕਰਨ ਦਾ। ਇੱਥੇ ਕਈ ਵਾਰ ਇੱਦਾਂ ਵੀ ਹੋਇਆ ਵੀ 5-5, 7-7 ਮਿੰਟ ਵੀ ਭਾਈ ਤੂੰ ਬੋਲ ਲਾ ਕੋਈ ਨੀ। ਹੁਣ ਉਹ ਛੋਟੀ ਗੱਲ ਨੀ ਹੁੰਦੀ, ਜੇ ਤੁਸੀਂ ਆਪਣੇ ਪਲੇਟਫਾਰਮ ਦੇ ਉੱਤੇ ਕਿਸੇ ਬੰਦੇ ਨੂੰ ਇਹ ਖੁੱਲ ਦੇ ਦਿੰਦੇ ਆ ਨਾ ਜੋ ਮਰਜ਼ੀ ਕਹਿ ਦੇ, ਉਹ ਕੋਈ ਨਿੱਕੀ ਜਿਹੀ ਗੱਲ ਨੀ ਹੁੰਦੀ, ਅਗਲਾ ਜੋ ਮਰਜ਼ੀ ਬੋਲ ਦੇਵੇ। ਪਰ ਸਾਨੂੰ ਇਸ ਗੱਲ ਦਾ ਕੋਨਫੀਡੈਂਸ ਹੁੰਦਾ ਆ ਵੀ ਜੇ ਤਾਂ ਉਹ ਸਹੀ ਕਹਿ ਗਿਆ, ਹਾਂਜੀ, ਅਸੀਂ ਉਹਦੇ ਨਾਲ ਐਗਰੀ ਹੋ ਜਾਣਾ, ਕਿਉਂਕਿ ਅਸੀਂ ਕਿਹੜਾ ਕੁਛ ਖੱਟਣਾ ਆ, ਅਸੀਂ ਕਿਹੜਾ ਕੋਈ ਏਜੰਡਾ ਲੈ ਕੇ ਬੈਠੇ ਆ, ਅਸੀਂ ਸਹਿਮਤ ਹੋ ਜਾਣਾ। ਹਾਂ, ਜੇ ਕੁਛ ਗਲਤ ਹੋ ਗਿਆ ਤਾਂ ਐਨਾਲਾਈਜ਼ ਕਰਕੇ ਅਸੀਂ ਲੋਕਾਂ ਦੇ ਸਾਹਮਣੇ ਰੱਖ ਦੇਣਾ ਬਈ ਇਹ ਬਕਵਾਸ ਆ, ਬਈ ਇਹ ਅਸੀਂ ਨੀ ਇਹਦੇ ਨਾਲ ਸਹਿਮਤ ਹੈਗੇ, ਠੀਕ ਹੈ। ਉਹ ਸਾਡੇ ਲਈ ਬੜਾ ਮਤਲਬ ਇਹ ਵਧੀਆ ਆ। ਇਸੇ ਲੜੀ ਦੇ ਵਿੱਚ ਅੱਜ ਸਵੇਰੇ ਮੇਰੀ ਭਾਜੀ ਨਾਲ ਗੱਲ ਹੁੰਦੀ ਸੀ, ਉਹ ਕਹਿੰਦੇ ਵੀ ਐਤਵਾਰ ਨੂੰ ਆਪਾਂ ਫੋਨ ਕਾਲਾਂ ਲੈ ਲਿਆ ਕਰਨੀਆਂ, ਠੀਕ ਹੈ, ਸਾਰਾ ਪ੍ਰੋਗਰਾਮ ਹੀ ਕਹਿੰਦੇ ਹੋ ਸਕਦਾ, ਸਾਰਾ ਪ੍ਰੋਗਰਾਮ। ਉਹਦੇ ਵਿੱਚ ਕੀ ਕਰਾਂਗੇ ਵੀ ਜਿਹੜੇ ਨੁਕਤੇ ਆਪਾਂ ਰੇਡੀਓ ਦੇ ਉੱਤੇ ਕਈ ਵਾਰ ਛੋਹਣੇ ਆ, ਸਿਰਫ ਗੱਲ ਕਰ ਦਿੰਦੇ ਆ, ਰਿਸ਼ਤਿਆਂ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ, ਗੁਰੂ ਨੂੰ ਲੈ ਕੇ, ਮਨੌਤਾਂ ਨੂੰ ਲੈ ਕੇ, ਬਹੁਤ ਗੱਲਾਂ ਆ ਜਿਹੜੀਆਂ ਇੱਦਾਂ ਗੱਲਾਂ ਦੇ ਵਿੱਚ ਆਪਾਂ ਇੱਕ ਸਟੇਟਮੈਂਟ ਦੇ ਦਿੰਦੇ ਆ, ਪਰ ਉਹਦੀ ਅਲੈਬੋਰੇਸ਼ਨ ਨਹੀਂ ਹੁੰਦੀ, ਠੀਕ ਆ। ਉਹ ਕਿਤੇ ਨਾ ਕਿਤੇ
ਉਹਦੀ ਐਲੈਬੋਰੇਸ਼ਨ ਹੋ ਜਾਇਆ ਕਰੂਗੀ ਜਦੋਂ ਕੋਈ ਫੋਨ ਕਰੂਗਾ। ਹਾਂ ਇਹ ਜ਼ਰੂਰ ਆ ਵੀ ਭਾਈ ਤੁਸੀਂ ਵੀ ਹੁਣ ਸੁਣ ਰਹੇ ਆ, ਜਿਹੜਾ ਸਲੀਕਾ ਆ ਹਨਾ ਗੱਲ ਕਰਨ ਦਾ, ਉਹਦਾ ਤੁਹਾਨੂੰ ਵੀ ਖਿਆਲ ਰੱਖਣਾ ਪੈਣਾ, ਕਿਉਂਕਿ ਜੇਕਰ ਸਾਨੂੰ ਗੱਲਬਾਤ ਕਰਨ ਦਾ ਸਲੀਕਾ ਨੀ ਆਊਗਾ ਤਾਂ ਕਿਸੇ ਵੀ ਅਸੀਂ ਬੰਨੇ ਕੰਢੇ ਨੀ ਲੱਗ ਸਕਦੇ, ਠੀਕ ਹੈ। ਤੁਸੀਂ ਤੁਹਾਨੂੰ ਲੱਗਦਾ ਅੰਗਰੇਜ਼ ਸਿੰਘ ਨੇ, ਮੈਂ ਭਾਜੀ ਹਰਨੇਕ ਸਿੰਘ ਨੇ, ਬਲਜਿੰਦਰ ਸਿੰਘ ਨੇ ਕੋਈ ਕੋਈ ਸਟੇਟਮੈਂਟ ਦੇ ਦਿੱਤੀ ਜਿਹੜੀ ਤੁਹਾਨੂੰ ਹਜ਼ਮ ਨਹੀਂ ਹੋਈ, ਮੋਰ ਦੈਨ ਵੈਲਕਮ ਆ, ਤੁਸੀਂ ਫੋਨ ਕਰੋ, ਤੁਸੀਂ ਕਹੋ ਵੀ ਹਾਂ ਬਈ ਬਲਵਿੰਦਰ ਸਿੰਘ ਜਾਂ ਅੰਗਰੇਜ਼ ਸਿੰਘ ਵੀ ਤੁਸੀਂ ਆਹ ਗੱਲ ਕਹੀ ਆ, ਹਾਂਜੀ ਮੇਰੀ ਮੇਰੇ ਨੀ ਸਮਝ ਆਈ, ਇਹਨੂੰ ਇਹਨੂੰ ਚੰਗੀ ਤਰ੍ਹਾਂ ਐਲੈਬੋਰੇਟ ਕਰੋ ਵੀ ਕਿਹੜੇ ਸੰਦਰਭ ਚ ਤੁਸੀਂ ਕਹਿ ਰਹੇ ਆ। ਵੀ ਜੇ ਤੁਸੀਂ ਬੱਚਿਆਂ ਦੀ ਗੱਲ ਕਰਦੇ ਆ ਵੀ ਤੁਸੀਂ ਕਹਿੰਦੇ ਆ ਵੀ ਬੱਚਿਆਂ ਨੂੰ ਖੁੱਲ ਹੋਣੀ ਚਾਹੀਦੀ ਆ, ਕਿੱਦਾਂ ਦੀ ਖੁੱਲ ਹੋਣੀ ਚਾਹੀਦੀ ਆ, ਕੀ ਫਾਇਦੇ ਆ ਉਸ ਖੁੱਲ ਦੇ, ਵੀ ਮੈਨੂੰ ਤਾਂ ਇਹ ਨੁਕਸਾਨ ਦੀਦੇ ਆ, ਮੈਂ ਤੁਹਾਨੂੰ ਨੁਕਸਾਨ ਦੱਸੂਗਾ, ਫਿਰ ਅਸੀਂ ਇੱਕ ਪਲੇਟਫਾਰਮ ਤੇ ਖੜੇ ਹੋ ਕੇ ਇੱਕ ਡਿਬੇਟ ਕਰ ਸਕਦੇ ਹਾਂ। ਅਸੀਂ ਆਪੋ ਅਸੀਂ ਕਿਹੜਾ ਮਨਾਉਣਾ ਹੈ ਕਿਸੇ ਨੂੰ, ਨਾ ਤੁਸੀਂ ਨਾ ਸਾਨੂੰ ਮਨਾਉਣਾ, ਨਾ ਅਸੀਂ ਤੁਹਾਨੂੰ ਮਨਾਉਣਾ, ਮਤਲਬ ਕੀ ਆ ਵੀ ਜਿਹੜਾ ਪੈਮਾਨਾ ਹੈ ਉਹ ਤਾਂ ਅਸੀਂ ਬਿਹਤਰੀ ਆ ਨਾ ਰੱਖਿਆ, ਸਮਾਜ ਦੀ, ਸਾਡੇ ਪਰਿਵਾਰ ਦੀ, ਬੱਚਿਆਂ ਦੀ, ਉਹ ਬਿਹਤਰੀ ਲਈ ਜਿਹੜੀ ਗੱਲ ਸਾਨੂੰ ਲੋਜੀਕਲੀ ਜ਼ਿਆਦਾ ਫਿੱਟ ਬੈਠਦੀ ਹੋਊਗੀ ਉਹ ਅਸੀਂ ਜ਼ਿੰਦਗੀ ਚ ਅਪਣਾ ਲਵਾਂਗੇ, ਬਸ ਉਸ ਤਰੀਕੇ ਨਾਲ ਆਪਾਂ ਕਰੀਏ ਗੱਲ। ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਵੀ ਜਿੱਦਾਂ ਐਤਵਾਰ ਉਹ ਵੀਰ ਕਹਿੰਦਾ ਸੀ ਬਈ ਬਈ ਗੁਰਬਾਣੀ ਦੀਆਂ ਪੰਕਤੀਆਂ ਬਾਰੇ ਕੋਈ ਗੱਲ ਕਰਦਾ ਸੀ, ਗੁਰਬਾਣੀ ਬਾਰੇ ਗੱਲ ਕਰਦਾ ਸੀ, ਤਾਂ ਭਾਜੀ ਨੇ ਬੜੇ ਹੀ ਉਹਨੂੰ ਪ੍ਰੈਕਟੀਕਲ ਤਰੀਕੇ ਨਾਲ ਦੱਸ ਦਿੱਤਾ ਬਈ ਬਈ ਤੂੰ ਵਿਆਹ ਆ ਹਨਾ, ਬਈ ਕਿਹੜੀਆਂ ਕਿਤਾਬਾਂ ਪੜ੍ਹੀਆਂ ਸੀਗੀਆਂ ਵਿਆਹ ਕਰਾਉਣ ਲਈ, ਬੱਚੇ ਜੰਮੇ ਆ, ਕਿਹੜੀਆਂ ਕਿਤਾਬਾਂ ਪੜ੍ਹੀਆਂ ਸੀ, ਨਿਊਜ਼ੀਲੈਂਡ ਆਇਆ, ਪੱਕਾ ਹੋਇਆ, ਕੰਮ ਕਰਦਾ, ਗੱਡੀਆਂ ਲਈਆਂ, ਕਿਹੜੀਆਂ ਕਿਤਾਬਾਂ ਪੜ੍ਹ ਕੇ ਲਈਆਂ, ਕਾਮਨ ਸੈਂਸ ਆ ਸਾਰੀ, ਕੁਛ ਨੀ ਹੈਗਾ। ਹਾਂ ਠੀਕ ਹੈ ਤੁਸੀਂ ਕਿਸੇ ਸਪੈਸ਼ਲਿਸਟ ਫੀਲਡ ਦੇ ਵਿੱਚ ਜਾਣਾ ਆ, ਲੱਤਾਂ ਬਾਹਾਂ ਦੇ ਓਪਰੇਸ਼ਨ ਕਰਨੇ ਆ, ਕੰਨਾਂ ਦੇ ਓਪਰੇਸ਼ਨ ਕਰਨੇ ਆ, ਕਿਸੇ ਕ੍ਰਿਮੀਨਲ ਲਾਇਰ ਬਣਨਾ ਆ, ਸਰਕਾਰੀ ਵਕੀਲ ਬਣਨਾ ਆ, ਉਹਦੇ ਲਈ ਤੁਹਾਨੂੰ ਸਪੈਸ਼ਲ ਕੁਛ ਨਾ ਕੁਛ ਕ੍ਰਾਈਟੇਰੀਆ ਹੈਗਾ ਆ, ਫੋਲੋ ਕਰਨੇ ਪੈਂਦੇ। ਪਰ ਜਿੱਥੇ ਤੱਕ ਧਰਮ ਦੀ ਗੱਲ ਆ ਨਾ, ਆਹ ਗੱਲਾਂ ਆ, ਇਹ ਜ਼ਿੰਦਗੀ ਦਾ ਹਿੱਸਾ ਆ, ਇਹ ਪਤਾ ਆ ਸਾਰਿਆਂ ਨੂੰ, ਇਹਦੇ ਪਤੇ ਦਾ ਰੌਲਾ ਨੀ ਹੈਗਾ, ਇਹ ਮੰਨਣ ਦਾ ਰੌਲਾ ਹੈ। ਅਸੀਂ ਜਿੰਨਾ ਮਰਜ਼ੀ ਕਹਿ ਲਈਏ ਬਈ ਸਾਨੂੰ ਪਤਾ ਨੀ ਹੈਗਾ, ਮੈਂ ਇਸ ਗੱਲ ਨਾਲ ਡਿਸਐਗਰੀ ਕਰਦਾ, ਜਿੰਨੇ ਬੰਦੇ ਗੁਰਦੁਆਰੇ ਆਉਂਦੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਝੂਠ ਬੋਲਣਾ ਮਾੜੀ ਗੱਲ ਆ, ਕਿਸੇ ਦਾ ਹੱਕ ਖਾਣਾ ਮਾੜੀ ਗੱਲ ਆ, ਠੀਕ ਹੈ, ਬਗਾਨੀ ਔਰਤ ਵੱਲ ਨੂੰ ਮਤਲਬ ਤੇ ਨਿਗਾਹ ਇੱਦਾਂ ਰੱਖਣੀ ਜੇ ਤੁਸੀਂ ਵਿਆਹੋ ਆ ਮਾੜੀ ਗੱਲ ਆ, ਇਹ ਸਾਰੀਆਂ ਗੱਲਾਂ ਪਤਾ ਹੋਣ ਦੇ ਬਾਵਜੂਦ ਉਹ ਆਪਣੇ ਆਪ ਦੇ ਵਿੱਚ ਸੰਜਮ ਨੀ ਰੱਖ ਪਾਉਂਦੇ, ਲਾਲਚ ਕਰਦੇ ਆ, ਮਤਲਬ ਗਲਤ ਆਦਤਾਂ ਹੈ ਜਿਹੜੀਆਂ ਉਹ ਪ੍ਰੈਕਟਿਸ ਕਰਦੇ ਆ, ਫਿਰ ਕਹਿੰਦੇ ਆ ਗੁਰਬਾਣੀ ਪੜ੍ਹੀਏ, ਗੁਰਬਾਣੀ ਨੇ ਸਾਨੂੰ ਰੋਕ ਦੇਣਾ, ਜਿੱਦਾਂ ਨੀ ਉਹਦੇ ਵਿੱਚੋਂ ਕਿਸੇ ਨੇ ਨਿਕਲ ਕੇ ਹੱਥ ਫੜ ਲੈਣਾ ਹੁੰਦਾ ਤੁਹਾਡਾ, ਨਹੀਂ ਏਦਾਂ ਦਾ ਕੁਛ ਨੀ ਹੈਗਾ, ਉਹ ਪ੍ਰੈਕਟਿਸ ਕਰਨੀ ਪੈਣੀ ਆ ਤੁਹਾਨੂੰ, ਉਹ ਪ੍ਰੈਕਟਿਸ ਕਿੱਦਾਂ ਹੋਣੀ ਆ, ਉਹਦੇ ਲਈ ਸੰਗਤ ਲੱਭੋ, ਆਪਣੇ ਵਰਗੇ ਬੰਦੇ ਲੱਭੋ, ਉੱਦਾਂ ਦੀ ਗੱਲਬਾਤ ਕਰੋ ਉਹਨਾਂ ਦੇ ਨਾਲ, ਜਿੱਦਾਂ ਕਈ ਬੰਦੇ ਆ ਨਾ ਉਹਨਾਂ ਨੂੰ ਕਈ ਵਾਰ ਥੈਰੇਪੀ ਦੀ ਲੋੜ ਪੈਂਦੀ ਆ, ਜਿੱਦਾਂ ਉਹ ਡਰਨ ਲੱਗ ਪੈਂਦੇ ਆ ਉਚਾਈਆਂ ਤੋਂ, ਪਾਣੀ ਤੋਂ, ਹੋਰ ਵੀ ਬਹੁਤ ਪ੍ਰੋਬਲਮ ਆ, ਉਹਦੀ ਦਵਾਈ ਨੀ ਹੁੰਦੀ ਕੋਈ, ਥੈਰੇਪੀ ਹੁੰਦੀ ਆ ਉਹ, ਫਿਰ ਜਦੋਂ ਜਿਹੜੇ ਬੰਦੇ ਕੋਲ ਜਾਂਦੇ ਆ ਕਾਉਂਸਲਿੰਗ ਲਈ ਉਹ ਫਿਰ ਉਹਨੂੰ ਦੱਸਦਾ ਹੌਲੀ ਹੌਲੀ ਵੀ ਕਿਉਂ ਤੂੰ ਡਰਦਾ ਆ, ਕਿਉਂ ਤੈਨੂੰ, ਉਹ ਥੈਰੇਪੀ ਨਾਲ ਠੀਕ ਹੁੰਦਾ, ਠੀਕ ਹੈ, ਉਹ ਆਦਤਾਂ ਦੇ ਲਈ ਥੈਰੇਪੀ ਹੁੰਦੀ। ਹੁਣ ਜਿਹੜੀ ਚੰਗੀ ਸੰਗਤ ਆ ਉਹ ਆਪਣੇ ਆਪ ਦੇ ਵਿੱਚ ਥੈਰੇਪੀ ਆ, ਹਾਂਜੀ, ਜਿਹੜੇ ਤੁਹਾਡੇ ਸੱਜਣ ਮਿੱਤਰ ਹੋਊਗੇ, ਜੇ ਫਰਜ਼ ਕਰ ਲਓ ਉਹਨਾਂ ਦੇ ਵਿੱਚ ਕੋਈ ਵੀ ਜੂਏਬਾਜ਼ ਨਹੀਂ ਹੈਗਾ ਜਾਂ ਇੱਦਾਂ ਦੀ ਸੋਚ ਰੱਖਣ ਵਾਲਾ ਨਹੀਂ ਹੈਗਾ, ਮਤਲਬ ਇੱਕ ਪਰਿਵਾਰਕ ਜੀਵਨ ਆਪਣਾ ਵਧੀਆ ਜੀਂਦਾ, ਮਿਹਨਤੀ ਆ, ਖੇਡਾਂ ਵੱਲ ਧਿਆਨ ਰੱਖਦਾ, ਜਾਂ ਜੋ ਵੀ ਜਿਹੜੀਆਂ ਇੱਕ ਪੋਜ਼ਿਟਿਵਨੈਸ ਹੁੰਦੀ ਆ ਬੰਦੇ ਵਿੱਚ, ਜੇਕਰ ਉਹ ਤੁਹਾਡੀ ਸੰਗਤ ਵਿੱਚ ਹੋਊਗੀ, ਚੰਗੇ ਦੋਸਤ ਤੁਹਾਡੇ ਹੋਊਗੇ, ਜਿੱਦਾਂ ਯਾਦਵਿੰਦਰ ਵੀ ਕਹਿੰਦਾ ਹੁੰਦਾ ਵੀ ਆਪਣੇ ਨਾਲੋਂ ਸਿਆਣੇ ਦੋਸਤ ਬਣਾਓ, ਹਨਾ। ਹੁਣ ਇਹ ਜੇ ਗੱਲਾਂ ਤੁਸੀਂ ਅਪਣਾ ਲਓਗੇ ਤਾਂ ਕੁਦਰਤੀ ਤੌਰ ਤੇ ਜਿਹੜਾ ਉਹਨਾਂ ਦਾ ਅਸਰ ਆ ਉਹ ਤੁਹਾਡੇ ਤੇ ਪੈਣਾ ਹੀ ਪੈਣਾ ਹੈ, ਬਟ ਜਿਹੜਾ ਫੈਸਲਾ ਉਹਨਾਂ ਨੂੰ ਉਹਨਾਂ ਦੇ ਨਾਲ ਰਹਿਣ ਦਾ, ਉਹਨਾਂ ਦੇ ਨਾਲ ਦੋਸਤੀ ਪਾਉਣ ਦਾ, ਉਹ ਤੁਹਾਨੂੰ ਕਰਨਾ ਪੈਣਾ, ਉਹ ਜਿਹੜੀ ਜਿਹੜਾ ਬੀਜ ਆ ਉਹ ਤੁਹਾਡੇ ਅੰਦਰ ਪਹਿਲਾਂ ਉਪਜਣਾ ਚਾਹੀਦਾ ਆ ਵੀ ਮੈਂ ਇੱਦਾਂ ਦਾ ਬਣਨਾ ਆ। ਉਹ ਜਦੋਂ ਬੀਜ ਉਪਜਦਾ ਆ ਉਦੋਂ ਇਹ ਨਾ ਫਿਰ ਕਹੋ ਵੀ ਮੈਂ ਗੁਰਬਾਣੀ ਪੜ੍ਹਨ ਦੇ ਨਾਲ ਕੁਛ ਹੋ ਜਾਣਾ, ਹੈਲਪ ਜ਼ਰੂਰ ਹੋ ਜਾਊਗੀ, ਮੈਂ ਕਹਿੰਦਾ ਚੰਗੀਆਂ ਗੱਲਾਂ ਪੜ੍ਹਨ ਨਾਲ ਚੰਗੀਆਂ ਗੱਲਾਂ ਅੰਦਰ ਜਾਊਗੀਆਂ, ਐਸਾ ਕੁਛ ਨਹੀਂ, ਪਰ ਉਹਨੂੰ ਜਦੋਂ ਪ੍ਰੈਕਟੀਕਲ ਰੂਪ ਦੇਣਾ ਆ ਉਹ ਸੰਗਤੀ ਰੂਪ ਦੇ ਵਿੱਚ ਹੀ ਹੋਣਾ, ਤੁਹਾਨੂੰ ਸਮਾਜ ਦੇ ਵਿੱਚ ਉੱਦਾਂ ਦੇ ਬੰਦਿਆਂ ਨਾਲ ਵਿਚਰਨਾ ਪੈਣਾ, ਤਾਂ ਗਰੰਟੀ ਹੈ ਇਸ ਗੱਲ ਦੀ ਵੀ ਜਿੱਦਾਂ ਦੇ ਬੰਦਿਆਂ ਨਾਲ ਤੁਸੀਂ ਵਿਚਰਨ ਲੱਗ ਪੈਂਦੇ ਆ ਉਹਨਾਂ ਦਾ ਅਸਰ ਆ, ਜਿਹੜਾ ਉਹਨਾਂ ਦੀਆਂ ਆਦਤਾਂ ਦਾ ਅਸਰ ਆ। ਜੇਕਰ ਤੁਹਾਡੇ ਸਾਰੇ ਫਰੈਂਡ ਮੰਨੋ ਵੀ ਡਿਸਿਪਲਿਨਡ ਆ, ਕਦੇ ਹੋ ਸਕਦਾ ਵੀ ਤੁਸੀਂ ਅਨਡਿਸਿਪਲਿਨਡ ਰਹਿ ਜਾਓ, ਤੁਹਾਨੂੰ ਉਹਨਾਂ ਵਾਂਗੂ ਹੋਣਾ ਹੀ ਪੈਣਾ, ਜਿੱਥੇ ਜਾਓਗੇ ਇਕੱਠੇ ਜਾਓਗੇ। ਹੋਰ ਬਹੁਤ ਗੱਲਾਂ ਇੱਦਾਂ ਦੀਆਂ ਜਿਹੜੀਆਂ ਤੁਸੀਂ ਅਪਣਾ ਲੈਣੀਆਂ, ਚੰਗਿਆਈ ਵਾਲੀਆਂ ਗੱਲਾਂ। ਸੋ
ਹੈਗਾ ਤਾਂ ਇਸ ਨਜ਼ਰੀਏ ਨਾਲ ਦੇਖੀਏ ਤਾਂ ਸਿੰਪਲ ਹੀ ਆ ਤੇ ਆਪਾਂ ਜਿੱਦਾਂ ਗੱਲ ਕਰਦੇ ਸੀ ਐਤਵਾਰ ਨੂੰ ਇਹ ਜਿਹੜੇ ਐਤਵਾਰ 4 ਘੰਟੇ ਦਾ ਪ੍ਰੋਗਰਾਮ ਹੁੰਦਾ ਆ ਉਹਦੇ ਵਿੱਚ ਜਿਹੜੇ ਵੀ ਨੁਕਤਿਆਂ ਤੇ ਤੁਸੀਂ ਵਿਚਾਰ ਕਰਨੀ ਚਾਹੁੰਦੇ ਆ ਮੋਸਟ ਵੈਲਕਮ ਤੁਸੀਂ ਕਰੋ ਪਰ ਜਿੱਦਾਂ ਮੈਂ ਕਹਿ ਕੇ ਹਟਿਆ ਵੀ ਇਸ ਗੱਲ ਦਾ ਖਿਆਲ ਰੱਖੋ ਕਿ ਆਪਾਂ ਸਲੀਕੇ ਦੇ ਵਿੱਚ ਕਿਉਂਕਿ ਜਿਹੜੀ ਜਿਹੜੀ ਗੱਲ ਕਿਹੜੀ ਕਰਨੀ ਆ ਹਨਾ ਉਹਦੇ ਨਾਲ ਉਹ ਵੀ ਜ਼ਰੂਰੀ ਆ ਵੀ ਕਿੱਦਾਂ ਕਰਨੀ ਆ ਕਿੱਦਾਂ ਕਰਨੀ ਆ ਤਾਂ ਸਾਨੂੰ ਸਿੱਖਣਾ ਹੀ ਪੈਣਾ ਕਿਹੜੀ ਤਾਂ ਹੌਲੀ ਹੌਲੀ ਸਿੱਖ ਲਵਾਂਗੇ ਜੇ ਕਿੱਦਾਂ ਵਾਲਾ ਮਸਲਾ ਸਮਝ ਨਹੀਂ ਆਇਆ ਫਿਰ ਭਾਵੇਂ ਸਾਰੀਆਂ ਗੱਲਾਂ ਦਾ ਪਤਾ ਹੋਵੇ ਫਿਰ ਕਰਾਂਗੇ ਕਿੱਦਾਂ ਕਿਉਂਕਿ ਪ੍ਰੋਸੈਸ ਤੋਂ ਤਾਂ ਲੰਘਣਾ ਪੈਣਾ ਹਨਾ ਉਹ ਪ੍ਰੋਸੈਸ ਸਿੱਖ ਲਈਏ ਤੇ ਉਹਦੇ ਲਈ ਸਾਰਿਆਂ ਨੂੰ ਮਤਲਬ ਜੇ ਕਹੀਏ ਬਈ ਤੁਸੀਂ ਵੈਲਕਮ ਵੀ ਆ ਤੇ ਇਸ ਗੱਲ ਦੀ ਰਿਕੁਐਸਟ ਵੀ ਆ ਵੀ ਤੁਸੀਂ ਜਿਹੜਾ ਵੀ ਇੱਥੇ ਨੁਕਤਾ ਤੁਹਾਡੇ ਦਿਮਾਗ ਦੇ ਵਿੱਚ ਕੋਈ ਤੁਹਾਨੂੰ ਨਹੀਂ ਲੱਗਦਾ ਸਹੀ ਜਾਂ ਤੁਹਾਨੂੰ ਲੱਗਦਾ ਬਈ ਓਵਰ ਦਾ ਟੋਪ ਗੱਲ ਕੀਤੀ ਜਾ ਰਹੀ ਆ ਮੇਲ ਨਹੀਂ ਖਾਂਦੀ ਸਮਾਜ ਦੇ ਨਾਲ ਨੁਕਸਾਨ ਕਰੂਗੀ ਜਾਂ ਤੁਹਾਡੀ ਮਾਨਤਾ ਵੱਖਰੀ ਆ ਆਓ ਆਪਣੀ ਮਾਨਤਾ ਵੱਖਰੀ ਰੱਖ ਦੋ ਅਸੀਂ ਤੁਹਾਡੀ ਮਾਨਤਾ ਤੇ ਵਿਚਾਰ ਕਰ ਲਵਾਂਗੇ ਠੀਕ ਹੈ ਮਨਾਉਣ ਦੀ ਕੋਸ਼ਿਸ਼ ਨਾ ਕਰੀਏ ਬਸ ਆਪੋ ਆਪਣੀ ਗੱਲ ਕਰਨੀ ਸਿੱਖੀਏ ਜਿੱਦਾਂ ਕਿ ਇੱਕ ਜਿਹੜਾ ਸੱਭਿਅਕ ਸਮਾਜ ਆ ਉਹਦੇ ਵਿੱਚ ਇੱਦਾਂ ਹੀ ਹੁੰਦੀ ਆ ਗੋਰੇ ਇੱਕ ਸੈਕਿੰਡ ਵਿੱਚ ਕਹਿ ਦਿੰਦੇ ਆ ਲੈਟਸ ਐਗਰੀ ਟੂ ਡਿਸਐਗਰੀ ਮਤਲਬ ਰੂਹ ਖੁਸ਼ ਹੋ ਜਾਂਦੀ ਨਾ ਗੱਲ ਸੁਣ ਕੇ ਜਦੋਂ ਬੰਦਾ ਇੰਨੀ ਕੋਈ ਗੱਲ ਕਹਿ ਦੇਵੇ ਕਿ ਕਿੰਨਾ ਔਖਾ ਹੈ ਕਹਿਣਾ ਵੀ ਨਹੀਂ ਸਹਿਮਤੀ ਆਪਣੀ ਕੋਈ ਗੱਲ ਨੀ ਇੰਨੀ ਗੱਲ ਕਹਿ ਕੇ ਤੁਸੀਂ ਜਾ ਸਕਦੇ ਆ ਜਿੱਥੇ ਮਰਜ਼ੀ ਆਪਣਾ ਜਿਹੜਾ ਓਪੀਨੀਅਨ ਆ ਉਹ ਤੁਸੀਂ ਰੱਖ ਦਿੱਤਾ ਠੀਕ ਹੈ ਜੀ ਤੇ ਜਿੱਥੇ ਤੱਕ ਅੱਜ ਪ੍ਰੋਗਰਾਮ ਦੀ ਗੱਲ ਆ ਆਪਾਂ ਪ੍ਰਭਦੀਪ ਸਿੰਘ ਦੀ ਜਿਹੜੀ ਉਹ ਵੀਡੀਓ ਆ ਉਹੀ ਕੰਟੀਨਿਊ ਕਰਾਂਗੇ ਤੇ ਬਾਕੀ ਪ੍ਰਚਾਰਕਾਂ ਬਾਰੇ ਵੀ ਇੱਕ ਦੋ ਗੱਲਾਂ ਤੁਸੀਂ ਕਹਿੰਦੇ ਸੀ ਵੀ ਧੁੰਦਾ ਜੀ ਬਾਰੇ ਜੇ ਉਹ ਤੁਸੀਂ ਛੋਣੀ ਆ ਗੱਲ ਤਾਂ ਕਰ ਲਓ ਉਦੋਂ ਬਾਅਦ ਫਿਰ ਆਪਾਂ ਪ੍ਰਭਦੀਪ ਹੋਣਾ ਬਾਰੇ ਆਪਾਂ ਜਿਹੜੀ ਲੜੀ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਉਹ ਆਪਾਂ ਕਰ ਲਈਏ ਚਲੋ ਧੁੰਦਾ ਜੀ ਹੋਰਾਂ ਬਾਰੇ ਤਾਂ ਇਦਾਂ ਨਾ ਜਾਂ ਤਾਂ ਉਹ ਪੂਰੀ ਆਡੀਓ ਵੀਡੀਓ ਚੰਗੀ ਤਰ੍ਹਾਂ ਗੱਲ ਚੱਲਦੀ ਫਿਰ ਤਾਂ ਪ੍ਰਭਦੀਪ ਨਹੀਂ ਹੋਣਾ ਚਲੋ ਆਪਾਂ ਕੱਲ ਵਾਲੇ ਪ੍ਰੋਗਰਾਮ ਦੇ ਵਿੱਚ ਦੇਖ ਲਾਂਗੇ ਪਰ ਤੁਹਾਡੀਆਂ ਗੱਲਾਂ ਚੱਲਦੇ ਸੀ ਨਾ ਜਿਹੜੀ ਤੁਸੀਂ ਇੱਕ ਗੱਲ ਕੀਤੀ ਵੀ ਸਭ ਨੂੰ ਪਤਾ ਆ ਵੀ ਇਸ ਗੱਲ ਨਾਲ ਮੈਂ ਡਿਸਐਗਰੀ ਹੋਊਂਗਾ ਵੀ ਕੋਈ ਬੰਦਾ ਇੱਦਾਂ ਆਖੇ ਵੀ ਮੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦੇ ਬਾਰੇ ਠੀਕ ਹੈ ਆਪਣੇ ਤਤ ਗੁਰਮਤ ਪਰਿਵਾਰ ਵਾਲਿਆਂ ਦਾ ਇੱਕ ਆਰਟੀਕਲ ਹੋਰ ਆਇਆ ਸ਼ਾਇਦ ਤੁਸੀਂ ਪੜਿਆ ਹੋਵੇ ਇਹ ਕਿਹੜੇ ਇੱਦਾਂ ਵੀ ਪੜਨ ਯੋਗ ਲਿਖਿਆ ਉਹਨਾਂ ਨੇ ਮਤਲਬ ਥੋੜਾ ਲੈਂਥ ਉਹਦੀ ਠੀਕ ਹੈ ਇਸ ਵਾਰੀ ਹਾਂਜੀ ਉਹਦੇ ਵਿੱਚ ਨਾ ਹੁਣ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹੁਣ ਦੇਖੋ ਜਦੋਂ ਅਸੀਂ ਨਾ ਇੱਥੋਂ ਰੇਡੀਓ ਵਿਰਸਾ ਤੋਂ ਭਾਵੇਂ ਅਸੀਂ ਜ਼ਿਆਦਾਤਰ ਇੱਦਾਂ ਹਰੇਕ ਦੇ ਵਿਰੋਧ ਦੇ ਵਿੱਚ ਅਸੀਂ ਬੋਲੀ ਦਾਣਾ ਇੱਦਾਂ ਵੀ ਕਿਸੇ ਦੀ ਆਡੀਓ ਵੀਡੀਓ ਦੇ ਵਿੱਚ ਪਰ ਉਹਦੇ ਵਿੱਚ ਸਾਨੂੰ ਇੱਦਾਂ ਫੀਲ ਹੁੰਦਾ ਆ ਤੇ ਨਾ ਹੀ ਦੂਸਰਾ ਕੋਈ ਬੰਦਾ ਅਜੇ ਤੱਕ ਸਾਨੂੰ ਇੱਦਾਂ ਕਨਵਿੰਸ ਕਰਾ ਸਕਿਆ ਕਿ ਅਸੀਂ ਇੱਦਾਂ ਬਿਨਾਂ ਇੱਦਾਂ ਹੀ ਬਿਨਾਂ ਕਿਸੇ ਗੱਲ ਤੋਂ ਅਸੀਂ ਵਿਰੋਧ ਸ਼ੁਰੂ ਕਰ ਦਿੱਤਾ ਹੋਵੇ ਵੀ ਜਿਹੜੇ ਉਹਦੇ ਅੰਦਰ ਕੋਈ ਕਾਬਲੀਅਤ ਹੋਵੇ ਸੀ ਉਹਨੂੰ ਵੀ ਅਣਦੇਖਾ ਕੀਤਾ ਹੋਵੇ ਵੀ ਜਾਂ ਅਸੀਂ ਉਹਨਾਂ ਬਾਰੇ ਵੀ ਇੱਦਾਂ ਕਮੈਂਟ ਕੀਤੇ ਹੁਣ ਵੀ ਨਹੀਂ ਨਹੀਂ ਧੁੰਦਾ ਕਹਦਾ ਧੁੰਦਾ ਇੱਦਾਂ ਨਹੀਂ ਹੈਗਾ ਫਲਾਨਾ ਨਹੀਂ ਹੈਗਾ ਉਹ ਜਿਹੜੀਆਂ ਗੱਲਾਂ ਕਰੀਦੀਆਂ ਉਹਨਾਂ ਦੇ ਡਿਸੀਜਨ ਦੇ ਉੱਤੇ ਕਰੀਦੀਆਂ ਵੀ ਜਾਂ ਜਿਹੜੇ ਕੰਮ ਉਹ ਕਰ ਸਕਦੇ ਤੇ ਨਹੀਂ ਕਰ ਰਹੇ ਉਹ ਬਿਲਕੁਲ ਹੁਣ ਦੇਖੋ ਤੁਸੀਂ ਨਾ ਵੈਸੇ ਵੀ ਹੁਣ ਤੁਸੀਂ ਮੈਚ ਦੇ ਵਿੱਚ ਦੇਖ ਲਓ ਮਤਲਬ ਕ੍ਰਿਕਟ ਦਾ ਮੈਚ ਹੁੰਦਾ ਆ ਉੱਥੇ ਜੇ ਤਾਂ ਕੋਈ ਵਧੀਆ ਬੈਟਸਮੈਨ ਸਟ੍ਰਾਈਕ ਤੇ ਹੈਗਾ ਆ ਉਹ ਤੋਂ ਰਨ ਨਹੀਂ ਬਣ ਰਹੇ ਉਹਦੇ ਉੱਤੇ ਜ਼ਿਆਦਾ ਕੁਐਸਚਨ ਮਾਰਕ ਲੱਗਦੇ ਆ ਪਰ ਜੇ ਉਹਦੇ ਅਗੇਂਸਟ ਮੰਨ ਲਓ ਕੋਈ ਬੋਲਰ ਹੈਗਾ ਆ ਉੱਥੇ ਮੰਨ ਲਓ ਲਾਸਟ ਵਿਕਟ ਆ ਅਖੀਰਲੇ ਓਵਰ ਚ 15-16 ਰਨ ਚਾਹੀਦੇ ਆ 2-4 ਤੋਂ ਟੀਮ ਹਾਰ ਜਾਂਦੀ ਆ ਤਾਂ ਉਹਦੇ ਉੱਤੇ ਇੰਨੇ ਸਵਾਲ ਨਹੀਂ ਕਰਦੇ ਕਹਿੰਦੇ ਯਾਰ ਵਧੀਆ ਖੇਡਿਆ ਬੋਲਰ ਸੀਗੇ ਫਿਰ ਵੀ ਬਹੁਤ ਅੱਗੇ ਤੱਕ ਲੈ ਗਏ ਮੈਚ ਵਧੀਆ ਸੀ ਪਰ ਜੇ ਉੱਥੇ ਕੋਈ ਵਧੀਆ ਬੈਟਸਮੈਨ ਹੋਵੇ ਉਹ ਵੀ ਇੱਦਾਂ ਨਾ ਕਰੇ ਮਤਲਬ ਇੱਦਾਂ ਵੀ ਲਾਸਟ ਬੋਲ ਤੇ 2 ਬੋਲਾਂ 6 ਰਨ ਚਾਹੀਦੇ ਵੀ ਉਹ ਵੀ ਉੱਥੇ ਜਾ ਕੇ ਪਲੱਡ ਕਰਨ ਲੱਗ ਜੇ ਫਿਰ ਉਹਨਾਂ ਤੇ ਸਵਾਲ ਹੋਣੇ ਵੀ ਤੂੰ ਕਰ ਸਕਦਾ ਸੀਗਾ ਤੂੰ ਕੋਸ਼ਿਸ਼ ਤਾਂ ਕਰਦਾ ਘੱਟੋ ਘੱਟ ਹੁਣ ਇਹਨਾਂ ਪ੍ਰਚਾਰਕਾਂ ਤੇ ਉਹੀ ਸਵਾਲ ਵਾਰੀ ਵਾਰੀ ਜਿਹੜੇ ਆਪਾਂ ਕਰੀਦੇ ਇੱਥੇ ਵੀ ਇਹ ਬੰਦੇ ਕਰ ਸਕਦੇ ਆ ਕਰ ਇਹਨਾਂ ਦੇ ਅੰਦਰ ਹੋਣ ਦੇ ਬਾਵਜੂਦ ਵੀ ਕਹਿ ਲਈ ਬਰੇ ਕਰ ਨਹੀਂ ਰਹੇ ਤਾਂ ਇਹਨਾਂ ਤੇ ਸਵਾਲ ਉਠਾਈ ਦਿਆ ਮੈਂ ਗੱਲ ਕਹਿਦਾ ਸੀਗਾ ਵੀ ਹੁਣ ਜਿਹੜਾ ਇਹਨਾਂ ਨੇ ਆਰਟੀਕਲ ਲਿਖਿਆ ਨਾ ਤਤ ਗੁਰਮਤ ਪਰਿਵਾਰ ਵਾਲਿਆਂ ਨੇ ਇਹਨਾਂ ਨੇ 3 ਮੁੱਦੇ ਉਹਦੇ ਵਿੱਚ ਲਏ ਆ ਜਿਹਨਾਂ ਨੂੰ ਇਹਨਾਂ ਨੇ ਡਿਸਕਸ ਕੀਤਾ ਆ ਮੁੱਦੋ ਇਦਾਂ ਗੱਲ ਸ਼ੁਰੂ ਕੀਤੀ ਆ ਵੀ ਅੱਜ ਕੱਲ ਪਹਿਲਾਂ ਜੁਮਲੇ ਹੁੰਦੇ ਸੀ ਅੱਜ ਕੱਲ ਵੀ ਜੁਮਲੇ ਆ ਵੀ ਇੰਟਰਨੈਟ ਦਾ ਜ਼ਮਾਨਾ ਆ ਲੋਕ ਸੋਸ਼ੇ ਛੱਡ ਦਿੰਦੇ ਆ ਇਦਾਂ ਕੋਈ ਹੈਸ਼ਟੈਗ ਕਰ ਦਿੰਦਾ ਕੋਈ ਇਦਾਂ ਕਰ ਦਿੰਦਾ ਕਹਿੰਦਾ ਵੀ 3 ਜੁਮਲੇ ਆ ਕਹਿੰਦਾ ਵੀ ਨਾ ਨੀ ਲਿਖਿਆ ਉਹਨਾਂ ਨੇ ਨਾ ਰੇਡੀਓ ਦਾ ਕੋਈ ਨਾ ਮੈਨਸ਼ਨ ਕੀਤਾ ਆ ਤੇ ਨਾ ਕੋਈ ਭਾਈ ਰਣਜੀਤ ਸਿੰਘ ਦਾ ਗੱਲ ਕੀਤੀ ਆ ਇੱਕ ਸਟੇਟਮੈਂਟ ਭਾਜੀ ਹੋਣਾਂ ਦੀ ਆ ਤੇ 2 ਸਟੇਟਮੈਂਟਾਂ ਉਹਦੇ ਵਿੱਚ ਰਣਜੀਤ ਸਿੰਘ ਦੀਆਂ ਆ ਜਿਨ੍ਹਾਂ ਦੀ ਉਹਨਾਂ ਨੇ ਪੜਚੋਲ ਕੀਤੀ ਆ ਇੱਕ ਸਟੇਟਮੈਂਟ ਤਾਂ ਇਹ ਆ ਵੀ ਕਹਿੰਦੇ ਜੁਮਲਾ ਇਹ ਛੱਡਿਆ ਜਾ ਰਿਹਾ ਹੈ ਵੀ ਗੁਰੂ ਗ੍ਰੰਥ ਸਾਹਿਬ ਸਿਧਾਂਤ ਨਹੀਂ ਹੈਗੇ ਨਜ਼ਰੀਆ ਆ ਭਾਈ ਰਣਜੀਤ ਸਿੰਘ ਨੇ ਇਹ ਗੱਲ ਕਹੀ ਸੀਗੀ ਵੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਿਧਾਂਤ ਨਹੀਂ ਦਿੰਦੇ ਨਜ਼ਰੀਆ ਦਿੰਦੇ ਆ ਤੇ ਇੱਕ ਸਟੇਟਮੈਂਟ ਉਹਨਾਂ ਨੇ ਇਹ ਚੱਕੀ ਸੀਗੀ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਦੇ ਉੱਤੇ ਬੈਨ ਹੋਣਾ ਚਾਹੀਦਾ ਆ ਠੀਕ ਆ ਤੇ ਇੱਕ ਉਹਨਾਂ ਨੇ ਸਟੇਟਮੈਂਟ ਇਹ ਚੱਕੀ ਵੀ ਸਾਨੂੰ ਗਿਆਨੀਆਂ ਦੀ ਨਹੀਂ ਜ਼ਿੰਮੇਵਾਰ ਬੰਦਿਆਂ ਦੀ ਜ਼ਰੂਰਤ ਆ ਠੀਕ ਹੈ ਇਹਨਾਂ 3 ਸਟੇਟਮੈਂਟਾਂ ਦੇ ਉਹਨਾਂ ਨੂੰ ਤੇ ਜਿਹੜਾ ਕੁਛ ਮੰਨ ਲਓ ਆਪਣਾ ਉਹ ਕਰਦੇ ਹੁੰਦੇ ਉਹ ਕਹਿੰਦੇ ਵੀ ਨਹੀਂ ਜੇ ਗੁਰੂ ਗ੍ਰੰਥ ਸਾਹਿਬ ਨਾ ਹੋਊਗਾ ਤਾਂ ਇੱਦਾਂ ਕਿੱਦਾਂ ਹੋਜੂ ਵੀ ਜੇ ਗੁਰਬਾਣੀ ਦੀ ਬੈਨ ਕਰਤਾ ਤਾਂ ਲੋਕਾਂ ਨੂੰ ਕਿੱਥੋਂ ਪਤਾ ਲੱਗੂ ਗੁਰਬਾਣੀ ਸਾਨੂੰ ਇੱਦਾਂ ਦੱਸਦੀ ਆ ਫਲਾਨਾ ਦੱਸਦੀ ਆ
ਤੇ ਇੱਕ ਸਿਧਾਂਤ ਵਾਲੀ ਤੇ ਵੀ ਇੱਦਾਂ ਕਰਦੇ ਸੀਗੇ ਵੀ ਨਹੀਂ ਗੁਰੂ ਸਾਹਿਬ ਦੀ ਹਰੇਕ ਗੱਲ ਸਿਧਾਂਤ ਉਹਨੂੰ ਮੰਨਣਾ ਪੈਣਾ ਆ, ਜਿੱਦਾਂ ਉਹਨਾਂ ਨੇ ਮੰਨ ਲਓ ਆਪਣੀ ਉਹਨਾਂ ਦੀ ਮਨੋਤ ਬਣੀ ਆ। ਪਰ ਜਿਹੜੀ ਮੈਂ ਗੱਲ ਕਰ ਲਾਂਗਾ, ਜਿਹੜੀ ਉਹਨਾਂ ਨੇ ਇਹ ਗੱਲ ਕੀਤੀ ਵੀ ਨਹੀਂ ਕਹਿੰਦੇ ਵੀ ਜਿਹੜੀ ਆ ਵੀ ਗਿਆਨੀਆਂ ਦੀ ਲੋੜ ਨਹੀਂ, ਸਾਨੂੰ ਜ਼ਿੰਮੇਦਾਰੀਆਂ ਦੀ ਲੋੜ ਆ। ਜਿਹੜੀ ਹੁਣ ਤੁਸੀਂ ਗੱਲ ਕਰਦੇ ਸੀ ਉਹ ਕਹਿੰਦੇ ਵੀ ਗਿਆਨ ਜ਼ਿੰਮੇਦਾਰੀ ਤੋਂ ਪਹਿਲਾਂ ਬੰਦੇ ਨੂੰ ਗਿਆਨ ਹੋਣਾ ਜ਼ਰੂਰੀ ਆ। ਅੱਛਾ, ਵੀ ਬੰਦੇ ਤਾਂ ਕਹਿੰਦੇ ਜ਼ਿੰਮੇਦਾਰ ਬਥੇਰੇ ਮਿਲ ਜਾਣਗੇ ਤੁਹਾਨੂੰ, ਪਰ ਉਹਨਾਂ ਕੋਲ ਗਿਆਨ ਨਹੀਂ ਹੋਣ ਕਰਕੇ ਉਹ ਜ਼ਿੰਮੇਦਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ। ਇਹਦੇ ਨਾਲ ਵੀ ਹੁਣ ਠੀਕ ਆ, ਉਹਨਾਂ ਨੇ ਇਹਦਾ ਟਿੰਡ ਦੇ ਵਿੱਚ ਜਿੱਦਾਂ ਕਾਨਾ ਪਾਉਣਾ ਆ, ਹੁਣ ਜਿਹੜੀ ਤੁਸੀਂ ਗੱਲ ਕਹਿ ਕੇ ਹਟੇ ਆ, ਹੁਣ ਕਿਹੜਾ ਬੰਦਾ ਦੁਨੀਆਂ ਦੇ ਵਿੱਚ ਉਹਨੂੰ ਨਹੀਂ ਇਹ ਗੱਲ ਪਤਾ ਵੀ ਸਾਨੂੰ ਇਮਾਨਦਾਰ ਹੋਣਾ ਚਾਹੀਦਾ ਆ। ਗੱਲ ਤਾਂ ਇਹ ਆ ਨਾ ਵੀ ਉਹ ਇਮਾਨਦਾਰੀ ਵਾਲੇ ਪਾਸੇ ਨੂੰ ਜ਼ਿੰਮੇਵਾਰ ਨਹੀਂ ਹੋ ਰਿਹਾ ਗਾ। ਹੁਣ ਜਿੰਨੀ ਵੀ ਗੁਰਬਾਣੀ ਦੀ ਗੱਲ ਹੋ ਰਹੀ ਹੈ, ਕਿਹੜਾ ਬੰਦਾ ਇਹ ਉਹ ਉਹਨਾਂ ਨੇ ਦਲੀਲ ਇਹ ਦਿੱਤੀ ਸੀ, ਉਹ ਕਹਿੰਦੇ ਵੀ ਇਹਨਾਂ ਨੂੰ ਜਿਹੜੇ ਆਪਣੇ ਰਾਧਾ ਸਵਾਮੀ ਹੈਗੇ ਆ ਜਾਂ ਜਿਹੜੇ ਡੇਰੇਦਾਰ ਹੋਰ ਆ, ਇਹਨਾਂ ਬੰਦਿਆਂ ਨੂੰ ਗਿਆਨ ਨਹੀਂ ਹੈਗਾ। ਜ਼ਿੰਮੇਦਾਰ ਤਾਂ ਹੈਗੇ ਆ, ਇਹ ਤੁਹਾਡਾ ਭੁਲੇਖਾ ਭਾਈ, ਇਹ ਵੀ ਉਹਨਾਂ ਨੂੰ ਗਿਆਨ ਨਹੀਂ ਹੈਗਾ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਆ ਉਹਨਾਂ ਨੂੰ, ਪਰ ਗੱਲ ਤਾਂ ਉਹ ਹੈ ਨੇ ਵੀ ਉਹ ਜ਼ਿੰਮੇਵਾਰੀ ਕਿਹੜੇ ਟੀਚੇ ਨੂੰ ਲੈ ਕੇ ਕਰ ਰਹੇ ਆ। ਉਹਨਾਂ ਦਾ ਟੀਚਾ ਇਹ ਨਹੀਂ ਹੈਗਾ ਨਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਸਿੱਖਾਂ ਨੂੰ ਜਾਂ ਪੂਰੇ ਸਮਾਜ ਨੂੰ ਵਧੀਆ ਬਣਾਉਣਾ ਆ, ਨਹੀਂ। ਉਹਨਾਂ ਦਾ ਆਪਣਾ ਟੀਚਾ ਆ ਵੀ ਅਸੀਂ ਆਪਣੇ ਡੇਰੇ ਨੂੰ ਕਿੱਦਾਂ ਪ੍ਰਫੁੱਲਿਤ ਕਰਨਾ ਆ, ਉਸ ਟੀਚੇ ਦੇ ਪ੍ਰਤੀ ਉਹ ਜ਼ਿੰਮੇਦਾਰ ਹੈਗੇ ਆ। ਜਿਹੜੀ ਗਿਆਨ ਵਾਲੀ ਗੱਲ ਆ ਨਾ, ਹੁਣ ਗਿਆਨ ਦੀ ਤਾਂ ਜਿਹੜੀ ਵਾਰੀ ਵਾਰੀ ਗੱਲ ਆਉਂਦੀ ਆ ਵੀ ਜਿਹੜੇ ਹੁਣ ਅੱਜ ਸਾਡੇ ਮੰਨ ਲਓ ਪ੍ਰਚਾਰਕ ਆ ਕਿ ਇਹਨਾਂ ਲੋਕਾਂ ਕੋਲ ਗਿਆਨ ਘੱਟ ਹੈਗਾ ਆ, ਕਿਹੜੇ ਤਰੀਕੇ ਨਾਲ ਹੋਊਗਾ, ਪਰ ਗੱਲ ਤਾਂ ਇਹ ਵੀ ਉਹਨਾਂ ਦੀ ਜ਼ਿੰਮੇਵਾਰੀ ਉਹ ਗਿਆਨ ਦੇ ਅਕੋਰਡਿੰਗ ਵੀ ਹੈਣੀ ਗੀ। ਹੁਣ ਜ਼ਿੰਮੇਦਾਰੀ ਦੀ ਗੱਲ ਇੱਥੇ ਆ ਵੀ ਜਿੱਥੇ ਜਿਹੜੇ ਬੰਦੇ ਦੀ ਇਮਾਨਦਾਰੀ ਹੋਣੀ ਆ ਨਾ ਆਪਣੇ ਕੰਮ ਦੇ ਪ੍ਰਤੀ, ਮੈਂ ਜਿਹੜਾ ਉਹਦਾ ਟੀਚਾ ਹੈਗਾ ਉਹਨੂੰ ਭਾਵੇਂ ਗਿਆਨ ਘੱਟ ਵੀ ਹੋਵੇ ਵੀ ਮੈਂ ਕਿਹੜੇ ਤਰੀਕੇ, ਹੁਣ ਮੰਨ ਲਓ ਸਾਡੀ ਅਸੀਂ ਜਾਣਾ ਹੈ ਕਿਸੇ ਪਾਸੇ ਨੂੰ, ਸਾਨੂੰ ਮੰਨ ਲਓ ਹਮਿਲਟਨ ਨੂੰ ਜਾਣਾ, ਪਤਾ ਹੋਵੇ ਘੱਟ ਪਤਾ ਹੋਵੇ ਵੀ ਕਿਹੜੇ ਤਰੀਕੇ ਦੇ ਨਾਲ ਜਾਇਆ ਜਾਣਾ ਮੈਂ, ਵੀ ਮੈਂ ਮੰਨ ਲਓ ਗੱਡੀ ਨਾਲ ਜਾਵਾਂ ਜਾਂ ਟ੍ਰੇਨ ਤੇ ਜਾਵਾਂ ਜਾਂ ਪਲੇਨ ਤੇ ਜਾਵਾਂ, ਪਰ ਜੇ ਮੈਂ ਉਸ ਪਾਸੇ ਨੂੰ ਜਾਣਾ ਤਾਂ ਮੈਂ ਉਸ ਪਾਸੇ ਨੂੰ ਤੁਰਨਾ ਆ, ਤੁਰ ਤਾਂ ਪਾਊਂਗਾ ਭਾਵੇਂ ਘੱਟ ਪਤਾ ਹੋਵੇ। ਪਰ ਜਿਹਨੂੰ ਜ਼ਿੰਮੇਵਾਰੀ ਨਾ ਹੋਇਆ ਯਾਰ ਛੱਡ ਪਰੇ ਮੈਂ ਨਹੀਂ ਜਾਣਾ, ਦੋ ਪਿਆਰ ਵੇ ਕਰੇ ਕੰਮ ਜ਼ਰੂਰੀ ਹੋਵੇ, ਕਈ ਬਥੇਰੇ ਕਰਦੇ ਹੀ ਇੱਦਾਂ ਆ ਵੀ ਮੈਂ ਕਰਦਾ ਅੱਜ ਕਰਦਾ ਕੱਲ ਨੂੰ ਕਰਦਾ ਆ, ਗੱਲ ਤਾਂ ਫਿਰ ਉਹ ਯਾਨੀ ਕਿ ਇੰਨਾ ਸੀ ਉਹਨਾਂ ਨੇ ਤਾਂ ਟਿੰਡ ਚਕਾਨਾ ਪਾਉਣਾ ਆ, ਕਿਉਂਕਿ ਭਾਈ ਰਣਜੀਤ ਸਿੰਘ ਹੋਰਾਂ ਦੀ ਸਟੇਟਮੈਂਟ ਆ, ਉਹਦੇ ਕਰਕੇ ਉਹਨਾਂ ਨੇ ਕਿਹਾ ਵੀ ਨਾ ਨਾ ਵੀ ਗਿਆਨ ਹੋਣਾ ਜ਼ਰੂਰੀ ਆ, ਪਰ ਜ਼ਿੰਮੇਵਾਰ ਬਣੇ ਤਾਂ ਜਾ ਸਕਦਾ ਜੇ ਗਿਆਨ ਹੋਊਗਾ। ਪਰ ਸਾਡੀ ਜਿਹੜੀ ਗੱਲ ਹੈ, ਤੁਸੀਂ ਵੀ ਜਿਹੜੀ ਗੱਲ ਕਹਿ ਕੇ ਹਟੇ ਹੋ ਵੀ ਸਾਰਿਆਂ ਨੂੰ ਪਤਾ ਆ ਕੀ ਕਰਨਾ ਆ ਕੀ ਨਹੀਂ ਕਰਨਾ, ਉਹ ਪਤਾ ਹੋਣ ਦੇ ਬਾਵਜੂਦ ਤੁਸੀਂ ਅੱਜ ਜਿੰਨੇ ਵੀ ਆਪਣੇ ਇੱਥੇ ਗੁਰਦੁਆਰੇ ਬਾਹਰਲੇ ਮੁਲਕਾਂ ਦੇ ਵਿੱਚ ਹੈਗੇ ਆ, ਇੱਥੇ ਵੀ ਆਪਾਂ ਦੇਖੀਦਾ ਹੀ ਆ। ਹੁਣ ਜਿਹੜੇ ਮੰਨ ਲਓ ਇੱਦਾਂ ਜਿੰਨਾ ਹੁਣ ਟਾਕਾ ਨਿੰਨੀ ਵਾਲੇ ਗਰੁੱਪ ਹੋਰਾਂ ਤੇ ਜਿਹੜੇ ਵੀ ਹੈਗੇ, ਇਹਨਾਂ ਬਾਰੇ ਕੀ ਪਤਾ ਨੀ ਹੈਗਾ ਵੀ ਇਹ ਕਿੱਦਾਂ ਕੰਮ ਕਰਦੇ ਆ। ਨਾਨਕ ਸਰੀਏ ਡੇਰਿਆਂ ਦੇ ਉੱਤੇ ਜਾਣ ਵਾਲੇ ਬਹੁਤਿਆਂ ਬੰਦਿਆਂ ਨੂੰ, ਮਤਲਬ ਪੁਰਾਣਿਆਂ ਨੂੰ ਛੱਡ, ਜਿਹੜੇ ਅੱਜ ਦੇ ਟਾਈਮ ਦੇ ਵਿੱਚ ਆ, ਬਹੁਤਿਆਂ ਨੂੰ ਪਤਾ ਵੀ ਇੱਥੇ ਗਲਤ ਕੰਮ ਹੋ ਰਿਹਾ ਆ, ਪਰ ਫਿਰ ਵੀ ਕਿਉਂ ਜਾ ਰਹੇ ਆ ਉਹ ਜਾਂਦੇ ਆ ਕਿ ਗਿਆਨ ਦੀ ਥੋੜੀ ਕਮੀ ਆ ਉੱਥੇ ਜਾ ਕੇ, ਇਹਦਾ ਵੀ ਗਿਆਨ ਦੀ ਕਮੀ ਹੋਣ ਕਰਕੇ ਜਾ ਰਹੇ ਆ, ਉਹ ਨਹੀਂ ਜ਼ਿੰਮੇਦਾਰ ਨਹੀਂ ਹੈਗਾ, ਉਹਨਾਂ ਕੋਲ ਹੈ ਹੀ ਨਹੀਂ, ਬਸ ਉਹਨਾਂ ਨੂੰ ਇੱਦਾਂ ਵੀ ਠੀਕ ਆ ਅਸੀਂ ਰੌਣਕ ਮੇਲਾ ਦੇਖਣਾ ਆ, ਲੰਗਰ ਤੱਕ ਮਤਲਬ ਹੈਗਾ ਆ, ਬਸ ਉੱਥੋਂ ਤੱਕ ਜਾ ਰਹੇ ਆ, ਆਪਣੀ ਜ਼ਿੰਦਗੀ ਜੀਣ ਦਾ ਟੀਚਾ ਆ, ਬਸ ਉਹ ਬਸ ਜਿੱਦਾਂ ਉਹਨਾਂ ਦਾ ਟਾਈਮ ਪਾਸ ਹੋ ਰਿਹਾ ਉਸ ਟੀਚੇ ਵਾਸਤੇ ਉਹ ਜਾ ਰਹੇ ਆ। ਹੁਣ ਜਿਹੜੀ ਗਿਆਨ ਦੀ ਗੱਲ ਆ ਨਾ, ਕਾਮਨ ਸੈਂਸ ਦੀ ਜਿਹੜੀ ਗੱਲ ਹੈਗੀ ਆ, ਬਹੁਤੇ ਠੀਕ ਆ ਜਿਹੜੇ ਬੰਦੇ, ਏਦਾਂ ਨੀ ਹੈਗਾ ਵੀ ਹੁੰਦੀ ਨੀ ਕਿਸੇ ਕੋਲੇ, ਬਹੁਤੇ ਬੰਦੇ ਵਰਤ ਨੀ ਰਹੇ ਹੁੰਦੇ ਉਸ ਨੂੰ, ਪਤਾ ਹੋਣ ਦੇ ਬਾਵਜੂਦ ਵੀ ਉਸ ਚੀਜ਼ ਨੂੰ ਵਰਤ ਨੀ, ਕੀ ਕਾਰਨ ਹੈਗਾ ਵੀ ਇਹ ਬੰਦੇ ਸਾਰਾ ਕੁਝ ਦੇ ਕੇ ਅਣਡਿੱਠਾ ਕਰ ਦਿੰਦੇ ਆਪਣੇ ਪ੍ਰਚਾਰਕ, ਪਤਾ ਹੋਣ ਦੇ ਬਾਵਜੂਦ ਵੀ ਇੱਥੇ ਅਸੀਂ ਆਹ ਸਟੇਟਮੈਂਟ ਦੇ ਸਕਦੇ ਇੱਥੇ ਆ ਨਹੀਂ ਦੇ ਸਕਦੇ, ਹਰੇਕ ਮੰਨ ਲਓ ਜਿਹੜਾ ਮੁੱਦਾ ਹੁੰਦਾ ਸੀ ਉਹਦੇ ਉੱਤੇ ਕਿਉਂ ਸਟੇਟਮੈਂਟ ਤੋਂ ਭੱਜ ਰਹੇ ਆ ਇਹ ਬੰਦੇ, ਕਿ ਇਹਨਾਂ ਨੂੰ ਗਿਆਨ ਦੀ ਕਮੀ ਹੈ, ਨਹੀਂ ਜ਼ਿੰਮੇਦਾਰੀ ਦੀ ਕਮੀ ਹੈ ਇਹਨਾਂ ਬੰਦਿਆਂ ਕੋਲ, ਜ਼ਿੰਮੇਦਾਰ ਨਹੀਂ ਹੋ ਰਹੇ ਉਹਦੇ ਪ੍ਰਤੀ। ਬਿਲਕੁਲ, ਹੁਣ ਜਿਹੜੀ ਦੂਸਰੀ ਗੱਲ ਸੀ ਉਹਨਾਂ ਨੇ ਕੀਤੀ ਸੀ ਵੀ ਗੁਰਬਾਣੀ ਦੀਆਂ ਪੰਕਤੀਆਂ ਤੇ ਬੈਨ ਵਾਲੀ ਆ, ਉਹ ਤਾਂ ਸੰਦਰਭ ਦੇ ਨਾਲ ਉਹ ਜਿੱਦਾਂ ਤੋੜਦੇ ਹੁੰਦੇ ਆ, ਉਹ ਗੁਰਬਾਣੀ ਏਦਾਂ ਨੀ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਤਾਲਾ ਲਾਉਣ ਦੀ ਗੱਲ ਆ, ਗੱਲ ਤਾਂ ਇਹ ਆ ਵੀ ਉੱਥੇ ਜਿਹੜੀ ਵਾਰ ਵਾਰ ਇਹ ਗੱਲ ਹੋ ਰਹੀ ਸੀ ਵੀ ਜਿਹੜਾ ਬੰਦਾ ਆਪਣੀ ਗੱਲ ਨੂੰ ਸਿੱਧ ਕਰਨ ਦੇ ਵਾਸਤੇ ਗੁਰਬਾਣੀ ਵਰਤਦਾ ਆ, ਉਸ ਵਾਸਤੇ ਗੁਰਬਾਣੀ ਨਹੀਂ ਹੈਗੀ। ਕੋਈ ਸ਼ੱਕ, ਜਿਹੜੀ ਗੱਲ ਤੁਸੀਂ ਆਪਣੀ ਕਹਿਣੀ ਹੈ ਤੁਸੀਂ ਆਪਣੇ ਦਮ ਦੇ ਉੱਤੇ ਕਹੋ, ਤੁਸੀਂ ਗੁਰਬਾਣੀ ਦੀ ਪੰਕਤੀ ਦੇਖੋ, ਹਰੇਕ ਬੰਦਾ ਟਕਸਾਲੀ ਵੀ ਮਿਸ਼ਨਰੀ ਵੀ ਜਿਹੜੇ ਵੀ ਧੜੇ ਨਾਲ ਸੰਬੰਧਿਤ ਰੱਖਦਾ ਸੇਮ ਪੰਕਤੀ ਦੇ ਆਪਣੇ ਆਪ ਆਪਣੇ ਅਰਥ ਕਰਕੇ ਸੁਣਾ ਰਿਹਾ ਆ। ਜੇ ਕਿਸੇ ਨੂੰ ਕਹਿਣਾ ਹੈ ਹੱਕ ਪਰਾਈ ਨਾਨਕਾ ਕਹਿਣਾ, ਉਹ ਆਪਣੇ ਤੇ ਥੋੜੀ ਲਾ ਕੇ ਦੇਖ ਰਿਹਾ ਆ, ਉਹ ਦੂਸਰੇ ਨੂੰ ਲਾ ਕੇ ਦੇਖ ਰਿਹਾ ਆ ਵੀ ਨਹੀਂ ਭਾਈ ਤੂੰ ਪਰਾਇਆ ਹੱਕ ਖਾ ਕੇ ਇੱਦਾਂ ਦਾ ਕੁਛ ਕਰੀ ਜਾਂਦਾ ਆ। ਗੱਲ ਤਾਂ ਇਹ ਸੀ ਵੀ ਜਦੋਂ ਤੁਸੀਂ ਜਿਹੜੀ ਗੱਲ ਨੂੰ ਜਸਟੀਫਾਈ ਕਰਨਾ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਕਰੋ, ਕਿਉਂਕਿ ਜਦੋਂ ਗੁਰਬਾਣੀ ਲਿਖੀ ਗਈ ਆ ਹੁਣ ਉਹ ਗੁਰਬਾਣੀ ਆਪਣੇ ਲਹਿਜੇ ਦੇ ਵਿੱਚ ਲਿਖੀ ਗਈ ਹੈ ਤੇ ਉਸ ਸਮੇਂ ਜਿਹੜਾ ਕੁਛ ਘਟਨਾਕ੍ਰਮ ਚੱਲ ਰਿਹਾ ਸੀ ਉਹਦੇ ਅਕੋਰਡਿੰਗ ਲਿਖੀ ਗਈ ਹੈ, ਤੁਸੀਂ ਉਹਨੂੰ ਅੱਜ ਦੇ ਟਾਈਮ ਦੇ ਵਿੱਚ ਨਹੀਂ ਲਾ ਸਕਦੇ ਵੀ ਅੱਜ ਦੇ ਟਾਈਮ ਦੇ ਮਤਲਬ ਲਾਉਣ ਦਾ ਮਤਲਬ ਇਹ ਹੈਗਾ ਵੀ ਜਿਹੜੀ ਗੱਲ ਤੁਸੀਂ ਆਪਣੀ ਮਨੂਣੀ ਚਾਹ ਰਹੇ ਹੋ। ਹੁਣ ਕੋਈ ਬੰਦਾ ਗਲਤੀ ਮੰਨਦਾ ਆ ਉਹ ਵੀ ਕਹਿਣ ਲੱਗ ਜਾਂਦਾ
ਪ੍ਰੋਬਲਮ ਨਹੀਂ ਹੈਗੀ। ਜੇ ਕੋਈ ਸੰਗਤ ਬਾਰੇ ਗੱਲ ਆਉਂਦੀ ਹੈ ਨਾਲ ਦੀ ਨਾਲ ਚੱਕ ਕੇ ਫਿਰ ਗੁਰਬਾਣੀ ਦੇ ਵਿੱਚੋਂ ਪੰਕਤੀ ਆ ਜਾਂਦੀ ਹੈ ਨਾ, ਯਾਨੀ ਕਿ ਹਰੇਕ ਬੰਦੇ ਕੋਲੇ ਕੋਈ ਨਾ ਕੋਈ ਜਸਟੀਫਿਕੇਸ਼ਨ ਗੁਰਬਾਣੀ ਦੇ ਵਿੱਚੋਂ ਮਿਲ ਜਾਂਦੀ ਹੈ। ਬਿਲਕੁਲ, ਉਹਦੇ ਵਾਸਤੇ ਕਿਹਾ ਗਿਆ ਹੈਗਾ ਵੀ ਗੁਰਬਾਣੀ ਦੇ ਉੱਤੇ ਬੈਨ ਹੋਣਾ ਚਾਹੀਦਾ। ਜਿਹੜੀ ਤੁਸੀਂ ਗੁਰਬਾਣੀ ਪੜ੍ਹਨੀ ਆ ਉਹ ਗੁਰਬਾਣੀ ਤੁਸੀਂ ਆਪਣੇ ਵਾਸਤੇ ਪੜ੍ਹਨੀ ਹੈ, ਨਾ ਕਿ ਦੂਸਰਿਆਂ ਵਾਸਤੇ ਪੜ੍ਹਨੀ ਆ, ਵੀ ਦੂਸਰਿਆਂ ਨੂੰ ਇਹ ਕਹਿਣ ਖਾਤਰ ਵੀ ਤੇਰੇ ਚ ਅਵਗੁਣ ਆ, ਆਹ ਗੁਣ ਆ ਤੇਰੇ ਵਿੱਚ, ਨਹੀਂ ਦੂਸਰੇ ਨੂੰ ਜਸਟੀਫਾਈ ਨਹੀਂ ਕਰਨ ਦੀ ਗੱਲ ਗੁਰਬਾਣੀ ਵਰਤ ਕੇ। ਜੇ ਤੁਸੀਂ ਗੁਰਬਾਣੀ ਪੜ੍ਹਨੀ ਹੈ ਤਾਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਪੜ੍ਹੋ ਤੁਸੀਂ। ਉਸ ਲਹਿਜੇ ਦੇ ਵਿੱਚ ਤਾਂ ਅਸੀਂ ਤਾਂ ਹੁਣ ਵੀ ਮੰਨਦੇ ਹਾਂ ਵੀ ਗੁਰਬਾਣੀ ਤੇ ਬੈਨ ਹੋਣਾ ਚਾਹੀਦਾ। ਜਿਹੜਾ ਬੰਦਾ ਦੂਸਰੇ ਨੂੰ ਜਾਂ ਤਾਂ ਹੁਣ ਮੰਨ ਲਓ ਜਿਹੜੇ ਬੰਦੇ ਨਾਨਕ ਸਰੀਏ ਹੈਗੇ ਆ, ਆਪਣੇ ਸੰਤਾਂ ਨੂੰ ਸਹੀ ਸਾਬਤ ਕਰਨ ਖਾਤਰ ਕਿਹੜੀਆਂ ਪੰਕਤੀਆਂ ਪੜ੍ਹਦੇ ਆ? ਗੁਰਬਾਣੀ ਪੜ੍ਹਦੇ ਆ। ਜੇ ਤਾਂ ਤੁਸੀਂ ਕਿਸੇ ਬੰਦੇ ਨੂੰ ਕਿਸੇ ਸ਼ਖਸੀਅਤ ਨੂੰ ਸਹੀ ਸਾਬਤ ਕਰਨ ਖਾਤਰ ਵੀ ਗੁਰਬਾਣੀ ਪੜ੍ਹਦੇ ਹੋ, ਜਾਂ ਦੂਸਰੇ ਨੂੰ ਨੀਚਾ ਦਿਖਾਉਣ ਖਾਤਰ ਦੂਸਰੇ ਨੂੰ ਗਲਤ ਸਾਬਤ ਕਰਨ ਵਾਸਤੇ ਵੀ ਗੁਰਬਾਣੀ ਪੜ੍ਹਦੇ ਹੋ, ਤਾਂ ਬਿਲਕੁਲ ਬੈਨ ਹੀ ਚਾਹੀਦੀ ਹੈ। ਇਹਦਾ ਹੁਣ ਹੁਣ ਜਿਵੇਂ ਧੁੰਦਾ ਜੀ ਵੀ ਹੁਣ ਵੀ ਲੱਗਿਆ ਵੀ ਨਹੀਂ ਏਦਾਂ ਗੁਰਬਾਣੀ ਸਾਡੇ ਚੇਤੇ ਹੋਵੇ, ਉਹ ਭਾਈ ਬਥੇਰੀ ਟਕਸਾਲੀਆਂ ਨਾਲੋਂ ਵੱਧ ਸਾਡੇ ਥੋੜੀ ਚੇਤੇ ਹੋ ਜਾਣੀ ਆ, ਨਾਨਕ ਸਰੀਆਂ ਨਾਲੋਂ ਵੱਧ ਥੋੜੀ ਸਾਡੇ ਚੇਤੇ ਹੋ ਜਾਣੀ ਆ। ਤੁਸੀਂ ਜਿੱਦ ਕਰਕੇ ਕਰ ਵੀ ਲਓਗੇ ਤਾਂ ਕੀ ਖੱਟ ਲੈਣਾ ਆ, ਕਿਉਂਕਿ ਤੁਸੀਂ ਤਾਂ ਉਹਨਾਂ ਬੰਦਿਆਂ ਨੂੰ ਭੰਡਦੇ ਰਹੇ ਹੋ। ਨਾਨਕ ਸਰੀਆਂ ਟਕਸਾਲੀਆਂ ਨੂੰ ਵੀ ਦੇਖੋ, ਇਹਨਾਂ ਦੇ ਗੁਰਬਾਣੀ ਯਾਦ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਕੀ ਕੀਤਾ ਆ, ਤਾਂ ਕਰਕੇ ਜਿਹੜੀਆਂ ਗੱਲਾਂ ਸੀਗੀਆਂ ਜਿਹੜੇ ਸੰਦਰਭ ਦੇ ਵਿੱਚ ਹੁੰਦੀਆਂ, ਵਧੀਆ ਤਾਂ ਗੱਲ ਹੈ ਵੀ ਉਸੇ ਸੰਦਰਭ ਦੇ ਵਿੱਚ ਰੱਖੋ। ਇਹੀ ਗੱਲ ਜਾ ਕੇ ਜਿਹੜੀ ਹੁਣ ਗਾਹਾਂ ਫੋਨ ਕਾਲ ਵਾਲੀਆਂ ਆਪਾਂ ਗੱਲਾਂ ਕਰ ਰਹੇ ਹਾਂ, ਇਹਨਾਂ ਦੇ ਨਾਲ ਵੀ ਉਹੀ ਗੱਲ ਹੋਣੀ ਆ ਵੀ ਜਦੋਂ ਫੋਨ ਕਾਲ ਵੀ ਕਰਨੀ ਨਾ, ਉੱਗ ਦੀਆਂ ਪਤਾਲ ਨਹੀਂ ਚੱਲਣੀਆਂ ਹੈਗੀਆਂ। ਮਤਲਬ ਉੱਥੇ ਤੁਸੀਂ ਤੁਸੀਂ ਕਹੋ ਵੀ ਤੁਸੀਂ ਤਾਂ ਕਹਿੰਦੇ ਸੀਗੇ ਜੀ ਫੋਨ ਕਰੋ, ਫੋਨ ਕਰਨ ਦਾ ਮਤਲਬ ਇਹੀ ਹੁੰਦਾ ਵੀ ਜਿਹੜੇ ਵਾਸਤੇ ਜਿਹਦੇ ਵਾਸਤੇ ਫੋਨ ਕਿਹਾ ਗਿਆ ਉਸੇ ਸੰਦਰਭ ਦੇ ਵਿੱਚ ਫੋਨ ਕਰੋ। ਏਦਾਂ ਨਾ ਹੋਵੇ ਕਿਸੇ ਦੀ ਟੰਗ ਕਿਸੇ ਦੀ ਬਾਂਹ ਫੜ ਕੇ ਤੁਸੀਂ ਇੱਥੇ ਕੁਛ ਨਾ ਕੁਛ ਬੋਲਦੇ ਹੀ ਰਹੋ। ਕੰਮਾਂ ਤੇ ਏਦਾਂ ਹੀ ਹੁੰਦਾ, ਪੀਜ਼ਾ ਹੱਟ ਤੇ ਤੁਸੀਂ ਫੋਨ ਕਰਦੇ ਹੋ, ਜਦੋਂ ਪੀਜ਼ਾ ਹੱਟ ਤੇ ਏਦਾਂ ਫੋਨ ਕਰਨ ਕੇ ਕਿਸੇ ਨੇ ਪੁੱਛਿਆ ਵੀ ਅੱਜ ਬੱਸ ਕਿੰਨੇ ਵਜੇ ਜਾਣੀ ਆ, ਜਾਂ ਕਿਸੇ ਨੇ ਇਹ ਪੁੱਛਿਆ ਹੋਵੇ ਵੀ ਪੈਟਰੋਲ ਦਾ ਕੀ ਰੇਟ ਆ, ਉਹ ਜਿੱਥੇ ਜਿਹੜੇ ਕੰਮ ਵਾਸਤੇ ਫੋਨ ਹੋਣਾ ਉਸੇ ਕੰਮ ਵਾਸਤੇ ਹੀ ਫੋਨ ਹੋਣਾ ਆ। ਜਦੋਂ ਇੱਥੇ ਗੱਲ ਕਰਨੀ ਆ ਤਾਂ ਉਹਦੇ ਵਾਸਤੇ ਸਲੀਕਾ ਤੇ ਕਿਹਦੇ ਵਾਸਤੇ ਗੱਲ ਕਰਨੀ ਆ ਉਸ ਟੋਪਿਕ ਦੇ ਵਿੱਚ ਰਹਿ ਕੇ ਗੱਲ ਹੋਵੇ। ਇੱਥੇ ਆ ਕੇ ਹੋਰ ਨਾ ਕੋਈ ਕਹਿਣ ਲੱਗ ਜਾਵੇ ਵੀ ਦੇਖੋ ਜੀ ਨਾਨਕ ਸਰੀਆਂ ਨੂੰ ਇੱਦਾਂ ਕਰਨਾ ਆ, ਜਾਂ ਟਕਸਾਲੀ ਇੱਦਾਂ ਕਰ ਰਿਹਾ, ਬਾਹਮਣੀ ਇੱਦਾਂ ਕਰ ਰਿਹਾ, ਨਹੀਂ ਨਹੀਂ, ਆਪਾਂ ਗੱਲ ਕਰਨੀ ਆ ਵੀ ਜਿਹੜੀਆਂ ਗੱਲਾਂ ਜਿਹੜੀਆਂ ਸਟੇਟਮੈਂਟ ਆ ਸਾਡੇ ਤੋਂ ਦੇ ਹੋ ਰਹੀਆਂ ਆ ਉਹਨਾਂ ਨੂੰ ਖੁੱਲ ਕੇ ਵਿਚਾਰ ਸਕੀਏ ਆਪਾਂ, ਜਿਹੜੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਆਉਂਦੇ ਆ ਉਹਨਾਂ ਉੱਤੇ ਵੀ ਆਪਾਂ ਡਿਸਕਸ਼ਨ ਕਰ ਸਕੀਏ, ਕਲੈਰਿਟੀ ਆਵੇ ਹਨਾ ਮਨਾਂ ਦੇ ਵਿੱਚ। ਅਸਲ ਦੇ ਵਿੱਚ ਕੀ ਆਵੇ, ਜਿਹੜੀ ਜਦੋਂ ਬਹੁ ਗਿਣਤੀ ਜਿਹੜੀਆਂ ਮਨੌਤਾਂ ਪਾਲ ਕੇ ਬੈਠੀ ਹੁੰਦੀ ਆ ਨਾ, ਉਹਦੇ ਵਿੱਚ ਕੀ ਹੁੰਦਾ ਵੀ ਉਹਨਾਂ ਲੋਕਾਂ ਨੇ ਨੀ ਆਪਣੀਆਂ ਮਨੌਤਾਂ ਛੱਡਣੀਆਂ ਹੈਗੀਆਂ। ਕਿਉਂ ਨੀ ਛੱਡਣੀਆਂ? ਕਿਉਂਕਿ ਉਹਨਾਂ ਨੂੰ ਬਹੁ ਗਿਣਤੀ ਦੀ ਕੰਫਰਟ ਆ, ਜ਼ਿਆਦਾ ਲੋਕਾਂ ਦਾ ਆਸਰਾ ਆ ਉਹਨਾਂ ਨੂੰ, ਠੀਕ ਹੈ। ਹੋਣਾ ਕੀ ਆ, ਉਹ ਤਾਂ ਮਤਲਬ ਭੇਡਾਂ ਦੀ ਨਿਆਈ ਹੁੰਦੇ ਆ ਜ਼ਿਆਦਾ ਬੰਦੇ, ਉਹਨਾਂ ਨੇ ਜਿੱਦਣ ਉਹਨਾਂ ਨੂੰ ਦੱਸਿਆ ਵੀ ਪਾਸਾ ਪਲਟ ਗਿਆ, ਉਦਣ ਉਹਨਾਂ ਨੇ ਪਲਟ ਕੇ ਦੂਜੇ ਪਾਸੇ ਆ ਜਾਣਾ। ਬਸ ਉਹ ਇੱਦਾਂ ਆ ਵੀ ਜਿਹੜਾ ਸਾਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਲੱਗਦੀ ਆ, ਜਿਹੜੀ ਆਪਾਂ ਫੋਨਾਂ ਦੀ ਗੱਲ ਕਰਦੇ, ਉਹਦੇ ਵਿੱਚ ਇਹ ਆ ਵੀ ਜਿਹੜਾ ਬੰਦਾ ਜਾਣਨਾ ਚਾਹੁੰਦਾ ਆ, ਜਿਹੜਾ ਇਹ ਜਾਣਨਾ ਚਾਹੁੰਦਾ ਵੀ ਜਿਹੜੇ ਇਹ ਨੁਕਤੇ ਆ ਵੀ ਸਮਾਜ ਦੇ ਵਿੱਚ ਕਿੱਦਾਂ ਲਾਗੂ ਹੋਣਗੇ, ਕੀ ਇਹਨਾਂ ਦਾ ਸਾਨੂੰ ਬੈਨੀਫਿਟ ਹੋਊਗਾ, ਸਾਨੂੰ ਇੱਦਾਂ ਲੱਗਦਾ ਹੁੰਦਾ ਗੱਲ ਕਰਦਿਆਂ ਨੂੰ ਵੀ ਜਿਹੜੇ ਵੀ ਨੁਕਤੇ ਅਸੀਂ ਵਿਚਾਰਦੇ ਹਾਂ ਨਾ, ਜੇਕਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲਈਏ, ਜ਼ਿੰਦਗੀ ਸੌਖੀ ਹੋਊਗੀ। ਜੇ ਮੰਨ ਲਓ ਸਭ ਤੋਂ ਸਿੰਪਲ ਸਟੇਟਮੈਂਟ ਦੇਣੀ ਹੋਵੇ, ਜ਼ਿੰਦਗੀ ਸੌਖੀ ਹੋ ਜਾਊਗੀ। ਤੇ ਇਸ ਗੱਲ ਦੇ ਲਈ ਅਸੀਂ ਡਿਬੇਟ ਕਰਨ ਨੂੰ ਤਿਆਰ ਹਾਂ ਵੀ ਜਿਹੜੀ ਸਟੇਟਮੈਂਟ ਅਸੀਂ ਦਿੰਦੇ ਹਾਂ ਉਹਦੇ ਰਿਗਾਰਡਿੰਗ ਜੇ ਅਸੀਂ ਆਪਾਂ ਵਿਚਾਰ ਕਰਾਂਗੇ ਦੋਨੋਂ ਧਿਰਾਂ, ਤਾਂ ਸਾਨੂੰ ਇੱਦਾਂ ਲੱਗਦਾ ਵੀ ਐਂਡ ਆਫ ਦਾ ਡੇ ਸਾਡਾ ਯਕੀਨ ਆ ਵੀ ਉਹਦੇ ਨਾਲ ਸਾਡਾ ਸਮਾਜ ਬਿਹਤਰ ਬਣੇਗਾ ਤੇ ਸਾਡੀ ਜ਼ਿੰਦਗੀ ਆ ਜਿਹੜੀ ਸੌਖੀ ਹੋਊਗੀ, ਸਾਡੇ ਰਿਸ਼ਤੇ ਆ ਜਿਹੜੇ ਉਹ ਸੁਧਰਨਗੇ। ਜਿਹੜਾ ਅੱਜ ਅਸੀਂ ਪੈਟ ਸਿਆਪਾ ਪਾਉਂਦੇ ਹਾਂ ਘਰਾਂ ਦੇ ਵਿੱਚ, ਜਦੋਂ ਬੱਚੇ ਬੱਚੀਆਂ ਦੀ ਗੱਲ ਹੁੰਦੀ ਆ, ਬੇਟੇ ਬੇਟੀਆਂ ਦੀ ਗੱਲ ਹੁੰਦੀ ਆ, ਰਿਸ਼ਤਿਆਂ ਦੀ ਆਪਸ ਵਿੱਚ ਗੱਲ ਹੁੰਦੀ ਆ, ਉਦੋਂ ਕੀ ਹੁੰਦਾ ਆ ਵੀ ਅਸੀਂ ਜਿਹੜੀ ਉਹਦੀ ਜੜ ਆ, ਜਦੋਂ ਉਹਦੇ ਬਾਰੇ ਕੋਈ ਵਿਚਾਰ ਕਰਨਾ ਚਾਹੁੰਦਾ ਆ ਉਦੋਂ ਨੀ ਸੁਣਦੇ ਹੈਗੇ। ਬਸ ਉਹ ਜਦੋਂ ਉਹ ਸਮਾਂ ਆਉਂਦਾ ਆ ਉਦੋਂ ਰੋ ਪਿੱਟ ਲੈਂਦੇ ਆ, ਕਿਉਂਕਿ ਰੋਣ ਪਿੱਟਣ ਚ ਵੀ ਕੰਫਰਟ ਆ। ਰੋਣ ਪਿੱਟਣ ਚ ਕੀ ਕੰਫਰਟ ਆ, ਕਿਉਂਕਿ ਹਰੇਕ ਬੰਦਾ ਉਹ ਕਹਿੰਦੇ ਜੇ ਸਾਡੀ ਨਾ ਹੋ ਗਿਆ ਫੇਰ ਕੀ ਹੋ ਗਿਆ, ਏਦਾਂ ਕਰਦੇ ਹਨਾ ਵੀ ਫਲਾਨੇ ਦੀ ਵੀ ਤਾਂ ਨਿਕਲੀ ਸੀ ਸਾਡੀ, ਮਤਲਬ ਸੋਰੀ ਟੂ ਸੇ ਬਟ ਇੱਦਾਂ ਹੀ ਆ। ਉਹ ਕਹਿੰਦਾ ਵੀ ਹੁਣ ਮੈਨੂੰ ਸ਼ਰਮ ਕਰਨ ਦੀ ਕੀ ਲੋੜ ਆ, ਉਹ ਵੀ ਭੱਜ ਗਈ ਸੀ, ਉਹਨਾਂ ਦੀ ਵੀ ਭੱਜ ਗਈ ਸੀ, ਉਹਦਾ ਵੀ ਡਿਵੋਰਸ ਹੋਇਆ, ਇਹਦਾ ਵੀ ਹੋਇਆ, ਅਸੀਂ ਕਦੇ ਨਵੇਂ ਆ, ਸਾਨੂੰ ਕੀ ਹੋ ਗਿਆ ਜੇ ਸਾਡੇ ਇੱਦਾਂ ਹੋ ਗਏ। ਅਸਲ ਚ ਉਹਦਾ ਇੱਕ ਹੋਰ ਰਾਹ ਹੈਗਾ ਆ, ਜਿੱਦਾਂ ਮੈਂ ਅੱਗੇ ਇੱਕ ਵਾਰ ਗੱਲ ਕਰਦਾ ਸੀ ਬਈ ਜਿਹੜੇ ਕੰਮ ਆ ਨਾ ਉਹਨਾਂ ਨੂੰ ਕਰਨ ਦੇ ਵੱਖਰੋ ਵੱਖਰੇ ਰੀਜ਼ਨ ਹੁੰਦੇ ਆ। ਇੱਕ ਰੀਜ਼ਨ ਉਹ ਹੁੰਦੇ ਜਿਹੜੇ ਅਨਨੋਨ ਹੁੰਦੇ ਆ,
ਰੱਬ ਕਹਿੰਦਾ ਪਰਮਾਤਮਾ ਕਹਿੰਦਾ ਮੁਕਤੀ ਮਿਲਣੀ ਉਹ ਹੋ ਗਿਆ ਇੱਕ ਹੁੰਦੇ ਬੈਡ ਰੀਜ਼ਨ ਜਿਹੜਾ ਫਲਾਨੇ ਦੀ ਵੀ ਤਾਂ ਇੱਦਾਂ ਹੀ ਆ ਫਿਰ ਉਦੋਂ ਬਾਅਦ ਗੁੱਡ ਰੀਜ਼ਨ ਵੀ ਹੈਗੇ ਆ ਚੰਗੇ ਰੀਜ਼ਨ ਵੀ ਹੈ ਗ੍ਰੇਟ ਰੀਜ਼ਨ ਵੀ ਹੈਗੇ ਆ ਗ੍ਰੇਟ ਰੀਜ਼ਨ ਜਿੱਥੇ ਆਪਾਂ ਗੁਰੂ ਸਾਹਿਬ ਨੂੰ ਖਾਸ ਕਹਿੰਦੇ ਹਾਂ ਬਸ ਇੱਦਾਂ ਉਹ ਅਸੀਂ ਦੇਖਣਾ ਅਸੀਂ ਕਿਹੜੀ ਕੈਟਾਗਰੀ ਚ ਵਿਚਰਨਾ ਬਸ ਉਹ ਸਾਡਾ ਮਤਲਬ ਫੈਸਲਾ ਆ ਏਦਾਂ ਇੱਕ ਕੈਟਾਗਰੀ ਬਣੀਆਂ ਆ ਉਹ ਸਾਡੀ ਬੁੱਧੀ ਵਿਕਾਸ ਕਰੂਗੀ ਤਾਂ ਇੱਦਾਂ ਵੀ ਹੋਊਗਾ ਵੀ ਉਹ ਟਾਈਮ ਆਊਗਾ ਸਾਨੂੰ ਪਤਾ ਵੀ ਨਹੀਂ ਲੱਗਣਾ ਕਿਉਂਕਿ ਮਨੌਤਾਂ ਬਦਲ ਗਈਆਂ ਸਾਨੂੰ ਪਤਾ ਲੱਗ ਗਿਆ ਬਈ ਯੂਨੀਕਨੈਸ ਜਿਹੜੀ ਮਾਲਕ ਨੇ ਸਾਨੂੰ ਦਿੱਤੀ ਆ ਕੁਦਰਤ ਨੇ ਦਿੱਤੀ ਉਹ ਬੱਚਿਆਂ ਚ ਦਿਖਣ ਲੱਗ ਪੈਣੀ ਆ ਸਾਨੂੰ ਸਮਝ ਆ ਜਾਣੀ ਆ ਬਈ ਇਹ ਬਰਾਬਰ ਦੇ ਆ ਫਿਰ ਉਹ ਗੱਲਾਂ ਹੀ ਨਹੀਂ ਕੱਲੀਆਂ ਹੋਣੀਆਂ ਵੀ ਮੈਂ ਆਪਣੇ ਧੀ ਪੁੱਤ ਨੂੰ ਬਰਾਬਰ ਸਮਝਦਾ ਜਿੱਦਣ ਤੁਸੀਂ ਬਰਾਬਰ ਸਮਝਣ ਲੱਗ ਪਏ ਉਦਣ ਕਿਉਂ ਉਹਨਾਂ ਦੇ ਤੁਸੀਂ ਹੱਕਾਂ ਨੂੰ ਉਹਨਾਂ ਦੇ ਜਜ਼ਬਾਤਾਂ ਨੂੰ ਦਬਾਓਗੇ ਆਪ ਹੀ ਸਾਰਾ ਕੋਈ ਸੌਖਾ ਹੋ ਜਾਣਾ ਠੀਕ ਹੈ ਜੀ ਆਪਾਂ ਪ੍ਰਭਦੀਪ ਸਿੰਘ ਦੀ ਵੀਡੀਓ ਜਿਹੜੀ ਤਕਰੀਬਨ 32 ਮਿੰਟ 30-32 ਮਿੰਟ ਚੱਲ ਗਈ ਸੀਗੀ ਤੇ ਹੈਗੀ ਆ ਹਲੇ ਮੈਨੂੰ ਲੱਗਦਾ ਅੱਜ ਦਾ ਪ੍ਰੋਗਰਾਮ ਤਾਂ ਨਿਕਲ ਹੀ ਜਾਣਾ ਗਾਂਹ ਵੀ ਦੇਖਾਂਗੇ ਤੇ ਚਲਾ ਲਓ ਉਹਨੂੰ ਤੇ ਦੇਖਦੇ ਆ ਕੀ ਗੱਲਬਾਤ ਕਰਦਾ ਤੇ ਉਸ ਹਿਸਾਬ ਨਾਲ ਆਪਾਂ ਗੱਲਬਾਤ ਆ ਜਿਹੜੀ ਬਿਲਕੁਲ ਤੇ ਉਹ ਕਰੀ ਜਾਵਾਂਗੇ ਪਹਿਲਾਂ 30-32 ਮਿੰਟ ਤੱਕ ਤਾਂ ਤੁਸੀਂ ਦੇਖਿਆ ਹੀ ਆ ਜਿਹੜੀਆਂ ਗੱਲਾਂ ਬਾਤਾਂ ਇਹਨੇ ਕੀਤੀਆਂ ਉਦਾਹਰਨਾਂ ਦੇ ਕੇ ਉਹਦੇ ਮਗਰ ਤੁਰ ਪੈਂਦਾ ਹੁੰਦਾ ਪਰ ਸਾਨੂੰ ਇੱਦਾਂ ਲੱਗਦਾ ਬਈ ਜਿਹੜਾ ਵੀ ਕੋਈ ਬੰਦਾ ਸੁਣਦਾ ਕਾਫੀ ਬੰਦੇ ਜਿਨ੍ਹਾਂ ਦੇ ਫੋਨ ਫਾਨ ਆਏ ਆ ਉਹਨਾਂ ਤੋਂ ਇਹ ਹੀ ਮਤਲਬ ਸੁਣਨ ਨੂੰ ਮਿਲਿਆ ਉਹ ਕਹਿੰਦਾ ਬਈ ਤੁਸੀਂ ਵਧੀਆ ਆ ਜਿਹੜਾ ਇੱਦਾਂ ਦੇ ਬੰਦਿਆਂ ਦੇ ਗੱਲ ਕਰਨਾ ਇਹਨਾਂ ਦਾ ਜਿਹੜਾ ਦਿਮਾਗਾਂ ਤੇ ਭਾਰ ਪਿਆ ਸੀ ਲੋਕੀ ਇੱਕ ਦਿਨ ਮੁੰਡੇ ਦਾ ਉਹਦਾ ਆਇਆ ਫੋਨ ਕਹਿੰਦਾ ਬਈ ਮੈਂ ਤਾਂ ਯੂਟਿਊਬ ਤੇ ਇਹਨੂੰ ਲੱਭਦਾ ਹੁੰਦਾ ਸੀਗਾ ਹੁਣ ਕਹਿੰਦਾ ਹਾਸਾ ਆਉਂਦਾ ਵੀ ਇਹਨੂੰ ਲੱਭ ਕੇ ਸੁਣਦੇ ਹੁੰਦੇ ਸੀ ਚਲੋ ਠੀਕ ਹੈ ਜੀ ਸੁਣਦੇ ਵੇਖੀ ਜਾ ਰਹੀ ਹੋਰ ਨਹੀਂ ਹੋਰ ਬਣ ਸਕਦੇ ਨੇ ਇਹਦਾ ਮਤਲਬ ਇਹ ਨਹੀਂ ਵੀ ਤੂੰ ਨੀ ਬਣ ਸਕਦਾ ਗੁਰੂ ਨੀ ਬਣ ਸਕਦਾ ਤੇ ਹੋਰ ਬਣ ਸਕਦੇ ਨੇ ਇਹ ਕਿਤੇ ਸੋ ਕਾਲਡ ਗੋਡਮੈਨ ਬਣਨ ਦੀ ਤਿਆਰੀ ਤੇ ਨੀ ਚੱਲ ਰਹੀ ਮਹਿਸੂਸ ਹੋ ਰਿਹਾ ਵੀ ਇਹ ਸੋ ਕਾਲਡ ਗੋਡਮੈਨ ਬਣਨ ਦੀ ਤਿਆਰੀ ਸ਼ੁਰੂ ਹੋ ਗਈ ਹੈ ਵੀ ਇੱਕ ਵੱਖਰਾ ਗੋਡਮੈਨ ਇੱਕ ਵੱਖਰਾ ਗੁਰੂ ਗੁਰੂ ਤਾਂ ਜਿਹੜੀ ਆਪਾਂ ਬਾਰ ਬਾਰ ਗੱਲ ਕਰਦੇ ਸੀ ਨਾ ਗੁਰੂ ਨਾਮ ਤਾਂ ਉਹਨਾਂ ਦੇ ਨਾਲ ਪ੍ਰਚਲਿਤ ਹੋ ਗਿਆ ਚਲੋ ਚੇ ਗੁਰੂ ਆਪਾਂ ਏਦਾਂ ਕਰੀਏ 10 ਪਾਤਸ਼ਾਹੀਆਂ ਬਾਰੇ ਤਾਂ ਜਿਹੜੀ ਆਪਾਂ ਭਾਜੀ ਨੇ ਕੱਲ ਸੰਡੇ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਸੀਗੀ ਹਾਂਜੀ ਉਹਦੇ ਵਿੱਚ ਵੀ ਦੇਖੋ ਸਾਨੂੰ ਸਾਡਾ ਘੱਟੋ ਘੱਟ ਇੰਨਾ ਕੁ ਤਾਂ ਟੀਚਾ ਹੋਣਾ ਹੀ ਚਾਹੀਦਾ ਨਾ ਵੀ ਮੈਂ ਇਸ ਗੁਰੂ ਵਰਗਾ ਬਣਾ ਬਿਲਕੁਲ ਹੁਣ ਜਦੋਂ ਟੀਚਰ ਹੈਗੇ ਆ ਮਤਲਬ ਜਦੋਂ ਸਾਨੂੰ ਪੜ੍ਹਾਉਂਦੇ ਆ ਤਾਂ ਉਦੋਂ ਕਹਿੰਦੇ ਘੱਟੋ ਘੱਟ ਹੁਣ ਸਾਡੇ ਵਰਗਾ ਮਤਲਬ ਸਾਡੇ ਸਟੂਡੈਂਟ ਦੇ ਮਨ ਦੇ ਵਿੱਚ ਆਉਂਦਾ ਨਾ ਘੱਟੋ ਘੱਟ ਮੈਨੂੰ ਯਾਰ ਟੀਚਰ ਜਿਨ੍ਹਾਂ ਦਾ ਪਤਾ ਹੋਵੇ ਪਰ ਜਦੋਂ ਕਲਾਸ ਨੂੰ ਲੰਘ ਜਾਂਦਾ ਆ ਹੁਣ ਜਿਹੜੇ ਟੀਚਰ 5ਵੀਂ 10ਵੀਂ ਦੇ ਵਿੱਚ ਪੜ੍ਹਾਉਂਦੇ ਹੋਣਗੇ ਜਦੋਂ ਪਾਸ ਆਊਟ ਕਰ ਗਿਆ ਸਕੂਲ ਨੂੰ ਕਾਲਜ ਦੇ ਵਿੱਚ ਜਾਂਦਾ ਰਿਹਾ ਯੂਨੀਵਰਸਿਟੀ ਦੇ ਵਿੱਚ ਜਾਂਦਾ ਰਿਹਾ ਆਪਣੇ ਗੁਰੂਆਂ ਨਾਲੋਂ ਸਿਆਣਾ ਹੋ ਗਿਆ ਕਿ ਨਹੀਂ ਹੋ ਗਿਆ ਅਪਗ੍ਰੇਡ ਹੋ ਗਿਆ ਕਿ ਨਹੀਂ ਹੋ ਗਿਆ ਬਿਲਕੁਲ ਹੁਣ ਜਿਹੜੇ ਸਾਨੂੰ ਗੁਰੂ ਸਾਹਿਬ ਇੱਦਾਂ ਪੜ੍ਹਾ ਰਹੇ ਹੈਗੇ ਆ ਗੁਰੂ ਨਾਨਕ ਨੇ ਸਾਨੂੰ ਇੱਦਾਂ ਜ਼ਿੰਦਗੀ ਜਿਉਣ ਦਾ ਰਾਹ ਦੱਸਿਆ ਆ ਤਾਂ ਇਹਦੇ ਵਿੱਚ ਕੀ ਇਹਦੇ ਵਿੱਚ ਇੱਦਾਂ ਦੀ ਕੀ ਗਲਤ ਗੱਲ ਆ ਵੀ ਜੇ ਅਸੀਂ ਘੱਟੋ ਘੱਟ ਗੁਰੂ ਸਾਹਿਬ ਦੇ ਕੰਮਾਂ ਦੇ ਬਰਾਬਰ ਗੁਰੂ ਸਾਹਿਬ ਦੀ ਸ਼ਖਸੀਅਤ ਦੇ ਬਰਾਬਰ ਤਾਂ ਆਪਣੇ ਆਪ ਨੂੰ ਬਣਾ ਸਕੀਏ ਬਿਲਕੁਲ ਵੀ ਇਹਦੇ ਨਾਲ ਸੋਚ ਕੇ ਦੇਖੋ ਇਹਦਾ ਨੁਕਸਾਨ ਕੀ ਹੋ ਜਾਣਾ ਇਸ ਚੀਜ਼ ਦੇ ਨਾਲ 20% ਪਹੁੰਚ ਜਾਵਾਂਗੇ ਮੈਂ ਕਹਿੰਦਾ 5% ਹੀ ਪਹੁੰਚ ਜਾਵਾਂਗੇ ਜੇ ਅੱਛਾ ਮਿੱਥਾਂਗੇ ਹੀ ਨਾ ਜਾਣਾ ਕਿੱਥੇ ਪਹੁੰਚਾਂਗੇ ਫਿਰ ਕਿੱਥੇ ਪਹੁੰਚਣਾ ਆ ਨਾਲੇ ਇਸ ਗੱਲ ਦੇ ਆਹੋ ਠੀਕ ਹੈ ਇਹਨਾਂ ਬੰਦਿਆਂ ਨੂੰ ਇੱਦਾਂ ਲੱਗਦਾ ਹੋਵੇ ਵੀ ਗੁਰੂ ਦੀ ਬਰਾਬਰੀ ਕਰ ਲਈ ਗੁਰੂ ਦੀ ਬਰਾਬਰੀ ਕਰ ਲਈ ਗੁਰੂ ਦੀ ਬਰਾਬਰੀ ਦਾ ਮਤਲਬ ਮੰਨ ਲਓ ਇਹ ਜੇ ਮੰਨ ਲਓ ਤੁਸੀਂ ਸੋਚ ਕੇ ਦੇਖੋ ਗੁਰੂ ਨਾਨਕ ਦੇਵ ਨੂੰ ਗੁਰੂ ਜੀ ਨੂੰ ਇੱਦਾਂ ਦਾ ਬੰਦਾ ਮਿਲਦਾ ਹੋਵੇ ਕੋਈ ਮਤਲਬ ਭਾਈ ਲਹਿਣਾ ਮਿਲੇ ਆ ਤੁਸੀਂ ਮੰਨਦੇ ਹੋ ਵੀ ਗੁਰੂ ਨਾਨਕ ਨੂੰ ਜਿਹੜੇ ਭਾਈ ਲਹਿਣੇ ਦੇ ਵਿੱਚ ਗੁਣ ਦੇਖੇ ਆਪਣੇ ਨਾਲੋਂ ਘੱਟ ਦੇਖੇ ਹੋਣਗੇ ਉਹਨਾਂ ਨੇ ਜ਼ਿਆਦਾ ਤੇ ਨਾਲੇ ਜਦੋਂ ਉਹਨਾਂ ਨੇ ਦੇਖੇ ਹੋਣਗੇ ਉਹਨਾਂ ਨੂੰ ਖੁਸ਼ੀ ਹੋਈ ਹੋਊਗੀ ਕਿ ਜੈਲਸ ਹੋਈ ਹੋਣੀ ਆ ਬਿਲਕੁਲ ਖੁਸ਼ੀ ਉਹ ਤਾਂ ਕਹਿੰਦੇ ਹੁਣ ਮੇਰੇ ਨਾਲ ਦੁੱਗਣੇ ਗਾਂ ਇਹ ਆਪਣੇ ਤੇ ਡਿਵੈਲਪ ਕਰੇ ਡਿਵੈਲਪ ਹਾਂ ਵੀ ਲੋਕਾਂ ਨੂੰ ਹੋਰ ਸਮਝਾਵੇ ਇਸ ਗੱਲ ਬਾਰੇ ਤਾਂ ਚਾਹ ਚੜਿਆ ਹੋਣਾ ਗੁਰੂ ਸਾਹਿਬ ਨੂੰ ਜਾ ਕੇ ਜੇ ਲੈਣਾ ਲੈਣਾ ਹੀ ਬਣ ਕੇ ਰਹਿ ਜਾਂਦਾ ਗੁਰੂ ਸਾਹਿਬ ਨੂੰ ਚਾਹ ਨਹੀਂ ਹੋਣਾ ਸੀ ਉਸ ਗੱਲ ਦਾ ਗੁਰੂ ਸਾਹਿਬ ਨੂੰ ਚਾਹ ਹੀ ਤਾਂ ਆਇਆ ਵੀ ਲੈਣੇ ਤੋਂ ਅੰਗਦ ਬਣ ਗਿਆ ਉਹ ਜਾ ਕੇ ਜੇਠਾ ਰਾਮਦਾਸ ਬਣ ਗਿਆ ਫੇਰ ਜਾ ਕੇ ਖੁਸ਼ੀ ਹੁੰਦੀ ਆ ਉਹ ਵੀ ਹਾਂ ਅੱਜ ਆਹ ਬੰਦਾ ਆਇਆ ਮੇਰੇ ਬਰਾਬਰ ਤਾਂ ਹੀ ਤਾਂ ਅਸੀਂ ਕਹਿਣੇ ਆ ਨਾ ਵੀ ਦੇਖੋ ਇੱਕ ਲਹਿਣਾ ਨਿਕਲਿਆ ਜੋ ਜਾ ਕੇ ਅੰਗਦ ਬਣ ਗਿਆ ਬਥੇਰੇ ਸੀਗੇ ਉਹ ਬਥੇਰੇ ਸੀਗੇ ਜਿਹੜੇ ਗੁਰੂ ਸਾਹਿਬ ਦੇ ਬਰਾਬਰ ਨਹੀਂ ਪਹੁੰਚ ਸਕੇ ਤੇ ਸਾਡੇ ਵਿੱਚ ਵੀ ਹਰੇਕ ਬੰਦੇ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਹੁਣ ਅੱਖ ਵੀ ਰੇਡੀਓ ਵਾਲੇ ਬੰਨਗੇ ਜਾ ਕੇ ਕੋਈ ਵੀ ਹੋਰ ਬੰਦਾ ਕੋਸ਼ਿਸ਼ ਕਰੇ ਵੀ ਘੱਟੋ ਘੱਟ ਮੈਂ ਉਹ ਗੁਣ ਤਾਂ ਆਪਣੇ ਵਿੱਚ ਲੈ ਕੇ ਆਵਾਂ ਗੁਰੂ ਨਾਨਕ ਬਣਨ ਦਾ ਮਤਲਬ ਇਹ ਨਹੀਂ ਹੈਗਾ ਵੀ ਜਿੱਦਾਂ ਅੱਜ ਗੁਰੂ ਨਾਨਕ ਦੀ ਪੂਜਾ ਹੋ ਰਹੀ ਹੈ ਨਾਲੇ ਵੈਸੇ ਉਹ ਸਿੱਖੀਜ਼ਮ ਦਾ ਤਾਂ ਹੈ ਹੀ ਨਹੀਂ ਕਨਸੈਪਟ ਜਿਹੜੇ ਤਰੀਕੇ ਦੇ ਨਾਲ ਅੱਜ ਸਿੱਖਾਂ ਦੇ ਵਿੱਚ ਗੁਰੂਆਂ ਦੀਆਂ ਦੇਹਾਂ ਨੂੰ ਲੈ ਕੇ ਪੂਜਾ
ਦੂਜਾ ਮੰਨਿਆ ਜਾ ਰਿਹਾ ਆ। ਪਰ ਉਹ ਜਿਹੜੀ ਗੱਲ ਸੀਗੀ ਨਾ ਉੱਥੇ ਜਿਹੜੀ ਗੁਰੂ ਨਾਨਕ ਦੇ ਬਰਾਬਰ ਬਣਦੀ ਆ ਵੀ ਹੁਣ ਜਿਹੜਾ ਡਾਕਟਰ ਬਣ ਮੰਨ ਲਓ ਡਾਕਟਰ ਫਲਾਨਾ ਹੈਗਾ ਆ ਹੁਣ ਹੋਰ ਕੋਈ ਡਾਕਟਰ ਨਹੀਂ ਬਣ ਸਕਦਾ ਇਹਦਾ ਮਤਲਬ ਇਹ ਨੀ ਹੈਗਾ ਵੀ ਜਿਹੜਾ ਡਾਕਟਰ ਆਲਰੇਡੀ ਹੈਗਾ ਉਹਦੇ ਵਰਗਾ ਹੀ ਬਣਨਾ ਆ ਤੂੰ ਜਾ ਕੇ ਉਹ ਜਾਂ ਤਾਂ ਉਹਦੇ ਵਾਲੀ ਜਿੱਦਾਂ ਦਾ ਉਹ ਆਪਰੇਸ਼ਨ ਕਰ ਰਿਹਾ ਜਿੱਦਾਂ ਦੇ ਉਹ ਕੰਮ ਕਰ ਰਿਹਾ ਉਹ ਕੰਮ ਤੂੰ ਆਪਣੇ ਵਿੱਚ ਵੀ ਲੈ ਕੇ ਆ ਸਕਦਾ ਆ ਇੱਦਾਂ ਹੀ ਗੁਰੂ ਨਾਨਕ ਬਣਨ ਵਾਲੀ ਗੱਲ ਆ ਵੀ ਇੱਥੇ ਉਹ ਮਤਲਬ ਨੀਗਾ ਵੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਗੁਰੂ ਨਾਨਕ ਬਾਰੇ ਜਿੱਦਾਂ ਪ੍ਰਚਾਰਿਆ ਜਾ ਰਿਹਾ ਵੀ ਗੁਰੂ ਨਾਨਕ ਤੋਂ ਤੁਸੀਂ ਮੰਗੋ ਉਹਨਾਂ ਦਾ ਨਾਂ ਲੈ ਕੇ ਅਰਦਾਸ ਕਰੋ ਫਲਾਨਾ ਇੱਦਾਂ ਉਹ ਨੀ ਗੱਲ ਆ ਵੀ ਗੁਰੂ ਨਾਨਕ ਦੇ ਜਿਹੜੇ ਗੁਣ ਯਾਰ ਗੁਰੂ ਨਾਨਕ ਤੋਂ ਗਾਹਾਂ ਤਾਂ ਰੱਬ ਦੀ ਗੱਲ ਹੋ ਰਹੀ ਹੈ ਇੱਥੇ ਤਾਂ ਵੀ ਰੱਬ ਦੇ ਗੁਣਾਂ ਨੂੰ ਅਪਣਾਓ ਤੁਸੀਂ ਰੱਬੀ ਗੁਣਾਂ ਨੂੰ ਲੈ ਕੇ ਆਓ ਆਪਣੇ ਅੰਦਰ ਵੀ ਰੱਬ ਤੱਕ ਪਹੁੰਚਣਾ ਤੁਸੀਂ ਤੇ ਸੋਨੂੰ ਇੱਥੇ ਦੁੱਖ ਲੱਗਿਆ ਪਿਆ ਵੀ ਕੋਈ ਬੰਦਾ ਗੁਰੂ ਨਾਨਕ ਤੱਕ ਨਾ ਪਹੁੰਚ ਜਾਵੇ ਬਿਲਕੁਲ ਬਿਲਕੁਲ ਫਿਰ ਤੁਸੀਂ ਰੱਬ ਤੱਕ ਪਹੁੰਚਣ ਦੀਆਂ ਗੱਲਾਂ ਕਿੱਦਾਂ ਕਰਦੇ ਆ ਬਿਲਕੁਲ ਇਹ ਤੋਂ ਹੀ ਜਿਹੜਾ ਇਹਨਾਂ ਦਾ ਛੋਟੀ ਜਿਹੜੀ ਨੈਰੋ ਮਾਈਂਡਡ ਜਿਹਨੂੰ ਸੋਚ ਕਹਿੰਦੇ ਆ ਉਹ ਇੱਥੋਂ ਹੀ ਪਤਾ ਲੱਗਦੀ ਹੈ ਨਾ ਜਦਕਿ ਇਹ ਤਾਂ ਗੱਲ ਬੜੀ ਸਾਫ਼ ਤੇ ਖੁੱਲੀ ਆ ਵੀ ਗੁਰੂ ਨੂੰ ਤਾਂ ਉਸ ਸਿੱਖ ਤੇ ਮਾਣ ਹੋਊਗਾ ਜਿਹੜਾ ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰ ਉਦੋਂ ਗਾਂਹ ਜਾਊਗਾ ਉਹ ਤੇ ਉਦੋਂ ਵੀ ਜ਼ਿਆਦਾ ਮਾਣ ਹੋਊਗਾ ਬਿਲਕੁਲ ਜੀ ਬਿਲਕੁਲ ਬਿਲਕੁਲ ਪਦ ਜਿਵੇਂ ਗੁਰੂ ਡੰਮ ਚੱਲ ਪਿਆ ਵੀ ਗੁਰੂ ਬਣਨ ਦਾ ਸ਼ੌਂਕ ਕਈਆਂ ਨੂੰ ਵੀ ਗੁਰੂ ਬਣ ਕੇ ਦਿਖਾਈਏ ਮੈਨੂੰ ਲੱਗਦਾ ਵੀ ਇਸ ਮਿਸਾਲ ਦੇ ਵਿੱਚੋਂ ਇਹ ਨਹੀਂ ਵੀ ਤੂੰ ਨਹੀਂ ਬਣ ਸਕਦਾ ਪਰ ਹੋਰ ਤੇ ਬਣ ਸਕਦਾ ਹੈ ਨਾ ਕੋਈ ਕੋਈ ਨਾ ਕੋਈ ਕਿਤੇ ਨਾ ਕਿਤੇ ਬੈਠਾ ਹੋਏਗਾ ਜਿਹੜਾ ਬੋਲੋ ਗਾ ਸਕਦਾ ਬਿਲਕੁਲ ਕਦੀ ਨਾ ਕਦੀ ਉਹ ਇੱਦਾਂ ਖੜਾ ਹੋ ਜੂ ਵੀ ਮੈਂ ਗਾ ਸਕਦਾ ਮੈਨੂੰ ਗਵਾਓ ਆਹੀ ਮੈਂ ਗਾਉਂਦਾ ਕਹੂ ਕਿ ਨਹੀਂ ਕਹੂ ਹੈਗੇ ਨੇ ਕਿ ਨਹੀਂ ਇੱਦਾਂ ਦੇ ਬੰਦੇ ਹੈਗੇ ਆ ਆ ਜਾਣਾ ਉਹਨੇ ਕਹਿਣਾ ਮੈਂ ਗਾਉਂਦਾ ਹੈਗਾ ਮੈਂ ਵੀ ਗਾ ਸਕਦਾ ਇਹ ਕੁਆਲਿਟੀ ਮੇਰੇ ਚ ਵੀ ਹੈ ਗੁਰੂ ਭਾਈ ਲਹਿਣਾ ਜੀ ਕਹਿੰਦੇ ਸੀ ਗੁਰੂ ਨਾਨਕ ਨੇ ਕਰਤਾਰਪੁਰ ਵਸਾਤਾ ਭਾਈ ਲਹਿਣਾ ਜੀ ਨੇ ਇਹਦਾ ਨਹੀਂ ਕਿਹਾ ਭਾਈ ਲਹਿਣਾ ਜੀ ਨੇ ਇਹ ਨਹੀਂ ਕਿਹਾ ਉਹ ਕਹਿੰਦੇ ਮੇਰੇ ਗੁਰੂ ਅੱਗੇ ਆਪਾਂ ਇਹਨੂੰ ਬਾਅਦ ਚ ਸੁਣਦੇ ਆ ਜੀ ਸਾਡੇ ਨਾਲ ਇੱਕ ਸਰੋਤੇ ਹੋ ਗਿਆ ਜੀ ਪਹਿਲਾਂ ਹਾਂਜੀ ਸਵਾਗਤ ਹੈ ਜੀ ਤੁਹਾਡਾ ਹਾਂਜੀ ਵਾਹਿ ਖਾਲਸਾ ਜੀ ਫਤਿਹ ਜੀ ਹਾਂਜੀ ਗੁਰੂ ਫਤਿਹ ਜੀ ਤੁਸੀਂ ਕਿਸ ਤਰੀਕੇ ਨਾਲ ਗੱਲ ਕਰ ਸਕਦੇ ਮੈਂ ਕਰ ਲਈਏ ਕਰੋ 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 ਸਾਡੀ ਮਰਜ਼ੀ ਆ ਅਸੀਂ ਜਿੰਨਾ ਟਾਈਮ ਕਰਨ ਦਈਏ ਹਾਂ ਨਹੀਂ ਉਹ ਤਾਂ ਕੋਈ ਨੀ ਕਰ ਤਾਂ ਸਕਦੇ ਜਦੋਂ ਸਲੀਕੇ ਨਾਲ ਕਰੀ ਜਾਓ ਉਹਨਾਂ ਚਿਰ ਤਾਂ ਕਰਨ ਦਊਂਗੇ ਜੀ ਚਲੋ ਕਰ ਲਓ ਫਿਰ ਥੋੜੀ ਕੱਟੋਗੇ ਸਲੀਕਾ ਅਸੀਂ ਨਾ ਤੋੜਾਂਗੇ ਨਾ ਤੁਹਾਨੂੰ ਚੰਗਾ ਮਾੜਾ ਮੈਂ ਕਹਾਂਗੇ ਕੁਛ ਠੀਕ ਹੈ ਜੀ ਠੀਕ ਜਿਹੜੀ ਨਾ ਪ੍ਰਾਸਤ ਇਸ ਗੱਲ ਕਰਦਾ ਹਾਂਜੀ ਜਿਹੜੀ ਗੁਰੂ ਵਾਲੀ ਜਿੱਦਾਂ ਇਹ ਕਰਨ ਲੱਗਿਆ ਅਸਲ ਚ ਮਿਸ਼ਨਰੀ ਵਿਚਾਰਧਾਰਾ ਨੀ ਏਦਾਂ ਸੋਚਦੀ ਜਿਵੇਂ ਇਹ ਕਰਨ ਲੱਗਿਆ ਆਪਦੇ ਜਾਣੇ ਜਿਵੇਂ ਜਿਸ ਤਰੀਕੇ ਨਾਲ ਇਹ ਪੇਸ਼ ਕਰਨ ਲੱਗਿਆ ਨਾ ਉਹਦਾ ਕਾਰਨ ਇੱਕੋ ਇੱਕ ਹੈ ਉਹ ਭੜਕਾਉਣਾ ਚਾਹੁੰਦਾ ਲੋਕਾਂ ਨੂੰ ਜੀ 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 ਹਾਂਜੀ ਜਿਹੜੇ ਇਹ ਬੰਦੇ ਆ ਨਾ ਇਹ ਤਾਂ ਗੁਰੂ ਬਣਨ ਨੂੰ ਤੁਰੇ ਆਪਣੇ ਜਿੱਦਾਂ ਇਹਨਾਂ ਨੇ ਜਿਹੜਾ ਮਸਲੇ ਸਾਰੇ ਇਹਨਾਂ ਨੇ ਇਸੇ ਐਂਗਲ ਨਾਲ ਚੱਕੇ ਆ ਜਿਹੜਾ ਗੁਰੂ ਦੀ ਬੇਅਦਬੀ ਵਾਲਾ ਵੀ ਚੱਕਿਆ ਰੇਡੀਓ ਦਾ ਉਹ ਵੀ ਇਸੇ ਐਂਗਲ ਨਾਲ ਚੱਕਿਆ ਯਾਰ ਦੇਖ ਲਓ ਗੁਰੂ ਦੀ ਬੇਅਦਬੀ ਕਰਤੀ ਇਹਨਾਂ ਬੰਦਿਆਂ ਨੇ ਹਾਂਜੀ ਗੁਰੂ ਨੂੰ ਭੁੱਲਣ ਹਾਰ ਕਹੀ ਜਾਂਦੇ ਆ ਉਹਦੇ ਵਿੱਚ ਪਤਾ ਉਹਨਾਂ ਨੂੰ ਵੀ ਹੈਗਾ ਤਾਂ ਤਾਂ ਡਿਸਕਸ ਨੀ ਕਰਦੇ ਆਪਣੇ ਰੇਡੀਓ ਦੇ ਪ੍ਰੋਗਰਾਮਾਂ ਦੇ ਵਿੱਚ ਇਹ ਸਿਰਫ ਕਰਨਾ ਕੀ ਚਾਹੁੰਦੇ ਆ ਚਾਹੁੰਦੇ ਆ ਵੀ ਆਮ ਪਬਲਿਕ ਨੂੰ ਭੜਕਾਇਆ ਜਾਵੇ ਖਾਸ ਤੌਰ ਤੇ ਟਕਸਾਲੀ ਮੱਤ ਦੇ ਜਿਹੜੇ ਬੰਦੇ ਹੈਗੇ ਆ ਉਹ ਵੀ ਉਹਨਾਂ ਨੂੰ ਭੜਕਾ ਕੇ ਅੱਛਾ ਅਗਲਾ ਕਹਿੰਦਾ ਵੀ ਓਦਾਂ ਤਾਂ ਨੀ ਇਹ ਬੋਲਦੇ ਗੁਰੂ ਦੀ ਬੇਅਦਬੀ ਦਾ ਅਕਸਰ ਕੁਛ ਨਾ ਕੁਛ ਕਹਿਣਗੇ ਉਹਨਾਂ ਨੇ ਜਮਾ ਹੀ ਚੁੱਪ ਵੱਟ ਲਈ ਉਹਨਾਂ ਨੇ ਅਗਲੇ ਕਹਿੰਦਾ ਚੱਲ ਕੋਈ ਚੀਜ਼ ਨੂੰ ਕਰੀ ਜਾਂਦਾ ਬ੍ਰਹਮਜੀਤ ਮਰਿਆ ਨੂੰ ਮਾਰਦਾ ਇਸੇ ਅੰਕਲ ਦੇ ਨਾਲ ਹੀ ਨਾ ਜਿੱਦਾਂ ਇਹ ਗੱਲ ਜਿਹੜੀ ਕਹਿਣ ਲੱਗਿਆ ਇਹ ਕੀਤੀ ਇਹ ਗੁਰੂ ਸੋ ਕੋਲਡ ਮਤਲਬ ਕੀ ਗੋਡਮੈਨ ਬਣਨਾ ਵੈਸੇ ਤੁਸੀਂ ਕਰਤੀ ਹੈ ਬੜੀ ਸੋਹਣੀ ਗੱਲ ਅੰਗਰੇਜ ਸਿੰਘ ਹਰਿਆ ਨੇ ਕੀ ਮਤਲਬ ਪਾਪ ਭੱਗਣਾ ਹੈ ਕੋਈ ਗੋਡਮੈਨ ਬਣ ਜਾਏਗਾ ਕੋਈ ਜੇ ਗੁਰੂ ਨਾਨਕ ਦੇ ਬਰਾਬਰ ਬਣ ਜੇ ਕੋਈ ਪਹੁੰਚ ਜੇ ਕੋਈ ਗਣਾ ਸਿੱਖੀ ਦੇ ਵਿੱਚ ਨਹੀਂ ਨਹੀਂ ਸਮਾਜ ਨੂੰ ਤਾਂ ਫਾਇਦਾ ਹੀ ਆ ਉਹਦਾ ਕਿੱਥੇ ਕੌਣ ਕਹਿੰਦਾ ਯਾਰ ਇਹ ਗੱਲ ਜੇ ਕੋਈ ਬੰਦਾ ਕਹੇ ਤੇਰੇ ਤੋਂ ਕੋਈ ਦੱਸੇ ਕੋਈ ਬੰਦਾ ਪਖੰਡ ਨਾ ਕਰੇ ਉਸ ਨਾਂ ਦੇ ਉੱਤੇ ਇਹ ਵੱਡੀ ਅਗਲਾ ਇਹ ਨਾ ਕਹੇ ਜੀ ਮੈਂ ਗੁਰੂ ਨਾਨਕ ਬਣ ਗਿਆ ਹੁਣ ਜਿਹੜੀਆਂ ਗੱਲਾਂ ਤੁਸੀਂ ਮਤਲਬ ਗੁਰਦੁਆਰੇ ਜਾ ਕੇ ਮੰਗਦੇ ਮੇਰੇ ਤੋਂ ਮੰਗੋ ਮੈਂ ਆ ਕੇ ਦਿੰਦਾ ਤੁਹਾਨੂੰ ਚੀਜ਼ਾਂ ਕਈ ਬੰਦੇ ਪਖੰਡ ਕਰਦੇ ਮੇਰੇ ਚ ਬਾਬਾ ਦੀਪ ਸਿੰਘ ਆਉਂਦਾ ਕਈ ਬੰਦੇ ਕਹਿ ਦਿੰਦੇ ਮੇਰੇ ਚ ਗੁਰੂ ਨਾਨਕ ਆਉਂਦਾ ਉਹ ਡਿਫਰੈਂਟ ਐਂਗਲ ਹੈ ਇੱਕ ਪਰ ਜੋ ਗੁਰੂ ਨਾਨਕ ਬਣਾਉਣਾ ਚਾਹੁੰਦਾ ਹੈ ਜੇ ਜੋ ਗੁਰੂ ਨਾਨਕ ਦੇ ਵਿੱਚ ਸੀਗੀਆਂ ਜਿਹੜੀਆਂ ਕੁਆਲਿਟੀਆਂ ਜਿਹਨਾਂ ਕਰਕੇ ਅਸੀਂ ਪੂਜ ਅੱਜ ਉਹਨਾਂ ਨੂੰ ਮੰਨਦੇ ਹਾਂ ਹਾਂਜੀ ਕੀ ਉਹਦੇ ਬਰਾਬਰ ਪਹੁੰਚਣਾ ਗਨਾਹ ਹੈ ਕੋਈ ਬੰਦਾ ਦੱਸੋ ਕਮਾਲ ਹੋ ਗਈ ਯਾਰ ਉਹ ਤਾਂ ਮਤਲਬ ਬੰਦੇ ਦੇ ਵਿੱਚ ਤਾਂ ਹਰੇਕ ਜਿਹੜੀ ਪੋਸੀਬਿਲਿਟੀ ਛੱਪੀ ਹੋਈ ਹੈ ਜਦੋਂ ਇਹ ਕਹਿੰਦੇ ਆ ਨਾ ਵੀ ਜਦੋਂ ਪ੍ਰਮਾਤਮਾ ਨੇ ਆਪਣੀ ਬਖਸ਼ਿਸ਼ ਕਰਕੇ ਗੁਰੂ ਨਾਨਕ ਨੂੰ ਭੇਜਿਆ ਇੱਥੇ
ਮਤਲਬ ਪਰਮਾਤਮਾ ਅੱਜ ਨੀ ਭੇਜ ਸਕਦਾ ਕਿਸੇ ਨੂੰ, ਬਿਲਕੁਲ ਏਦਾਂ ਤੁਸੀਂ ਕਿੱਦਾਂ ਰੋਕੀ ਜਾਂਦੇ ਆਪਣੀ ਮਰਜ਼ੀ ਦੇ ਨਾਲ, ਤੁਸੀਂ ਕਹੀ ਜਾਂਦੇ ਨਹੀਂ ਸਾਡੇ ਕੋਲ ਆ ਗਏ ਏਦਾਂ, ਪਹਿਲਾਂ ਹਿੰਦੂ ਕਹੀ ਗਿਆ ਵੀ ਸਾਡੇ ਕੋਲ ਜਿਹੜੇ ਆ ਗਏ ਤੂੰ ਬਾਅਦ ਸਪਲਾਈ ਬੰਦ ਕਰਤੀ ਪਰਮਾਤਮਾ ਨੇ, ਫਿਰ ਸਿੱਖ ਕਹਿਣ ਲੱਗ ਗਏ, ਮੁਸਲਮਾਨਾਂ ਨੇ ਕਹਿਤਾ ਵੀ ਮੁਹੰਮਦ ਸਾਹਿਬ ਆ ਗਏ ਉਦੋਂ ਬਾਅਦ ਨੀ ਜਾ ਸਕਦਾ, ਏਦਾਂ ਮਤਲਬ ਸਾਰੇ ਜਾਣੇ ਇਸੇ ਤਰੀਕੇ ਨਾਲ ਉਹ ਕਹਿੰਦੇ ਸਾਡੇ ਜਿਹੜਾ ਈਸਾ ਮਸੀਹ ਉਹ ਆ ਗਿਆ ਉਸ ਤੋਂ ਬਾਅਦ ਨੀ ਕੋਈ ਆ ਸਕਦਾ ਹੈਗਾ, ਮਤਲਬ ਜਿਹੜੇ ਬੰਦੇ ਪ੍ਰਚਲਿਤ ਹੋ ਗਏ ਉਸ ਤੋਂ ਬਾਅਦ ਕਿੰਨੀ ਮਤਲਬ ਧਰਮ ਦੀ ਜਿਹੜੀ ਮਾੜੀ ਸਥਿਤੀ ਹੈ ਇਸ ਟਾਈਮ, ਵੀ ਧਰਮ ਦੇ ਵਿੱਚ ਇੱਕੋ ਇੱਕ ਖੇਤਰ ਹੈ ਜਿੱਥੇ ਬੰਦੇ ਨੂੰ ਅੱਗੇ ਵਧਣ ਦੇ ਉੱਤੇ ਰੋਕਿਆ ਜਾਂਦਾ, ਰੋਕਿਆ ਜਾ ਰਿਹਾ, ਬਾਕੀ ਕਿਸੇ ਫੀਲਡ ਦੇ ਵਿੱਚ ਵੀ ਐਸਾ ਨੀਗਾ, ਜਿਸ ਮਰਜ਼ੀ ਫੀਲਡ ਚਲੇ ਜਾਓ ਜਿਹੜਾ ਬੰਦਾ ਵੀ ਬਹੁਤ ਅੱਗੇ ਵੱਧਦਾ ਹੈ ਨਾ ਉਹਨੂੰ ਸਰਾਹਿਆ ਜਾਂਦਾ ਵੀ ਹਾਂ ਮੁਸਲਮਾਨ ਕਹਿੰਦੇ ਆ ਨਾ ਵੀ ਫਲਾਨਾ ਜਿਹੜਾ ਪੈਗੰਬਰ ਸੀ ਆਖਰੀ, ਹੁਣ ਕੁਛ ਜਦੋਂ ਤੁਸੀਂ ਕਹਿ ਦਿੰਦੇ ਆਖਰੀ ਨਹੀਂ ਹੈਗਾ ਫਿਰ ਕੀ ਹੁੰਦਾ, ਫਿਰ ਕਿਰਪਾਨਾਂ ਨਿਕਲਦੀਆਂ ਕਿ ਨਹੀਂ, ਜਦੋਂ ਸਿੱਖਾਂ ਦੇ ਵਿੱਚ ਏਦਾਂ ਕਹਿੰਦੇ ਗੁਰੂ ਨੂੰ ਤੁਸੀਂ ਕਹਿੰਦੇ ਟਕਸਾਲੀ ਵੀ ਕਿਰਪਾਨਾਂ ਕੱਢਦੇ ਆ, ਉਹ ਕਹਿੰਦੇ ਅੱਛਾ ਜੇ ਏਦਾਂ ਨੀ ਮੰਨਣਾ ਤਾਂ ਫਿਰ ਕੋਈ ਨੀ ਤੈਨੂੰ ਮਨਾਉਣੇ ਆ, ਨਹੀਂ ਨਹੀਂ ਗੁਰੂ ਤਾਂ ਬਹੁਤ ਦੂਰ ਰਹਿ ਗਿਆ ਭਿੰਡਰਾਂ ਵਾਲੇ ਨੂੰ ਕਹਿ ਦੋ ਨਾ ਸਿਆਣਾ, ਉੱਥੇ ਕਿਰਪਾਨਾਂ ਨਿਕਲਣ ਦੀ ਗੱਲ, ਬਸ ਬਸ ਅਖੀਰਲਾ ਹਥਿਆਰ ਉਹਨਾਂ ਕੋਲੇ ਹੁੰਦਾ ਵੀ ਤੁਸੀਂ ਭਿੰਡਰਾਂ ਵਾਲੇ ਨੂੰ ਜ਼ਿਆਦਾ ਸਿਆਣੇ ਹੋ, ਜੇ ਤੁਸੀਂ ਕਿਤੇ ਮੂਹਰੇ ਕਹਿ ਦੋ ਵੀ ਹਾਂ ਜ਼ਿਆਦਾ ਸਿਆਣੇ ਆ ਉੱਥੇ ਹੀ ਬਸ ਉੱਥੇ ਹੀ ਪੰਗਾ ਪੈਂਦਾ, ਨਾਲ ਕਰਕੇ ਇਹੀ ਚੀਜ਼ ਪ੍ਰਭਦੀਪ ਚਾਹੁੰਦਾ ਹੈ ਦੇ ਵਿੱਚ, ਇਹ ਜਿਹੜੇ ਆਪਾਂ ਗੱਲ ਕਰਦੇ ਸੀ ਨਾ ਵੀ ਇਹ ਟਕਸਾਲੀਆਂ ਦੇ ਹੱਕ ਚ ਭੁਗਤਣਗੇ ਇਹ ਬੰਦੇ, ਇਹਨਾਂ ਕੋਲ ਕੋਈ ਚਾਰਾ ਨੀ ਰਹਿਣਾ ਗਾ, ਉਹ ਏਦਾਂ ਨੀ ਸੀ ਹਵਾ ਛੰਡੀ ਹੋਈ ਗੱਲ ਹੈ, ਉਹਦਾ ਕਾਰਨ ਇਹੀ ਸੀਗਾ ਵੀ ਜਿਹੜੀਆਂ ਗੱਲਾਂ ਇਹ ਇਹਨਾਂ ਨੂੰ ਹੁਣ ਸਾਡੇ ਵਿਰੋਧ ਚ ਕਰਨੀਆਂ ਪੈਣੀਆਂ ਉਹ ਲਗਭਗ ਲਗਭਗ ਟਕਸਾਲੀਆਂ ਵਾਲੀਆਂ ਹੋਣੀਆਂ ਉਹ, ਕਿਉਂਕਿ ਜਿਹੜੇ ਪੱਖ ਨੂੰ ਲੈ ਕੇ ਇਹ ਗੱਲਾਂ ਕਰ ਰਹੇ ਸੀ ਅਸੀਂ ਤਾਂ ਉਸੇ ਪੱਖ ਨੂੰ ਗਾਹ ਵਧਾ ਤਾ ਗਾ ਜਾਂ ਚੱਕ ਕੇ, ਜੇ ਆਪਣੇ ਜਿਹੜੀ ਬੰਦਾ ਡਾਹਣੀ ਤੇ ਬੈਠਾ ਉਸੇ ਨੂੰ ਵੱਢੂਗਾ ਡੈਫੀਨੇਟਲੀ ਪਤਾ ਨਾ ਡਿੱਗੂਗਾ ਥੱਲੇ, ਬਿਲਕੁਲ ਬਿਲਕੁਲ। ਹੁਣ ਜਿਸ ਸੋਚ ਨੂੰ ਲੈ ਕੇ ਮਿਸ਼ਨਰੀ ਵਿਚਾਰਧਾਰਾ ਚੱਲਦੀ ਸੀ ਸ਼ੁਰੂ ਹੋਈ ਸੀਗੀ, ਕਾਲੇ ਅਫਗਾਨਾ ਜੀ ਹਰਿਆਣੇ ਜਾਂ ਘੱਗਾ ਜੀ ਹਰਿਆਣੇ ਜਿਹੜਾ ਜਿਸ ਚੀਜ਼ ਨੂੰ ਲੈ ਕੇ ਆਏ ਸੀਗੇ, ਇਹਦੇ ਉੱਤੇ ਬਾਕੀ ਪ੍ਰਚਾਰਕਾਂ ਨੇ ਆਪਣਾ ਤੋਰੀ ਫੁਲਕਾ ਤੋਰਿਆ ਸਾਰਾ ਦਾ ਸਾਰਾ ਹੀ, ਬਾਕੀ ਉਹ ਉਸੇ ਵਿਚਾਰਧਾਰਾ ਨੂੰ ਅਸੀਂ ਹੋਰ ਗਾਹਾਂ ਵਧਾ ਤਾ ਉਹਨੂੰ ਸਮਝ ਗਏ ਨਾ, ਤੇ ਉਹ ਤਾਂ ਡੈਫੀਨੇਟਲੀ ਪੱਕਾ ਹੈ ਨਾ ਵੀ ਜੇ ਇਸ ਵਿਚਾਰਧਾਰਾ ਦਾ ਬੰਦਾ ਜਿਹੜਾ ਵੀ ਵਿਰੋਧ ਕਰੂਗਾ ਉਹ ਆਪਣੇ ਪੈਰ ਆਪ ਕਹਾੜਾ ਮਾਰੂ, ਪੱਕੀ ਗੱਲ ਆ, ਬਿਲਕੁਲ ਬਿਲਕੁਲ। ਫਿਰ ਹੁਣ ਦੂਜੇ ਪਾਸੇ ਜਾਣ ਤੋਂ ਇਲਾਵਾ ਕੋਈ ਚਾਰਾ ਨੀ ਗਾ, ਦੂਜਾ ਪਾਸਾ ਟਕਸਾਲੀਆਂ ਦਾ ਬਚਦਾ ਸਿਰਫ ਤੇ ਸਿਰਫ ਇੱਕ, ਉਹਦਾ ਸਹਾਰਾ ਲੈਣ ਲੱਗੇ ਸਾਰਾ, ਇਹ ਪਾਸੇ ਹੀ ਦੋ ਆ, ਪਾਸੇ ਹੀ ਦੋ ਆ, ਸਿੱਧੀ ਜਿਹੜੀ ਗੱਲ ਆ, ਇਹ ਤਾਂ ਜਿਹੜਾ ਵਿੱਚ ਵਿਚਾਲੇ ਆ ਨਾ ਉਹ ਤਾਂ ਤੁਸੀਂ ਮੰਨ ਲਓ ਥੋੜਾ ਚਿਰ ਰਹਿ ਕੇ ਹਰਾਮ ਖੋਰ ਜਿਹਾ ਬਣ ਕੇ ਰਹਿ ਸਕਦੇ ਆ, ਪਰ ਉਹ ਉਹ ਜਿਹੜੀ ਤੁਸੀਂ ਸੋਚ ਅਪਣਾ ਲਈ ਆ ਉਹਨੇ ਧੱਕ ਕੇ ਤੁਹਾਨੂੰ ਉਸ ਪਾਸੇ ਲਿਜਾ ਕੇ ਖੜਾ ਕਰ ਦੇਣਾ। ਹਜੇ ਤਾਂ ਇਹ ਨੀ ਸੋਚ ਰਹੇ ਇਹ ਬੰਦੇ ਵੀ ਜੇ ਕਿਤੇ ਏਦਾਂ ਬਣ ਗਿਆ 6 ਮਹੀਨੇ ਸਾਲ ਦੇ ਵਿੱਚ ਮਾਹੌਲ ਵੀ ਸਾਰੇ ਵਿਦਵਾਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇਹਨਾਂ ਨੇ ਕਹਿਤਾ ਵੀ ਰੇਡੀਓ ਵਾਲੇ ਦੇ ਬਰਾਬਰ ਬਹਿ ਜਾਓ ਤੁਸੀਂ ਕਰੋ ਗੱਲਾਂ ਬਾਤਾਂ, ਕੀ ਕਰੋਗੇ ਉੱਥੇ ਤੁਸੀਂ ਉੱਥੇ, ਤੁਹਾਨੂੰ ਪਤਾ ਨੀ ਗਾ ਸਾਰੇ ਆਪਣੇ ਪੈਰਾਂ ਤੇ ਆਪ ਕਹਾੜੇ ਮਾਰ ਲਏ ਤੁਸੀਂ ਸਾਰੀ ਗੱਲਾਂ ਕਹਿ ਕਹਿ ਕੇ, ਗਰੰਟੀ ਹੈ ਮੇਰੀ ਜਿੱਦਣ ਕਿਤੇ ਇਹਦਾ ਮੌਕਾ ਆਇਆ ਨਾ ਵੀ ਜਿੱਦਣ ਇਹਨਾਂ ਦੇ ਬਰਾਬਰ ਸਾਨੂੰ ਬੈਠਣ ਦਾ ਮੌਕਾ ਮਿਲ ਗਿਆ ਕਿਤੇ ਕੁਦਰਤੀ, ਇਹਨਾਂ ਨੇ ਸਾਰੀਆਂ ਗੱਲਾਂ ਤੋਂ ਮੁਕਰਨਾ ਆਪਣੀਆਂ ਤੋਂ ਮੁਕਰਨਾ, ਪ੍ਰਭਦੀਪ ਨੇ ਕਹਿਣਾ ਮੇਰਾ ਮਤਲਬ ਆ ਨੀ ਸੀ, ਹਰੇਕ ਗੱਲ ਤੇ ਇਹਨਾਂ ਨੂੰ ਕਹਿਣਾ ਪੈਣਾ, ਨਹੀਂ ਨਹੀਂ ਮੇਰਾ ਮਤਲਬ ਆ ਨੀ ਸੀ, ਮੇਰਾ ਮਤਲਬ ਆ ਨੀ ਸੀ, ਹਰੇਕ ਗੱਲ ਤੇ ਕਹਿਣਾ ਪੈਣਾ, ਏਦਾਂ ਹੀ ਹੋਣਾ ਏਦਾਂ ਹੀ ਹੋਣਾ। ਜਿਹੜੀਆਂ ਜਿਹੜੀਆਂ ਧੁੰਦਾ ਜੀ ਹਰਿਆਣੇ ਨੇ ਸਟੇਟਮੈਂਟਾਂ ਦਿੱਤੀਆਂ ਨਾ, ਅੱਜ ਇੱਕ ਵੀਰ ਦਾ ਮੈਸੇਜ ਆਇਆ ਮੈਨੂੰ ਲੰਮਾ ਚੌੜਾ ਏਦਾਂ ਕਰਕੇ ਫੇਸਬੁੱਕ ਦੇ ਉੱਤੇ ਨਾ, ਕਹਿੰਦਾ ਧੁੰਦਾ ਜੀ ਦੀਆਂ ਗੱਲਾਂ ਨੂੰ ਤੁਸੀਂ ਮਨੋਪਲੇਟ ਕਰ ਰਹੇ ਹੋ, ਠੀਕ ਹੈ ਠੀਕ ਹੈ, ਵੀ ਕਿੱਦਾਂ ਕਹਿੰਦੇ ਉਹ ਉਹਨਾਂ ਦਾ ਮਤਲਬ ਇਹ ਨੀ ਸੀਗਾ ਜਿਹੜਾ ਤੁਸੀਂ ਕਿਹਾ ਉਹਨਾਂ ਦਾ, ਜਿਹੜਾ ਮਤਲਬ ਧਾਰਨਾਵਾਂ ਪੜ੍ਹਨ ਬਾਰੇ ਸੀਗਾ, ਹਾਂਜੀ ਹਾਂਜੀ, ਮਤਲਬ ਬਾਬਿਆਂ ਨੂੰ ਜਦੋਂ ਆਪਣੇ ਪੁਰਾਣੇ ਮਰ ਗਏ ਬਾਬਿਆਂ ਮਗਰ ਰੋਣਦਾ ਸੀਗਾ, ਇਹਦਾ ਮਤਲਬ ਇਹ ਨੀ ਸੀਗਾ, ਭਾਈ ਰਣਜੀਤ ਸਿੰਘ ਨੂੰ ਨੀ ਉਹਨਾਂ ਨੇ ਕਹੀ, ਮੈਂ ਕਿਹਾ ਵੀ ਤੁਹਾਨੂੰ ਕੀ ਪਤਾ, ਕਹਿੰਦਾ ਨਹੀਂ ਮੈਨੂੰ ਲੱਗਦਾ ਏਦਾਂ, ਮੈਂ ਕਿਹਾ ਤੁਹਾਨੂੰ ਕਾਹਤੇ ਲੱਗਦਾ ਇਹ ਗੱਲ ਵੀ ਇਹ ਗੱਲ, ਕਹਿੰਦਾ ਨਹੀਂ ਤੁਸੀਂ ਇਹਦਾ ਗਲਤ ਪ੍ਰਭਾਵ ਪੈ ਰਿਹਾ ਵੀ ਇਹਦੇ ਨਾਲ ਕੌਮ ਦਾ ਨੁਕਸਾਨ ਹੋ ਰਿਹਾ, ਮੈਂ ਕਿਹਾ ਫਿਰ ਧੁੰਦਾ ਜੀ ਨੂੰ ਕਹੋ ਤੁਸੀਂ ਜਾ ਕੇ ਵੀ ਉਹ ਸਫਾਈ ਦੇ ਦੇਣ ਇਸ ਗੱਲ ਦੇ ਉੱਤੇ, ਉਹ ਕਹਿ ਦੇਣ ਵੀ ਭਾਈ ਮੈਂ ਜਿਹੜੀ ਸਟੇਟਮੈਂਟ ਦਿੱਤੀ ਆ ਉਹ ਭਾਈ ਰਣਜੀਤ ਸਿੰਘ ਦੇ ਬਾਰੇ ਬਿਲਕੁਲ ਨੀ ਕੀਤਾ, ਹਾਂਜੀ ਆਪੇ ਮੈਂ ਕਿਹਾ ਦੁਫਾੜ ਜਿਹੜਾ ਹੋਈ ਆ ਕੌਮ ਆਪੇ ਵੱਜ ਜੂਗੀ ਹੁਣ ਤੋਂ, ਉਹ ਬਿਲਕੁਲ ਬਿਲਕੁਲ ਸਾਰਿਆਂ ਨੂੰ ਪਤਾ ਲੱਗ ਜੂ ਉਹਦੇ ਵਿੱਚ, ਤੁਸੀਂ ਕਾਹਤੇ ਅਰਥ ਦੱਸੀ ਜਾਂਦੇ ਉਹਨਾਂ ਦੀ ਗੱਲਾਂ ਦੇ, ਧੁੰਦਾ ਜੀ ਨੂੰ ਪਤਾ ਉਹਨਾਂ ਦੀ ਗੱਲਾਂ ਦੇ ਕੀ ਅਰਥ ਹੈ, ਕੀ ਕਹਿੰਦਾ ਫੇ ਜਵਾਬ ਮਤਲਬ ਆ, ਤੂੰ ਕਹੇਂਗਾ ਇਹਦਾ ਮਤਲਬ ਆ, ਉਹਦੇ ਨਾਲ ਕੁਛ ਨੀ ਨਿਬੜਨਾ ਗਾ, ਇੱਕੋ ਹੀ ਮੈਂ ਤਾਂ ਗੱਲ ਕਹਿ ਸਕਦਾ ਸਾਰੀ ਗੱਲਾਂ ਦੇ ਵਿੱਚੋਂ ਵੀ ਧੁੰਦਾ ਜੀ ਨੂੰ ਕਹੋ
ਉਹ ਸਟੇਟਮੈਂਟ ਦੇ ਦੇਣਾ ਸੂਟੇ ਦੇ ਉੱਤੇ ਵੀ ਭਾਈ ਮੇਰਾ ਨਾਮ, ਮੈਂ ਤਾਂ ਭਾਈ ਰਣਜੀਤ ਸਿੰਘ ਸਰਕਾਰ ਉਹ ਕਰਦਾ, ਮੇਰਾ ਧੱਕੇ ਦਾ ਨਾਂ ਘੜੀਸਿਆ ਜਾ ਰਿਹਾ ਵਿੱਚ ਸਾਰੀਆਂ ਗੱਲਾਂ ਦੇ ਵਿੱਚ, ਰੇਡੀਓ ਵਾਲਿਆਂ ਨੇ ਮੇਰੀ ਲੱਗਦੀ ਹੈ ਜਾਣ ਬੁੱਝ ਕੇ ਮੈਨੂੰ ਕਰਦੇ ਕਰ ਕਹਿ ਦੇਣ ਦੋ ਗੱਲਾਂ ਇੱਥੇ ਆਪੇ ਗੱਲ ਨਿਬੜ ਜੂਗੀ, ਸਹੀ ਸਾਬਤ ਹੋ ਜੂਗਾ ਸਾਰਾ ਕੰਮ ਜਿੱਦਾਂ ਹੈਗਾ ਹੀ ਆ ਉਹ, ਪਰ ਏਦਾਂ ਨੀ ਗਾ ਹੁਣ ਇਹਨਾਂ ਬੰਦਿਆਂ ਨੂੰ ਜਦੋਂ ਵੀ ਆਪਾਂ ਜਿਹੜੀ ਗੱਲ ਕਰਦੇ ਸੀ ਨਾ, ਜਦੋਂ ਕਿਤੇ ਇਕੱਠੇ ਬੈਠਣ ਦਾ ਮੌਕਾ ਮਿਲਿਆ ਇਹਨਾਂ ਨੂੰ ਹਰੇਕ ਗੱਲਾਂ ਤੋਂ ਮੁਕਰਨਾ ਪੈਣਾ ਆਪਣੀਆਂ ਤੋਂ, ਭਾਵੇਂ ਧੁੰਦਾ ਜੀ ਤਾਂ ਸਾਰੀ ਗੱਲਾਂ ਦੇਖ ਲਈ ਕਹਿ ਦੇਣਾ ਨਹੀਂ ਨਹੀਂ ਉਦੋਂ ਮੇਰਾ ਮਤਲਬ ਆਹ ਸੀਗਾ, ਮੇਰਾ ਮਤਲਬ ਮੈਂ ਤਾਂ ਕਰਾਲੀ ਵਾਲੇ ਨੂੰ ਕਹਿੰਦਾ ਸੀਗਾ, ਮੈਂ ਤਾਂ ਫਲਾਨੇ ਬਾਬੇ ਨੂੰ ਕਹਿੰਦਾ ਸੀਗਾ, ਏਦਾਂ ਇਹਨਾਂ ਨੇ ਜਿੱਦਾਂ ਹੁਣ ਪ੍ਰਭਦੀਪ ਕਹੀ ਜਾਂਦਾ ਇਹ ਗੱਲਾਂ, ਜਦੋਂ ਇਕੱਠੇ ਬਹਿ ਕੇ ਪੁੱਛਣਾ ਵੀ ਕੀ ਪ੍ਰਭਦੀਪ ਏਦਾਂ ਗੁਰੂ ਦੇ ਬਰਾਬਰ ਜਾਣ ਨੂੰ ਬਣਾਈ ਹੈ ਕਿਤੇ ਕੋਈ, ਨਹੀਂ ਮੈਂ ਉਹ ਨੀ, ਮੈਂ ਤਾਂ ਗੱਲ ਕਰਦਾ ਸੀ ਜਿਹੜੇ ਸਾਧ ਚੌਂਕੀਆਂ ਲਾਉਂਦੇ ਉਹਨਾਂ ਦੀ ਗੱਲ ਕਰਦਾ ਸੀ, ਕਿ ਢੜੀਆਂ ਵਾਲਾ ਚੌਂਕੀਆਂ ਲਾਉਂਦਾ ਕਿਤੇ, ਗੱਲ ਢੰਡਰੀਆਂ ਵਾਲੇ ਦੀ ਚੱਲਦੀ ਹੈ ਉਸ ਕੰਸੈਪਟ ਦੇ ਵਿੱਚ, ਉਹਦੀ ਸੈਂਸ ਹੀ ਨੀ ਮਿਲਦੀ ਹੈ ਗੱਲ ਕਹਿਣ ਦੀ, ਕਿਉਂਕਿ ਉਹ ਬਰਾਬਰੀ ਕਰਨ ਦੀ ਉੱਦਾਂ ਬਰਾਬਰੀ ਨੀ ਕਰ ਰਿਹਾ, ਗੁਣਾ ਕਰਕੇ ਬਰਾਬਰੀ ਕਰਨ ਦੀ ਗੱਲ ਕਹਿ ਰਹੀ ਹੈ, ਉਹ ਕਹਿੰਦੇ ਆ ਵੀ ਡਾਕਟਰ ਜੇ ਕੋਈ ਨਹੀਂ ਬਣ ਸਕਦਾ ਤੁਸੀਂ, ਇਹਦਾ ਮਤਲਬ ਨੀ ਕੋਈ ਨੀ ਬਣ ਸਕਦਾ, ਬਿਲਕੁਲ ਬਿਲਕੁਲ ਕੋਈ ਪੜ੍ਹ ਕੇ ਬਣ ਸਕਦਾ ਡਾਕਟਰ, ਉਹਨਾਂ ਚੀਜ਼ਾਂ ਤੋਂ ਬਿਲਕੁਲ ਉਹਨਾਂ ਦਾ ਮਤਲਬ ਇਹੀ ਬਣਦਾ ਭਾਈ ਸਾਹਿਬ ਦਾ ਕਹਿਣ ਦਾ ਵੀ ਭਾਈ ਅੱਜ ਅਸੀਂ ਵੀ ਜੇ ਅਸੀਂ ਆਮ ਬੰਦੇ ਹੈਗੇ ਹਾਂ, ਮੰਨ ਲਓ ਸਰੀਰ ਸਾਡਾ ਜਿੱਦਾਂ ਗੁਰੂਆਂ ਦਾ ਵੀ ਇੰਨਾ ਹੀ ਆਮ ਸਰੀਰ ਸਾਡੇ ਵਰਗਾ ਸੀਗਾ, ਜੇ ਉਹ ਇੰਨੀਆਂ ਕੁਰਬਾਨੀਆਂ ਕਰ ਸਕਦੇ ਆ, ਇੰਨਾ ਉੱਚਾ ਜਾ ਸਕਦੇ, ਅਸੀਂ ਵੀ ਜਾ ਸਕਦੇ ਹਾਂ, ਬਿਲਕੁਲ ਕੀ ਇਹ ਚੀਜ਼ ਕੌਮ ਦੇ ਵਿੱਚ ਗੁਨਾਹ ਹੋ ਗਈ ਪ੍ਰਭ ਦੀ ਫਤਿਹ ਦੇ ਮੁਤਾਬਕ, ਜਿੱਦਾਂ ਇਹ ਬੜੀ ਸਿੰਪਲ ਜਿਹੀ ਗੱਲ ਆ, ਉਹ ਤਾਂ ਸਿਰਫ ਇੱਦਾਂ ਵੀ ਟਕਸਾਲੀਆਂ ਵਾਲੇ ਜਿਹੜੀ ਬੁੱਧੀ ਵਾਲੇ ਬੰਦੇ ਆ ਉਹਨਾਂ ਨੂੰ ਏਦਾਂ ਭੜਕਾਉਣ ਲੱਗੇ ਉਹਨਾਂ ਦੇ ਖਿਲਾਫ ਸਿਰਫ ਵੀ ਭਾਈ ਇਹ ਤਾਂ ਗੁਰੂ ਦੀ ਬਰਾਬਰੀ ਕਰਨ ਨੂੰ ਫਿਰਦੇ ਆ, ਇਹ ਤਾਂ ਇੱਦਾਂ ਜਿਹੜੀ ਅੱਗੇ ਆਪਾਂ ਗੱਲ ਕਰਦੇ ਹੁੰਦੇ ਨਾ ਬਲਜਿੰਦਰ ਸਿੰਘ, ਵੀ ਜਿਹੜਾ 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 ਗੁਰਬਾਣੀ ਨੂੰ ਪੜ੍ਹ ਲੈਣਾ, ਜਿਹੜਾ ਸਲੋਕਾਂ ਬਾਰੇ ਮੰਨ ਲਓ ਜਾਣਕਾਰੀ ਇਕੱਠੀ ਕਰ ਲੈਣੀ ਪੰਕਤੀਆਂ ਬਾਰੇ, ਤੇ ਉਹਦੇ ਬਿਹਾਫ ਤੇ ਆਪਣੇ ਆਪ ਨੂੰ ਵਿਦਵਾਨ ਘੋਸ਼ਿਤ ਕਰ ਦੇਣਾ, ਉਹ ਤਾਂ ਆਪਣੇ ਆਪ ਦੇ ਵਿੱਚ ਮਤਲਬ ਉੱਦਾਂ ਹੀ ਉਹਦੇ ਮਾਨਸਿਕਤਾ ਦਾ ਨਿਘਾਰ ਆ। ਨਹੀਂ ਨਹੀਂ ਬਿਲਕੁਲ, ਇਹ ਤਾਂ ਹੁਣ ਜਿਹੜੇ ਮੁੱਦੇ ਚੱਕ ਰਿਹਾ ਨਾ ਪ੍ਰਭਦੀਪ, ਇਹ ਉਹ ਦੇਖ ਰਿਹਾ ਵੀ ਇਹਦੇ ਵਿੱਚ ਪਬਲਿਕ ਸੰਪੈਥੀ ਕਿਹਦੇ ਚ ਮਿਲੂ ਸਭ ਤੋਂ ਜ਼ਿਆਦਾ, ਬਸ ਉਹੀ ਮੁੱਦਾ ਜਿਹਨੂੰ ਕਹਿੰਦਾ ਨਾ ਮੈਂ ਬਾਜ ਅੱਖ ਰੱਖਣੀ ਸਾਰਿਆਂ ਤੁਹਾਡਿਆਂ ਤੇ, ਉਹ ਬਾਜ ਅੱਖ ਦਾ ਮਤਲਬ ਇਹੀ ਹੈ, ਉਹਨਾਂ ਨੇ ਇਹ ਚੈੱਕ ਕਰਨਾ ਕਿਸ ਮੁੱਦੇ ਤੇ ਮੈਂ ਸਭ ਤੋਂ ਜ਼ਿਆਦਾ ਭੜਕਾ ਸਕਦਾ ਲੋਕਾਂ ਨੂੰ ਤੁਹਾਡੇ ਖਿਲਾਫ, ਉਹਦਾ ਗਿਆਨ ਧਿਆਨ ਨਾਲ ਕੋਈ ਲੈਣਾ ਦੇਣਾ ਨੀ ਪ੍ਰਭਦੀਪ ਦਾ ਉੱਥੇ, ਉਹ ਤਾਂ ਰੱਟੇ ਆ ਉਹਦੇ ਜਿੰਨੀਆਂ ਗੱਲਾਂ ਕਹਿ ਰਿਹਾ ਉਹ ਚੰਡੀਗੜ੍ਹ ਦੇ ਵਿੱਚ ਰੱਟੇ ਮਾਰੇ ਆ। ਪ੍ਰਚਾਰਕਾਂ ਨੂੰ ਤੁਸੀਂ ਸਵਾਲ ਪੁੱਛ ਲਓ, ਪ੍ਰਚਾਰਕਾਂ ਨੇ ਜਿਹੜੀਆਂ ਕਥਾ ਕਹਾਣੀਆਂ ਜਾਂ ਬਾਣੀਆਂ ਔਖੀਆਂ ਦੇ ਰੱਟੇ ਮਾਰੇ ਹੁੰਦੇ ਆ, ਤੁਹਾਨੂੰ ਉਹ ਸੁਣਾਉਣ ਬਹਿ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਇਹ ਯਾਦ ਕਾਹਦੇ ਵਾਸਤੇ ਕੀਤੀਆਂ ਜੇ ਮਤਲਬ ਸੁਣਾਉਣੀਆਂ ਹੀ ਨੀ ਕਿਸੇ ਨੂੰ। ਹੁਣ ਪ੍ਰਭਦੀਪ ਨੇ ਜਿਹੜਾ ਨਾ ਤੁਸੀਂ ਪਿਛਲੇ ਪ੍ਰੋਗਰਾਮ ਚ ਕਰਕੇ ਗਏ ਹੋ, ਮੈਨੂੰ ਤਾਂ ਏਦਾਂ ਮੌਕਾ ਹੀ ਨੀ ਮਿਲਿਆ ਪ੍ਰਭਦੀਪ ਦਾ ਪ੍ਰੋਗਰਾਮ ਕਰਨ ਦਾ, ਜਿਹਦੇ ਵਿੱਚ ਉਹ ਕਹਿੰਦਾ ਸੀਗਾ ਨਾ ਵੀ ਗੁਰੂ ਆਮ ਕਿੱਦਾਂ ਹੋ ਗਿਆ, ਗੁਰੂ ਤਾਂ ਰਾਗਾਂ ਦੇ ਵਿੱਚ ਰਾਗ ਮਾਹਰ, ਕਿੰਨੇ ਰਾਗ ਗੋੜੀ ਦੇ ਕਿੰਨੇ ਜਿਹੜੇ ਗਾਹ ਸਭ ਰਾਗ ਸੀ ਉਹ ਵੀ ਪੜ੍ਹ ਕੇ ਸੁਣਾਏ ਉਹਨੇ, ਕਿਉਂਕਿ ਉਹਦੇ ਚ ਰੱਟਾ ਵੱਜਿਆ ਰੱਟਾ ਵੱਜਿਆ, ਹੁਣ ਮੌਕਾ ਮਿਲ ਗਿਆ ਉਹਨੂੰ ਵੀ ਇਹ ਗੱਲ ਦੱਸਣ ਦਾ ਵੀ ਮੈਨੂੰ ਕਿੰਨਾ ਕੁਛ ਚੇਤੇ ਹੈ ਵੀ 36 ਰਾਗ 32 ਰਾਗ ਉਹਦੇ ਸਭ ਇੰਨੇ ਰਾਗ ਮੁੜ ਕੇ ਗੋੜੀ ਦੇ ਇੰਨੇ ਗੋੜੀ ਗੁਆਰਨੀ ਜਿੰਨੇ ਸਾਰੇ ਰੱਟੇ ਮਾਰੇ ਵੀ ਉਹਨਾਂ ਨੇ ਸੈਮੀਨਾਰ ਚ ਬੋਲਣਾ ਹੁੰਦਾ ਜਾ ਕੇ, ਇਸ ਕਰਕੇ ਕਿਤਾਬਾਂ ਚ ਰੱਟਾ ਮਾਰਿਆ ਹੋਇਆ ਸਾਰਾ ਦੱਸਿਆ, ਕਾਪੀ ਪੇਸਟ ਵਾਲੇ ਆ ਸਾਰੇ, ਕਾਪੀ ਪੇਸਟ ਵਾਲੇ ਆ। ਹਾਂ ਅਸੀਂ ਨਾ ਰਣਜੋਤ ਸਿੰਘ ਨੂੰ ਇੱਕ ਵਾਰੀ ਪੁੱਛਿਆ ਨਾ, ਤਲਵਿੰਦਰ ਨੇ ਓਦਾਂ ਹੀ ਛੇੜਨ ਲੱਗ ਗਿਆ ਰਣਜੋਤ ਸਿੰਘ, ਉਹ ਨਾ ਫਾਰਸੀ ਦੇ ਭਾਈ ਨੰਦ ਲਾਲ ਜੀ ਦੇ ਜਿਹੜੇ ਹੈਗੇ ਸ਼ਬਦ ਉਹ ਬਹੁਤ ਪੜ੍ਹਦੇ ਸੀ ਨਾ, ਉਹ ਕੱਖ ਨੀ ਬੱਲੇ ਪੈਂਦਾ ਕਿਸੇ ਬੰਦੇ ਦੇ ਵੀ ਨਾ ਏਦਾਂ, ਉਹਨਾਂ ਨੇ ਓਦਾਂ ਕਹਿ ਦੇਣਾ ਵੀ ਤੁਸੀਂ ਭਾਈ ਸਾਹਿਬ ਜੀ ਜਿਹੜੀ ਗੱਲਾਂ ਗਿਆਨੀ ਜੀ ਕਰਦੇ ਹੋ ਵੀ ਇਹ ਤਾਂ ਤੁਸੀਂ ਕੁਛ ਮਰਜ਼ੀ ਬੋਲੀ ਜਾਓ, ਕਿਹੜਾ ਫਾਰਸੀ ਦਾ ਓਦਾਂ ਹੀ ਨੀ ਹੁੰਦੇ ਕਿਸੇ ਬੰਦੇ ਤੋਂ ਹੀ, ਉਹ ਹੈ ਵੀ ਬਹੁਤ ਟਿਪੀਕਲ ਫਾਰਸੀ ਦੇ ਵਿੱਚ ਜਿਹੜੇ ਭਾਈ ਨੰਦ ਲਾਲ ਜੀ ਦੇ ਹੈਗੇ ਆ ਸ਼ਬਦ, ਤੇ ਉਹ ਕਹਿੰਦਾ ਫਿਰ ਹੁਣ ਯਾਦ ਕੀਤੀ ਆ ਇੰਨੇ ਔਖੇ ਹੋ ਕੇ ਕੀ ਕਰੀਏ, ਹੁਣ ਇੰਨੇ ਔਖੇ ਸ਼ਬਦ ਮਸਾ ਯਾਦ ਕੀਤੇ, ਉਹ ਕੋਈ ਮੌਕਾ ਖੁੰਝਣ ਨੀ ਦਿੰਦੇ, ਜਦਕਿ ਪਤਾ ਹੁੰਦਾ ਵੀ ਮੂਹਰੇ ਕਈ ਵਾਰ ਤਾਂ ਪਿੰਡਾਂ ਦੇ ਵਿੱਚ ਅਨਐਜੂਕੇਟਡ ਪੀਪਲ ਮੂਹਰੇ ਬੈਠੇ ਹੁੰਦੇ ਆ ਜਿਹਦੇ ਵਿੱਚ ਕੱਖ ਨੀ ਪਤਾ ਹੁੰਦਾ ਵੀ ਇਹਦਾ ਕੋਈ ਫਰਕ ਨੀ ਪੈਣਾ ਗਾ ਪੜ੍ਹ ਕੇ ਸੁਣਾਉਣ ਨਾਲ, ਪਰ ਫਿਰ ਵੀ ਸੁਣਾਉਂਦੇ ਆ ਗੱਲ ਦੇ ਵਿੱਚ ਵਜਨ ਪਾਉਣ ਵਾਸਤੇ। ਬਿਲਕੁਲ, ਜਿਹੜੀ ਇਹ ਆਪਾਂ ਇੱਕ ਗੱਲ ਕਹਿੰਦੇ ਹਾਂ ਵੀ ਫਲਾਨੇ ਨੂੰ ਬਾਣੀ ਆ ਜਿਹੜੀ ਉਹ ਕੰਠਿਤ ਆ, ਉਹ ਇਸੇ ਸਾਇਕੀ ਚੋਂ ਨਿਕਲ ਰਹੀ ਆ ਗੱਲ, ਅਸਲ ਚ ਕੰਠਿਤ ਹੋਣ ਦੀ ਤਾਂ ਕੋਈ ਉਹਨੂੰ ਕੋਈ ਫਾਇਦਾ ਹੀ ਨੀ, ਉਸ ਬੰਦੇ ਨੂੰ ਜੇ ਉਹਨੇ ਕੰਠ ਕਰ ਵੀ ਲਈ ਤੇ ਉਹਨਾਂ ਕੀ ਫਾਇਦਾ ਹੋ ਜਾਣਾ ਉਹਨੂੰ, ਕੋਈ ਫਾਇਦਾ ਨਹੀਂ, ਉਹ ਲੋਕਾਂ ਤੇ ਪ੍ਰੈਸ਼ਰ ਪਾਉਣਾ ਉਹਨੇ ਬਸ ਇੰਨੀ ਗੱਲ ਕਹਿ ਕੇ। ਹਾਂ ਬਸ ਉਹ ਹਰੇਕ ਗੱਲ ਦੇ ਵਿੱਚ ਤਾਂ ਬਾਣੀ ਤੇ ਸ਼ਬਦ ਤਾਂ ਹੀ ਤਾਂ ਸਾਡੇ ਪ੍ਰਚਾਰਕ ਜਿਹੜੇ ਆ ਉਹ ਵਾੜ ਲੈਂਦੇ ਆ ਵਿੱਚ, ਕੋਈ ਯਾਦ ਕੀਤੇ ਹੁੰਦੇ ਆ, ਅਗਲਾ ਕਹਿੰਦਾ ਇਸ ਤੇ ਤਾਂ ਮਹਾਰਤ ਆ ਸਾਡੀ ਸਭ ਤੋਂ ਜ਼ਿਆਦਾ, ਏਦਾਂ ਤੁਕਾਂ ਤੇ ਤੁਕਾਂ ਸਿੱਟੀ ਜਾਂਦੇ ਆ, ਉਹਨਾਂ ਦੇ ਅਰਥ ਕੱਖ ਨੀ ਪਤਾ ਹੁੰਦੇ ਉਹਨਾਂ ਨੂੰ, ਕਦ ਕਿਹਦੇ ਪਰਥਾਏ
ਤੁਹਾਡੀ ਗੱਲ ਨੂੰ ਸਾਬਤ ਕਰਨ ਵਾਸਤੇ ਥੋੜੀ ਵਰਤੇ ਜਾਂਦੇ ਕਿਤੇ ਉੱਥੇ। ਉਹਦਾ ਲੋਕੀ ਦਾ ਇੰਨੇ ਹੁਣ ਜਿਹੜਾ ਭਾਜੀ ਨੇ ਅੱਜ ਵੀਡੀਓ ਸ਼ੇਅਰ ਕੀਤੀ ਹੈ, ਪਤਾ ਨੀ ਕਿਹੜਾ ਕਰਕਿਆ ਜਾ ਇੱਕ ਰਾਜਵੀਰ, ਅੰਗਰੇਜ਼ ਕਹਿੰਦੇ ਰਾਜਵੀਰ ਸਿੰਘ ਹੈ ਉਹਦਾ ਨਾਂ, ਸ਼ਾਇਦ ਰਾਜਵੀਰ ਘਰੰਗਣੇ ਦਾ, ਜਿਹਦੇ ਪੰਥ ਪਰੀ ਦਾ ਰੋਲਾ ਨੀ ਪਿਆ ਸੀ ਇਹਦੇ ਨਾਲ ਸੰਤ ਵਾਲੇ ਸ਼ਬਦ ਤੇ, ਹੋ ਗਏ ਸਾਲ ਦੋ ਸਾਲ ਇਹਦੇ ਨਾਲ ਹੀ ਪਿਆ ਸੀ ਰੋਲਾ ਉਹ ਪੰਥ ਪਰੀ ਦਾ। ਮਤਲਬ ਹੁਣ ਉਹਨਾਂ ਦੀ ਮਨੋਦ ਜਮਾ ਪ੍ਰਭਦੀਪ ਦੇ ਲੈਵਲ ਤੇ ਆ, ਉਹ ਕਹਿੰਦਾ ਵੀ ਭਾਵਾਂ ਤੁਸੀਂ 100% ਠੀਕ ਹੋ ਆਪਣੀ ਗੱਲ ਤੇ, ਪਰ ਜੇ ਸੰਗਤ ਤੁਹਾਨੂੰ ਕਵੇ ਵੀ ਤੁਸੀਂ ਗਲਤ ਹੋ ਤੁਸੀਂ ਕਹਿ ਦੇਣਾ ਹਾਂਜੀ, ਮਤਲਬ ਸੰਗਤ ਦੀ ਮੰਨਣੀ ਹੈ। ਜਿੱਦਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਮੁੰਡੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਰਿਸ਼ਤਾ ਕਰਨ ਲੱਗੇ, ਚੰਦੂ ਦੀ ਕੁੜੀ ਦਾ ਰਿਸ਼ਤਾ ਕਰਤਾ ਸੀ ਪਹਿਲਾਂ ਉਹਨਾਂ ਨੇ, ਹਾਂਜੀ, ਪਰ ਸੰਗਤ ਦੇ ਕਹਿਣ ਦੇ ਉੱਤੇ ਉਹਨਾਂ ਰਿਸ਼ਤਾ ਤੋੜ ਦਿੱਤਾ। ਕਹਿੰਦੇ ਵੀ ਇੰਨੀ ਸੰਗਤ ਦੀ ਮਹਾਨਤ ਹੈ, ਮਤਲਬ ਆਪਣੇ ਮਤਲਬ ਦੇ ਲਈ ਸਾਖੀਆਂ ਦੀ ਤੋੜ ਮਰੋੜ ਕੀਤੀ ਸਾਰੀ ਦੀ ਸਾਰੀ, ਵੀ ਗੁਰੂ ਹਰਗੋਬਿੰਦ ਪਾਤਸ਼ਾਹ ਬਿਲਕੁਲ ਠੀਕ ਸੀ, ਰਿਸ਼ਤਾ ਚੰਦੂ ਦੀ ਕੁੜੀ ਨੇ ਠੀਕ ਕੀਤਾ ਸੀਗਾ, ਪਰ ਸੰਗਤ ਨੇ ਕਹਿਤਾ ਵੀ ਨਹੀਂ ਸਾਨੂੰ ਪਸੰਦ ਨੀ ਗਾ, ਇਸ ਕਰਕੇ ਉਹਨਾਂ ਨੇ ਜਿੱਦਾਂ ਹੁਣ ਮੈਂ ਹੈ ਤਾਂ ਠੀਕ ਹੈ ਕਹਿੰਦਾ ਉਸ ਮਸਲੇ ਦੇ ਵਿੱਚ ਜਿਹਦੇ ਨਾਲ ਉਹਨਾਂ ਦਾ ਪੰਗਾ ਪਿਆ ਨਾ ਉਹਦਾ, ਤੇ ਕਹਿੰਦਾ ਪਰ ਹੁਣ ਸੰਗਤ ਆ ਗਈ, ਫਿਰ ਹੁਣ ਮੈਂ ਕਿਹਾ ਵੀ ਹੁਣ ਤਾਂ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿੱਖ ਬਣ ਕੇ ਦਿਖਾਊਂਗਾ। ਆਪਣੇ ਪਰਿਵਾਰ ਚ ਲਾਇਓ ਤਾਂ ਕਦੇ ਇਹ ਬੰਦੇ ਸਾਨੂੰ ਦੱਸਦੇ ਨੇ ਸੰਗਤ ਦੀ ਕੀ ਡੈਫੀਨੇਸ਼ਨ, ਕਦੇ ਵੀ ਨੀ ਦੇ ਸਕਦੇ, ਮਤਲਬ ਅਗਲਾ ਕਹਿੰਦੇ 10+ ਸੰਗਤ ਹੋ ਜਾਂਦੀ, ਮੰਨ ਲਓ ਇੱਕ ਫਿਗਰ ਤੇ ਨੀ ਪੈਣੀ ਉਹਦੇ ਵਿੱਚ ਸੰਗਤ ਦੇ ਵਿੱਚ, ਇਹਨਾਂ ਨੇ ਕੋਈ ਅਕਲ ਤਾਂ ਸਾਡੇ ਪਮਾਨਾ ਹੀ ਹੈ ਨੀ ਨਾ ਸੰਗਤ ਨੂੰ ਕਹਿਣ ਦਾ। ਉਹ ਉਦਾਂ ਗੱਲਾਂ ਵਿੱਚ ਤਾਂ ਉਹ ਜਿਹੜੀ ਹਰਾਮਖੋਰੀ ਕਰਦਾ ਹੀ ਆ ਨਾ, ਉਦਾਂ ਵੀ ਉਹ ਇਦਾਂ ਦਾ ਬੰਦਾ ਨੀ ਜਿੱਦਾਂ ਜਿਹਦੇ ਮੱਥੇ ਤੇ ਹਰਾਮਖੋਰ ਲਿਖਿਆ ਹੁੰਦਾ, ਕਮੀਨਾ ਹੋ ਜਾਂਦਾ। ਹਾਂ, ਕਿੰਨੇ ਸਹਿਜ ਨਾਲ, ਕਿੰਨੇ ਸਹਿਜ ਨਾਲ ਮਤਲਬ ਗੰਦ ਬਕਣ ਡਿਆ, ਬਕਵਾਸ ਕਰਨ ਡਿਆ, ਮਤਲਬ ਕਿੰਨੇ ਸਹਿਜ ਨਾਲ ਲੱਗਾ ਆ। ਇੱਦਾਂ ਹੁੰਦੀ ਹੈ ਜਿਹੜੇ ਬੰਦਿਆਂ ਨੇ ਇੱਦਾਂ ਇਤਿਹਾਸ ਨੂੰ ਯਾਦ ਕੀਤਾ ਜਾਂ ਗੁਰਬਾਣੀ ਨੂੰ ਯਾਦ ਕੀਤਾ, ਇੱਦਾਂ ਵਰਤਦੇ ਆਪਣੇ ਹੱਕ ਦੇ ਵਿੱਚ ਜਾ ਕੇ, ਬਿਲਕੁਲ ਇੱਦਾਂ ਹੀ ਪ੍ਰਭਦੀਪ ਕਰਨ ਲੱਗਿਆ ਬਸ ਸਾਰਾ ਦਾ ਸਾਰਾ। ਬਿਲਕੁਲ ਬਿਲਕੁਲ, ਠੀਕ ਹੈ ਜੀ, ਥੈਂਕ ਯੂ, ਮਿਲਦੇ ਹਾਂ ਜੀ, ਠੀਕ ਹੈ, ਥੈਂਕ ਯੂ। ਠੀਕ ਹੈ ਜੀ, ਅੱਗੇ ਸੁਣਦੇ ਹਾਂ ਮਾੜੀ ਜੀ, ਜਿਹੜੀ ਇੱਕ ਉਹ ਬਲਜਿੰਦਰ ਨੇ ਜਿਹੜੀ ਪਹਿਲੀ ਗੱਲ ਕੀਤੀ ਸੀਗੀ ਹਨਾ, ਬੜੀ ਬੜੀ, ਵੈਸੇ ਤਾਂ ਸਾਰੇ ਨੁਕਤੇ ਬੜੇ ਵਧੀਆ, ਪਰ ਉਹ ਜਿਹੜੀ ਪਹਿਲੀ ਗੱਲ ਆ ਨਾ ਬਈ, ਤੁਸੀਂ ਕਹਿੰਦੇ ਆ ਬਈ ਤੁਸੀਂ ਗੁਰੂ ਦੀ ਬਰਾਬਰੀ ਨਹੀਂ ਕਰ ਸਕਦੇ, ਜਾਂ ਉਹ ਟਕਸਾਲੀ ਕਹਿੰਦੇ ਭਿੰਡਰਾਂ ਵਾਲੇ ਦੀ ਬਰਾਬਰੀ ਨਹੀਂ ਕਰ ਸਕਦੇ, ਜਿਹੜੇ ਸਰੋਤੇ ਸੁਣਦੇ ਵੀ ਆ ਨਾ, ਉਹ ਵੀ ਆਪਣੇ ਆਪ ਦੇ ਵਿੱਚ ਵਿਚਾਰਿਓ ਬਈ ਇਹ ਬਹੁਤ ਹੀ ਖਤਰਨਾਕ ਰੁਝਾਨ ਆ ਜਿਹੜਾ ਸਾਨੂੰ ਦਿੱਤਾ ਗਿਆ, ਸਾਡੇ ਗਲ ਪਾ ਦਿੱਤਾ ਗਿਆ ਬਈ ਅਸੀਂ ਜਿਹੜੀ ਬੇਇੱਜ਼ਤੀ ਆ ਆਪਣੀ ਮਨੌਤਾਂ ਦੀ ਉਹ ਬਰਦਾਸ਼ਤ ਨਹੀਂ ਕਰਨੀ ਤੇ ਲੜਨ ਲੱਗ ਪੈਣਾ। ਕਦੇ ਦੇਖਿਓ ਵੀ ਜਿਹੜੇ 84 ਵਰਗੇ ਵਰਤਾਰੇ ਆ ਉਹ ਇਹਨਾਂ ਗੱਲਾਂ ਦੇ ਵਿੱਚੋਂ ਨਿਕਲੇ ਆ, ਉਹ ਇਸ ਸੁਭਾਅ ਦੇ ਵਿੱਚੋਂ ਨਿਕਲੇ ਆ। ਹਾਂ, ਸਾਨੂੰ ਬਹੁਤ ਜ਼ਿਆਦਾ ਮਤਲਬ ਇਹ ਸਾਡੀ ਜਿਹਨੂੰ ਹੂੜ ਮੱਤ ਕਹਿ ਲਈਏ, ਜਾਂ ਜਿੱਦਾਂ ਕਈ ਵਾਰ ਆਪਾਂ ਕਹਿ ਦਿੰਦੇ ਜੱਟਾਂ ਵਾਲੀ ਮੱਤ ਆ, ਬੇਇੱਜ਼ਤੀ ਨੀ ਬਰਦਾਸ਼ਤ ਕਰਨੀ, ਅਸੀਂ ਤਾਂ ਚਲੋ ਮਾੜੀ ਮਾੜੀ ਗੱਲ ਤੇ ਲੜ ਪੈਂਦੇ ਆ, ਬੰਨੇ ਬੰਨੇ ਤੇ ਜਾਂ ਗਾਲ ਕੱਢੀ ਤੇ ਵੀ ਅਸੀਂ ਤਾਂ ਸਿਰ ਲਾਉਣ ਨੂੰ ਚਲੇ ਜਾਂਦੇ, ਪਰ ਜਦੋਂ ਧਰਮ ਦੀ ਗੱਲ ਹੁੰਦੀ ਹੈ ਨਾ, ਧਰਮ ਦੇ ਵਿੱਚ ਗੱਲ ਹੁੰਦੀ ਹੈ, ਗੁਰੂਆਂ ਨੂੰ ਲੈ ਕੇ ਗੱਲ ਹੁੰਦੀ ਹੈ, ਧਾਰਮਿਕ ਮਨੌਤਾਂ ਨੂੰ ਲੈ ਕੇ, ਉੱਥੇ ਜਿਹੜੀਆਂ ਦੂਜੀਆਂ ਕੌਮਾਂ ਆ, ਜਾਂ ਇਹ ਕਹਿ ਲਈਏ ਜਿਹੜੀਆਂ ਹਾਕਮ ਕੌਮਾਂ ਆ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਹਥਿਆਰ ਆ ਉਹ ਇਹੀ ਆ, ਤੁਹਾਡੀਆਂ ਧਾਰਮਿਕ ਮਨੌਤਾਂ ਦੇ ਖਿਲਾਫ਼ ਜਾ ਕੇ ਤੁਹਾਨੂੰ ਭੜਕਾਉਣਾ। ਬਸ ਉੱਥੇ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਭੜਕਣਾ ਹੀ ਭੜਕਣਾ, ਬਰਗਾੜੀ ਦੇਖ ਲਓ, 84 ਦੇਖ ਲਓ, ਜਿੱਥੇ ਜਿੱਧਰ ਨੂੰ ਮਰਜ਼ੀ ਭੱਜ ਲਓ, ਸਾਰਾ ਕੁਛ ਤੁਹਾਡੇ ਸਾਹਮਣੇ ਖੜਾ। ਅੱਜ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਜ਼ਿੰਦਗੀ ਦੇ ਵਿੱਚ ਤੁਸੀਂ ਖਤਾ ਖਾਣੀ ਆ, ਇਹਨਾਂ ਗੱਲਾਂ ਤੋਂ ਹੀ ਖਾਣੀ ਆ, ਏਦਾਂ ਦੀ ਕੋਈ ਗੱਲ ਅਗਲੇ ਨੇ ਕਹਿਣੀ ਆ ਜਿਹਦਾ ਨੁਕਸਾਨ ਕੋਈ ਨੀ ਹੈਗਾ, ਪਰ ਤੁਹਾਨੂੰ ਨੁਕਸਾਨ ਲੱਗ ਰਿਹਾ, ਬਿਲਕੁਲ, ਕਿਉਂਕਿ ਤੁਸੀਂ ਮੰਨ ਬੈਠੇ ਆ ਵੀ ਮੈਨੂੰ, ਮੈਂ ਇਹ ਸੁਣ ਨੀ ਸਕਦਾ ਕਿਉਂਕਿ ਮੇਰੀ ਮਨੌਤ ਆ ਯਾਰ, ਮੈਂ ਕਿੱਦਾਂ ਗੁਰੂ ਨਾਨਕ ਬਾਰੇ ਸੁਣ ਲਵਾਂ, ਉਹ ਤੁਹਾਨੂੰ ਉਹ ਇੱਦਾਂ ਨੀ ਹੈਗਾ, ਉਹ ਤੁਹਾਡੇ ਮਨ ਦੇ ਵਿੱਚ ਬਣਾ ਦਿੱਤੀ ਗਈ ਆ। ਇਸ ਲਈ ਕੇਅਰਫੁਲ ਹੋਈਏ ਜਦੋਂ ਅਸੀਂ ਗਿਆਨ ਗੁਰੂ ਦੀ ਗੱਲ ਕਰਦੇ, ਇੱਦਾਂ ਦੀਆਂ ਗੱਲਾਂ ਵਿਚਾਰਨਾ ਹੀ ਗਿਆਨ ਗੁਰੂ ਦਾ ਸਿੱਖ ਬਣਨ ਦੀ ਗੱਲ ਹੈ। ਠੀਕ ਹੈ ਜੀ, ਅੱਗੇ ਸੁਣਦੇ ਏਦਾਂ ਨੀ ਕਿਹਾ ਮੈਂ ਨੀ ਕਰ ਸਕਣਾ, ਕਹਿੰਦੇ ਕੋਈ ਨੀ ਜਿੰਨਾ ਹੋਏਗਾ ਓਨਾ ਨਾ ਕਰ ਸਕੇ, ਥੋੜਾ ਜਿਹਾ ਛੋਟਾ ਕਰਨ ਲੱਗੇ। ਕੁਫਰ ਕੁਫਰ, ਤੁਸੀਂ ਲੈਣੇ ਨੂੰ ਤੇ ਗੁਰੂ ਨਾਨਕ ਸਾਹਿਬ ਨੂੰ ਵੱਖ ਸਮਝਦੇ ਜੇ, ਜੇ ਬਾਬੇ ਨਾਨਕ ਨੇ ਕਰਤਾਰਪੁਰ ਵਸਾਇਆ ਨਾ ਤੇ ਉਸੇ ਲੜੀ ਤੇ ਉਸੇ ਕੰਫੀਡੈਂਸ ਨਾਲ, ਏਦਾਂ ਨਹੀਂ ਵੀ ਜੇ ਇਹ ਨਹੀਂ ਤੇ ਚਲੋ ਥੋੜਾ ਛੋਟਾ ਵਸਾ ਲਾਂਗੇ, ਐਸ ਭਾਵ ਨਾਲ ਨਹੀਂ। ਇਹ ਨਿਰਾਸ਼ਾਵਾਦੀ ਲੋਕਾਂ ਦੇ ਭਾਵ ਹੁੰਦੇ ਨੇ, ਚੱਲ ਠੀਕ ਆ ਪੂਰਾ ਨਹੀਂ ਵੀ ਅੱਧਾ ਹੀ ਸਹੀ,
ਬੇਵਕੂਫਾ ਗੱਲ ਇੱਥੇ ਆ ਵੀ ਜਦੋਂ ਦਾ ਕੋਈ ਬੰਦਾ ਏਦਾਂ ਗੱਲ ਕਰੇ ਉਹਨਾਂ ਵਰਗੇ ਕੰਮ ਕਰਨ ਦੀ, ਤੁਸੀਂ ਕਰਦੇ ਨੇ ਵੀ ਹਾਂ ਦੇਖੋ ਬਰਾਬਰੀ ਕਰ ਲਈ। ਉੱਥੇ ਗੱਲ ਤਾਂ ਇਹ ਹੋ ਰਹੀ ਆ ਵੀ ਭਾਈ ਲੈਣਾ, ਦੇਖੋ ਤੁਸੀਂ ਤੂੰ ਇਹੀ ਇਸੇ ਪ੍ਰੋਗਰਾਮ ਚ ਕਹਿ ਕੇ ਹਟਿਆ ਵੀ ਗੁਰੂ ਨਾਨਕ ਜੀ ਪ੍ਰਗਟ ਹੋਏ ਆ, ਲੈਣਾ ਤਾਂ ਪ੍ਰਗਟ ਨੀ ਹੋਇਆ ਨਾ, ਲੈਣੇ ਨੇ ਉਹ ਗੁਣ ਲੈ ਲਏ ਗੁਰੂ ਨਾਨਕ ਵਾਲੇ। ਉਹ ਕਹਿੰਦਾ ਕੋਸ਼ਿਸ਼ ਕਰਨੀ ਆ ਆਪਾਂ, ਹੋ ਸਕਦਾ ਵੀ ਬਾਬੇ ਨਾਨਕ ਦਾ ਜਿਹੜਾ ਕਰਤਾਰਪੁਰ ਆ ਬਹੁਤ ਵੱਡਾ ਹੋਵੇ ਉਹ, ਪਰ ਅਸੀਂ ਵੀ ਬਣਾਉਣਾ ਆ ਖਡੂਰ ਬਣਾਉਣਾ ਆ, ਭਾਵੇਂ ਛੋਟਾ ਬਣਦਾ ਚਾਹੇ ਵੱਡਾ ਬਣਦਾ ਆ। ਹੁਣ ਇਹ ਮਿਹਨਤੀ ਥੋੜੀ ਆ ਵੀ ਕਰਤਾਰਪੁਰ ਵੱਡਾ ਸੀ ਕਿ ਛੋਟਾ ਸੀ, ਖਡੂਰ ਸਾਹਿਬ ਵੱਡਾ, ਗੱਲ ਤਾਂ ਇਹ ਹੈ ਵੀ ਉਹ ਜਿਹੜੇ ਕੰਮ ਗੁਰੂ ਨਾਨਕ ਨੇ ਕੀਤੇ ਆ ਉਹਨਾਂ ਵਰਗੇ ਤੇ ਉਹਨਾਂ ਤੋਂ ਅੱਗੇ ਦੇ ਕੰਮ ਕਰਨੇ ਆ ਅਸੀਂ, ਉਹ ਗੁਣ ਲੈ ਕੇ ਅਸੀਂ ਤਾਂ ਸਮਾਜ ਨੂੰ ਵਧੀਆ ਬਣਾਉਣਾ ਆ। ਜਿੱਥੇ ਆ ਕੇ ਬਸ ਠੀਕ ਆ, ਜਿਹੜਾ ਕੁਛ ਬਣਾਇਆ ਆ ਛੱਡਣ ਦੀ ਵੀ ਸਾਡੀ ਤਿਆਰੀ ਉਸੇ ਤਰੀਕੇ ਦੇ ਨਾਲ ਹੀ ਹੈ ਵੀ ਜੇ ਇੱਥੇ ਕੁਛ ਖੜੋਤ ਆਉਂਦੀ ਆ ਇੱਥੇ ਕੋਈ ਗਲਤ ਠੀਕ ਆ ਅਸੀਂ ਛੱਡ ਕੇ ਗਾਂਹ ਨਿਕਲ ਜਾਣਾ ਆ, ਪਰ ਅਸੀਂ ਜਿਹੜਾ ਸਾਡਾ ਟੀਚਾ ਆ ਜਿਹੜਾ ਸਾਡਾ ਮਨੋਰਥ ਆ ਉਹ ਅਸੀਂ ਉਸੇ ਤਰੀਕੇ ਦੇ ਨਾਲ ਰੱਖਣਾ ਆ। ਗੱਲ ਤਾਂ ਗੁਣਾਂ ਦੀ ਚੱਲ ਰਹੀ ਹੈ ਇੱਥੇ, ਪਤਾ ਨੀ ਬਸ ਕਿਹੜੇ ਤਰੀਕੇ ਦੇ ਨਾਲ ਉਦਾਹਰਣਾਂ ਨੂੰ ਫੜਨਾ ਇਹਨਾਂ ਨੇ ਜਾਂ ਐਸੇ ਭਾਵ ਨਾਲ ਨਹੀਂ, ਉਹਨੇ ਕੰਫੀਡੈਂਸ ਨਾਲ, ਜਿਸ ਕੰਫੀਡੈਂਸ ਨਾਲ ਕਰਤਾਰਪੁਰ ਵਸਿਆ ਸੀ ਨਾ, ਜੋਤ ਉਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਏ, ਉਹ ਆ ਗੱਲਾਂ ਕਰਕੇ ਗੁਰਬਾਣੀ ਬੈਣ ਵੀ ਭਰਾਵਾ ਤੂੰ ਢੰਡਰੀ ਵਾਲੇ ਨੂੰ ਗਲਤ ਸਾਬਿਤ ਕਰਨ ਲੱਗਾ ਆ। ਇਹ ਅਰਥ ਜੀ ਮਤਲਬ ਆਹੀ ਪੰਕਤੀ ਜਦੋਂ ਟਕਸਾਲੀਆਂ ਨੇ ਸੁਣਾਉਣੀ ਹੈ ਉਹਨਾਂ ਅਰਥਾਂ ਤੁਸੀਂ ਪਿੱਟਦੇ ਆ ਮੁੜ ਕੇ ਵੀ ਹਾਏ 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 ਆਹ ਅਰਥ ਨੀ ਬਣਦੇ ਇਸ ਗੱਲ ਦੇ, ਹਾਏ ਹਾਏ ਆਹ ਅਰਥ ਨੀ ਬਣਦੇ ਇਸ ਗੱਲ ਦੇ। ਉਹ ਜੋਤ ਸੀ ਉਹੀ ਜੁਗਤੀ ਸੀ, ਸਰੀਰ ਬਦਲਿਆ ਸੀ, ਜੇ ਪਹਿਲੇ ਨਾਨਕ ਨੇ ਕਰਤਾਰਪੁਰ ਵਸਾਇਆ ਤੇ ਇਹਨੂੰ ਸਮਝਣ ਵਾਸਤੇ ਇਦਾਂ ਸਮਝ ਲਓ ਵੀ ਦੂਜੇ ਨਾਨਕ ਨੇ ਖਡੂਰ ਵਸਾਇਆ ਉਸੇ ਕੰਫੀਡੈਂਸ ਨਾਲ, ਤੇ ਤੀਸਰੇ ਨੇ ਉਸੇ ਕੰਫੀਡੈਂਸ ਨਾਲ ਗੋਇੰਦਵਾਲ ਸਾਹਿਬ ਵਸਾਇਆ। ਫਿਰ ਚੱਕ ਪ੍ਰਭਦੀਪ ਸਿੰਘ ਗੱਲ ਤਾਂ ਫਿਰ ਇਹੀ ਚੱਲ ਰਹੀ ਆ ਨਾ ਇੱਥੇ ਵੀ, ਫਿਰ ਤੂੰ ਕੀ ਮੰਨਦਾ ਵੀ ਅੱਜ ਦੇ ਟਾਈਮ ਦੇ ਵਿੱਚ ਉਹ ਕੌਨਫੀਡੈਂਸ ਕਿਸੇ ਦੇ ਵਿੱਚ ਨਹੀਂ ਆ ਸਕਦਾ, ਅੱਜ ਦੇ ਟਾਈਮ ਦੇ ਵਿੱਚ ਕੋਈ ਏਦਾਂ ਦੀ ਗੱਲ ਕਰਨੀ ਚਾਹੁੰਦਾ ਹੋਵੇ ਵੀ ਮੈਂ ਅੱਡ ਬਣਾਉਣਾ ਆ ਸ਼ਹਿਰ, ਜਿਹੜੇ ਬੰਦੇ ਮੇਰੇ ਇਹ ਸੋਚ ਵਾਲੇ ਬੰਦੇ ਹੋਣ ਕਿ ਨਹੀਂ ਹੋ ਸਕਦਾ ਅੱਜ ਦੇ ਟਾਈਮ ਦੇ ਵਿੱਚ ਇਹ, ਤੇ ਕੀ ਇਕੱਲੇ ਸਿੱਖਾਂ ਦੇ ਵਿੱਚ ਜਿਹੜੇ ਗੁਰੂ ਸਾਹਿਬ ਏਦਾਂ ਦੇ ਅੱਡ ਫੈਸਲੇ ਲੈ ਕੇ ਗਏ, ਹੋਰ ਮੁਲਕਾਂ ਦੇ ਵਿੱਚ ਏਦਾਂ ਦੇ ਬੰਦੇ ਨਾ ਹੋਏ ਹੋਣਗੇ, ਉਹ ਅਫਰੀਕਾ ਦੇ ਵਿੱਚ ਸ਼ਾਇਦ ਨੈਲਸਨ ਮੰਡੇਲਾ, ਉਹਨਾਂ ਬਾਰੇ ਕੀ ਕਹੋਗੇ ਤੁਸੀਂ, ਕੋਈ ਸਿੱਖ ਥੋੜੀ ਸੀ ਉਹ, ਪਰ ਜਿਹੜੇ ਉਹਨਾਂ ਦੇ ਕੰਮ ਸੀਗੇ ਕਿੱਦਾਂ ਦੇ ਸੀ ਉਹ, 25 ਸਾਲ ਜੇਲ੍ਹ ਕੱਟ ਕੇ ਬਾਅਦ ਚ ਪ੍ਰੈਜ਼ੀਡੈਂਟ ਬਣਿਆ ਸਾਊਥ ਅਫਰੀਕਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਹੈ ਇਹਨਾਂ ਗੱਲਾਂ ਬਾਰੇ। ਗੱਲ ਤਾਂ ਇਹ ਵੀ ਜਿਹੜੇ ਵੀ ਬੰਦੇ ਦੇ ਵਿੱਚ ਉਹ ਗੁਣ ਆਉਂਦੇ ਆ, ਹੁਣ ਉਹ ਕੱਲ ਵੀ ਇੱਕ ਵੀਰ ਨੇ ਭਾਜੀ ਨੇ ਜਿਹੜੀ ਗੱਲ ਸੁਣਾਈ ਸੀਗੀ ਵੀ ਗੁਰਬਾਣੀ ਦੇ ਵਿੱਚ ਜਦੋਂ ਲਿਖਿਆ ਹੁੰਦਾ ਵੀ ਹੜ੍ਹ ਤਪਤ ਬਾਰੇ ਇੱਦਾਂ ਗੱਲ ਹੁੰਦੀ ਹੈ ਵੀ ਹੜ੍ਹ ਦਾ ਮਹੀਨਾ ਤਪਦਾ ਬਹੁਤ ਆ, ਪਰ ਇੱਥੇ ਹੜ੍ਹ ਦਾ ਮਹੀਨਾ ਕੀ ਹੁੰਦਾ ਆ, ਇੱਥੇ ਤਾਂ ਹੜ੍ਹ ਦੇ ਮਹੀਨੇ ਚ ਠੰਡ ਹੁੰਦੀ ਹੈ ਨਾ, ਕੈਨੇਡਾ ਹੀ ਕੀ ਹੁੰਦਾ ਆ, ਗੁਰਬਾਣੀ ਗਲਤ ਹੋ ਗਈ ਫਿਰ, ਜਿਹੜੀ ਤੁਸੀਂ ਕਹਿ ਦਿੰਦੇ ਹੋ ਸਰਬ ਸਾਂਝੀ ਤੇ ਸਾਰੀ ਦੁਨੀਆਂ ਚ ਇੱਕੋ ਜਿਹੀ ਲੱਗਦੀ ਆ। ਗੱਲ ਤਾਂ ਇਹ ਵੀ ਉੱਥੇ ਉਦਾਹਰਣ ਦਿੱਤੀ ਜਾ ਰਹੀ ਆ, ਉੱਥੇ ਹੜ੍ਹ ਤਪਦਾ ਆ ਇੰਡੀਆ ਚ, ਉਹਨਾਂ ਉਸ ਮੁਲਕ ਦੇ ਵਿੱਚ ਉਸ ਉਹ ਜੀ ਉਦਾਹਰਣ ਦਿੱਤੀ ਜਾ ਰਹੀ ਆ, ਇੱਥੇ ਇੱਕ ਉਦਾਹਰਣ ਦਿੱਤੀ ਜਾ ਰਹੀ ਹੈ ਨਾ ਭਾਈ ਸਾਹਿਬ ਵੱਲੋਂ ਲੋਕਾਂ ਨੂੰ ਇਨਕਰੇਜ ਕਰਨ ਵਾਸਤੇ ਵੀ ਭਾਈ ਉੱਠ। ਹੁਣ ਇੱਦਾਂ ਕੋਇਲ ਨਾਲ ਗੱਲ ਹੁੰਦੀ ਥੋੜੀ ਹੋਣੀ ਆ, ਕੋਇਲ ਨਾਲ ਗੱਲ ਇੱਦਾਂ ਤਲਾਬ ਨਾਲ ਗੱਲ ਥੋੜੀ ਹੋ ਰਹੀ ਆ, ਗੁਰੂ ਨਾਨਕ ਦੀ ਉਦਾਹਰਣ ਦਿੱਤੀ ਜਾ ਰਹੀ ਹੈ। ਇਹ ਬੰਦੇ ਆ ਇੱਦਾਂ ਹੁਣ ਮਤਲਬ ਇਹਦੇ ਅਗਾਉਂ ਹੋਊਗਾ ਨਾ ਇੱਦਾਂ ਹੀ ਮਾਰੀ ਜਾਂਦਾ ਨਾਨਕ, ਕਿੱਦਾਂ ਹੋ ਜੂਗੀ ਤਲਾਬ ਨਾਲ ਗੱਲ, ਸਾਡੇ ਸਾਹਮਣੇ ਕਰਕੇ ਦਿਖਾਵੇ, ਉਹ ਇੱਦਾਂ ਹੋਣੇ ਉਸ ਟਾਈਮ ਵੀ, ਅੱਜ ਵੀ ਇਹ ਬੰਦਾ ਜਿਹੜੇ ਤਰੀਕੇ ਨਾਲ ਉਦਾਹਰਣ ਨੂੰ ਫੜ ਕੇ ਬੈਠਾ ਹੈ, ਮੇਰਾ ਮੰਨਣਾ ਹੈ ਵੀ ਥੋੜੇ ਬਹੁਤੇ ਹੋ, ਇੰਨੇ ਕਮਲੇ ਨਹੀਂ ਉਦੋਂ ਵੀ, ਇੰਨਾ ਕਮਲਾ ਨਹੀਂ ਬੰਦਾ ਹੋ ਸਕਦਾ। ਅਕਰਾਮ ਦਾਸਪੁਰ ਆਇਆ ਉਸੇ ਕੰਫੀਡੈਂਸ ਨਾਲ, ਫਿਰ ਗੁਰੂ ਅਮਰਦਾਸ ਜੀ ਕਹਿੰਦੇ ਕੋਈ ਨੀ, ਫਿਰ ਹੁਣ ਜੇ ਖਡੂਰ ਸਾਹਿਬ ਵਰਗਾ ਨਾ ਵਸਿਆ ਗੋਇੰਦਵਾਲ ਥੋੜਾ ਜਿਹਾ ਛੋਟਾ ਤੇ ਵਸਾਈ ਦਾ, ਕੀ ਕਰਾਂਗੇ ਇਹਨਾਂ ਬੰਦਿਆਂ ਦਾ ਜਿਹੜੇ ਆ ਬੰਦੇ ਇੱਦਾਂ ਦੀਆਂ ਗੱਲਾਂ, ਕੀ ਤੁਹਾਡੀ ਮੱਤ ਮਾਰੀ ਗਈ ਹੈ, ਕੀ ਗੱਲਾਂ ਕਰ ਰਹੇ ਜੇ ਤੁਸੀਂ, ਆ ਜੋ ਤੁਸੀਂ ਗੱਲਾਂ ਕਰ ਰਹੇ ਜੇ ਤੁਸੀਂ ਇਹਨਾਂ ਗੱਲਾਂ ਨੂੰ ਰੀਅਲਾਈਜ਼ ਕਰਦੇ ਜੇ, ਤੁਸੀਂ ਉਪਦੇਸ਼ਕ ਕਹਿੰਦੇ ਜੇ, ਪ੍ਰਚਾਰਕ ਕਹਿੰਦੇ ਜੇ ਆਪਣੇ ਆਪ ਨੂੰ, ਨਾਲੇ ਤੁਸੀਂ ਕੁਫਰ ਤੋਲਦੇ ਜੇ ਤੁਸੀਂ ਕਹਿੰਦੇ ਅਸੀਂ ਅਪਗ੍ਰੇਡ ਹੋ ਗਏ, ਤੁਸੀਂ ਅਪਗ੍ਰੇਡ ਹੋ ਗਏ ਜੇ, ਬਿਲਕੁਲ ਸਗੋਂ ਡਾਊਨਗ੍ਰੇਡ ਹੋ ਜਾਂਦੇ ਤੇ ਗੁਰੂ ਸਮਝ ਆ ਜਾਂਦਾ, ਕਿਉਂਕਿ ਉਹ ਡਾਊਨਗ੍ਰੇਡ ਖੜਾ ਏ, ਨੀਚਾ ਅੰਦਰ ਨੀਚ ਜਾ ਤੇ ਆਓ, ਉਹ ਥੱਲੇ ਖੜਾ ਏ, ਤੁਸੀਂ ਅਪਗ੍ਰੇਡ ਹੋ ਗਏ, ਤੁਹਾਨੂੰ ਅਜੇ ਗੁਰੂ ਸ਼ਖਸੀਅਤ ਗੁਰੂ ਜੋਤ ਦੀ ਵੀ ਸਮਝ ਨਹੀਂ ਆ ਰਹੀ ਵੀ ਉਹ ਨਹੀਂ ਛੋਟਾ ਸਮਝ ਵਿਸਾ ਲਾਂਗੇ, ਉਹ ਕਹਿੰਦੇ ਇੱਦਾਂ ਨਹੀਂ ਤੇ ਇੱਦਾਂ ਕਰ ਲਾਂਗੇ, ਕੁਫਰ ਨਾ ਤੋਲੋ। ਜਿਹੜਾ ਗੁਰੂ ਸਾਹਿਬ ਦਾ ਮਿਸ਼ਨ ਸੀਗਾ ਪਹਿਲੇ ਪਾਤਸ਼ਾਹ ਜੀ ਦਾ, ਕਿ ਉਹ ਮਿਸ਼ਨ ਛੋਟਾ ਹੋ ਗਿਆ ਦੂਜੇ ਪਾਤਸ਼ਾਹ ਜੀ ਕੋਲ ਜਾ ਕੇ, ਤੀਜੀ ਚੌਥੇ ਜੀ ਕੋਲ, ਉਹ ਹੀ ਨਾ ਵੀ ਉਹ ਡੀ ਉਹ ਮਤਲਬ ਜਿੱਦਾਂ ਪੌੜੀਆਂ ਉਤਰਦੇ ਠਾਹ ਨੂੰ ਆਪਾਂ ਉੱਤੋਂ ਠਾਹ ਨੂੰ ਤੁਰਿਆ ਉਹਨੇ ਤੇ ਥੱਲੇ ਜਾ ਕੇ ਜ਼ਮੀਨ ਨਾਲ ਲੱਗ ਜਾਂਦੇ ਹਾਂ, ਪਹਿਲੇ ਪਾਤਸ਼ਾਹ ਨੇ ਵਸਾ ਲਿਆ, ਉਹ ਕਹਿੰਦੇ ਕੋਈ ਨੀ ਹੁਣ ਛੋਟਾ ਹੋ ਜਾਏਗਾ ਖਡੂਰ ਵਸਾ ਲਾਂਗੇ, ਉਹ ਤੀਸਰੇ ਪਾਤਸ਼ਾਹ
ਏਡਾ ਕਮਲਾ ਆ ਨਾ ਉਹ ਲਿਟਰਲੀ ਜਿਹੜੇ ਛੋਟੇ ਦੇ ਅਰਥ ਆ ਹਾਂਜੀ ਉਹ ਪਤਾ ਨੀ ਕੀ ਲਈ ਜਾਂਦਾ ਹਨਾ ਜਿੱਦਾਂ ਗੱਲ ਇਹ ਸਿਰਫ ਇੱਕ ਇਹ ਸਧਾਰਨ ਆ ਵੀ ਅਸੀਂ ਵੀ ਕੋਸ਼ਿਸ਼ ਕਰੀਏ ਬਸ ਆਪਣੇ ਗੁਰੂ ਵਾਂਗ ਅਸੀਂ ਵੀ ਕੋਸ਼ਿਸ਼ ਕੀ ਹੋਊਗਾ ਥੋੜਾ ਛੋਟਾ ਬਣ ਜੂ ਥੋੜਾ ਉਦੋਂ ਘੱਟ ਸਟੈਂਡਰਡ ਰਹਿ ਜੂਗਾ ਕਿਸੇ ਗੱਲ ਦਾ ਉਹ ਜਦੋਂ ਤੁਸੀਂ ਇਹ ਗੱਲਾਂ ਕਰ ਰਹੇ ਆ ਇੱਕ ਤਾਂ ਤੁਸੀਂ ਉਹ ਪਹਿਲੀ ਜਿਹੜੀ ਪਾਤਸ਼ਾਹੀ ਉਹਨੂੰ ਕ੍ਰੈਡਿਟ ਦੇ ਰਹੇ ਆ ਇੱਜ਼ਤ ਦੇ ਰਹੇ ਆ ਹੋਰ ਕੁਛ ਨੀ ਹੈਗਾ ਠੀਕ ਹੈ ਦੂਜੀ ਗੱਲ ਕਿਤੇ ਵੀ ਇਹ ਨੀ ਹੈਗਾ ਵੀ ਰਹਿ ਜਾਣਾ ਛੋਟਾ ਨਹੀਂ ਨਹੀਂ ਤੁਸੀਂ ਤਾਂ ਉਦੋਂ ਵੀ ਸ਼ਾਇਦ ਉੱਤੇ ਵੱਧ ਕੇ ਸਾਰਾ ਕੁਛ ਕਰੂੰਗੇ ਉਹ ਤਾਂ ਸਿਰਫ ਇੱਕ ਮਤਲਬ ਮੈਨੂੰ ਇਹ ਕਈ ਵਾਰ ਇਹਦੀਆਂ ਗੱਲਾਂ ਦਾ ਸਮਝ ਨੀ ਆਉਂਦੀ ਵੀ ਜਵਾਬ ਕੀ ਦਈਏ ਹੁਣ ਗੱਲ ਤਾਂ ਇੰਨੇ ਕੁ ਸਿੰਪਲ ਸੰਦਰਭ ਦੇ ਵਿੱਚ ਹੋ ਰਹੀ ਆ ਕਿ ਮੈਨੂੰ ਲੱਗਦਾ ਜਿਹੜਾ 40-50 ਹਜ਼ਾਰ ਬੰਦਾ ਭਾਈ ਸਾਹਿਬ ਮੂਹਰੇ ਬੈਠਾ ਹੋਣਾ ਸਾਰਿਆਂ ਦੇ ਗੇੜ ਚ ਆ ਰਹੀ ਆ ਗੱਲ ਕਿਉਂਕਿ ਇਹ ਸਿੰਪਲ ਭਾਸ਼ਾ ਆ ਜਦੋਂ ਅਸੀਂ ਕਹਿੰਦੇ ਹਾਂ ਵੀ ਹਾਂ ਮੈਂ ਵੀ ਉਹਦੇ ਵਰਗਾ ਕੰਮ ਕਰਨਾ ਕੀ ਹੋਇਆ ਥੋੜਾ ਘੱਟ ਹੋਜੂ ਪਰ ਮੈਂ ਬੁਰੀ ਕੋਸ਼ਿਸ਼ ਕਰੂੰਗਾ ਇੰਨੀ ਕੁ ਗੱਲ ਹੈ ਹੁਣ ਇਹਨੂੰ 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 ਜਿੰਨੀ ਮਰਜ਼ੀ ਤੋੜੀ ਮਰੋੜੀ ਜਾਓ ਹੁਣ ਗੇਮਾਂ ਦੇ ਵਿੱਚ ਨਹੀਂ ਬਣਦੀ ਗੇਮਾਂ ਦੇ ਵਿੱਚ ਬੰਦੇ ਕਹਿੰਦੇ ਆ ਮੈਂ ਸਚਿਨ ਵਰਗਾ ਬਣਨਾ ਆ ਮੈਂ ਮੇਸੀ ਵਰਗਾ ਬਣਨਾ ਆ ਮੈਂ ਰੋਨਾਲਡੋ ਵਰਗਾ ਬਣਨਾ ਵੀ ਉਹਦੇ ਵਰਗਾ ਨਾ ਬਣੂਗਾ ਛੋਟਾ ਘੱਟ ਬਣ ਜੂਗਾ ਯਾਰ ਕੋਸ਼ਿਸ਼ ਤਾਂ ਕਰਾਂ ਮੈਂ ਜਰੂਰੀ ਥੋੜੀ ਆ ਰੋਨਾਲਡੋ ਤੋਂ ਅੱਗੇ ਨੀ ਜਾ ਸਕਦਾ ਟੀਚਾ ਉੱਚਾ ਮੇਰਾ ਟੀਚਾ ਉੱਚਾ ਤੁਸੀਂ ਕੁਛ ਵੀ ਕੰਮ ਕਰਨਾ ਆ ਉੱਥੋਂ ਇੱਦਾਂ ਕਹਿੰਦੇ ਵੀ ਆਪਾਂ ਸ਼ੁਰੂਆਤ ਕਰਦੇ ਹਾਂ ਹੋ ਸਕਦਾ ਉਹ ਵੱਡੀ ਬਣ ਜਾਵੇ ਉਹ ਵੇਟ ਲਿਫਟ ਰਿਹਾ ਜਿੱਦਾਂ ਜਿਹੜੇ ਭੱਜਣ ਵਾਲੇ ਬੰਦੇ ਆ ਉਹ ਕਹਿੰਦੇ ਮੈਂ ਉਹਦੇ ਵਾਂਗੂ ਭੱਜਣਾ ਆ ਬੁਲੇਟ ਵਾਂਗੂ ਵੀ ਉਹਦੇ ਵਾਂਗੂ ਜਾਵਾਂ ਮੈਂ ਸ਼ੂਕ ਦਾ ਪਰ ਜਰੂਰੀ ਨੀ ਹੈਗਾ ਵੀ ਉਦੋਂ ਵੀ ਵੱਧ ਨਾ ਭੱਜ ਸਕੇ ਉਹਦਾ ਰਿਕਾਰਡ ਨਾ ਤੋੜ ਸਕੇ ਕੋਈ ਬੰਦਾ ਸੰਭਾਵਨਾ ਦੋਨਾਂ ਚੀਜ਼ਾਂ ਦੀ ਰੱਖਣੀ ਉਹ ਬੰਦੇ ਨੇ ਸ਼ੁਰੂਆਤ ਇੱਥੋਂ ਹੀ ਕਰਨੀ ਆ ਪਹਿਲੀ ਵਾਰੀ ਥੋੜੀ ਕਹੂਗਾ ਵੀ ਮੈਂ ਤਾਂ ਇਸੇ ਕੋਨਫੀਡੈਂਸ ਨਾਲ ਭੱਜ ਲੈਣਾ ਆ ਮੈਂ ਤੈਨੂੰ ਪਹਿਲੇ ਗੇੜੇ ਚ ਹਰਾ ਦੇਣਾ ਨਹੀਂ ਕਹਿੰਦਾ ਕੋਸ਼ਿਸ਼ ਕਰਦਾ ਮੈਂ ਬਣ ਹੋ ਗਿਆ ਤੇ ਇਹਦੇ ਵਰਗਾ ਬਹੁਤ ਵਧੀਆ ਆ ਨਹੀਂ ਬਣ ਹੋ ਗਿਆ ਤਾਂ ਇਸ ਰਾਹ ਤੇ ਤਾਂ ਤੁਰਾਂ ਮੈਂ ਇਹੀ ਗੱਲ ਸਿੰਪਲ ਜੀ ਗੱਲ ਆ ਵੀ ਮੈਂ ਕਰਾਂ ਉਸ ਤੇ ਤੁਰਨਾ ਜਿਹੜਾ ਗੁਰੂ ਨਾਨਕ ਪਾ ਕੇ ਗਿਆ ਆ ਕੋਸ਼ਿਸ਼ ਕਰਦਾ ਆ ਵੱਡਾ ਬਣ ਗਿਆ ਠੀਕ ਆ ਲੋਕ ਹੁਣ ਯਾਰ ਜਦੋਂ ਤੁਸੀਂ ਲੋਕਾਂ ਨੂੰ ਸਿੱਧਾ ਇਹ ਮਤਲਬ ਕਿਸੇ ਬੰਦੇ ਨੂੰ ਮਤਲਬ ਕੋਈ ਵੀ ਕੰਮ ਸ਼ੁਰੂ ਕਰਨਾ ਆ ਸਿੱਧਾ ਹੀ ਉਹਦੇ ਬਾਰੇ ਏਦਾਂ ਕਹੋ ਵੀ ਏਡਾ ਵੱਡਾ ਕੰਮ ਆਪਾਂ ਸ਼ੁਰੂ ਕਰਨਾ ਕਿੱਦਾਂ ਹੀਆਂ ਪਊਗਾ ਮਤਲਬ ਕੋਈ ਬੰਦਾ ਵੇਟ ਲਿਫਟ ਕਰਨ ਲਈ ਸ਼ੁਰੂ ਕਰਦਾ ਆ ਪਹਿਲੀ ਵਾਰੀ ਉਹਨੂੰ ਆਖੋ ਵੀ ਕੁਆਂਟਲ ਚੱਕ ਲਾ ਨਹੀਂ ਨਹੀਂ ਤਾਂ ਤੁਰਿਆਂ ਤੇ ਬਹੁਤ ਗੱਲਾਂ ਖੁੱਲਦੀਆਂ ਜਿੱਦਣ ਉਹਨੂੰ ਇੱਦਾਂ ਕਹਿਣਾ ਵੀ 20 ਕਿਲੋ ਤੋਂ ਸ਼ੁਰੂਆਤ ਕਰ ਲਾ ਹੋ ਸਕਦਾ ਸਾਲ ਚ ਕੁਆਂਟਲ ਤੇ ਵੀ ਪਹੁੰਚ ਜਾਂਦਾ ਹੁੰਦਾ ਵੀ ਏਦਾਂ ਹੀ ਕਿਸੇ ਨੂੰ ਵੀ ਏਦਾਂ ਨੀ ਹੁੰਦਾ ਪਹਿਲੇ ਦਿਨ ਆਵੇ 1.5 ਕੁਆਂਟਲ ਚੱਕਣ ਲੱਗ ਜਾਏ ਨਾ ਭਾਈ ਮੇਥੋਂ ਤਾਂ ਕੋਨਫੀਡੈਂਸ ਪੂਰਾ ਸੀਗਾ ਨਹੀਂ ਚੱਕ ਹੋਇਆ ਤੇ ਮੈਂ ਤਾਂ ਚੱਕ ਨੀ ਸਕਣਾ ਕੋਸ਼ਿਸ਼ ਕਰਨ ਤੇ ਹੋ ਜਾਣਾ ਉਹ ਸਾਰਾ ਕੁਛ ਬਿਲਕੁਲ ਸਾਡੇ ਨਾਲ ਸਰੋਤੇ ਆ ਜੀ ਖਾਨ ਜੀ ਸਵਾਗਤ ਹੈ ਜੀ ਤੁਹਾਡਾ ਸਤਿਕਾਲ ਜੀ ਰੇਸ ਕੁਮਿੰਦਰ ਬੋਲਦਾ ਹਾਂਜੀ ਮੈਂ ਵੀ ਇੱਕ ਥੋੜੀ ਗੱਲ ਸ਼ੇਅਰ ਕਰਨੀ ਸੀਗੀ ਜਿਹੜੀ ਜਿੱਦਾਂ ਪ੍ਰਭ ਦੀ ਗੱਲ ਕਰਦਾ ਨਾ ਵੀ ਜਾਂ ਬਾਕੀ ਵੀ ਸੋਚਦੇ ਆ ਵੀ ਗੁਰੂ ਦੇ ਬਰਾਬਰ ਜਾਂ ਵੀ ਕੋਈ ਵੀ ਗੱਲ ਹੁੰਦੀ ਵੀ ਤੁਸੀਂ ਉਸ ਤੋਂ ਵੱਡੇ ਹੋਣੇ ਆ ਜਾਂ ਤੁਸੀਂ ਉਹਦੀ ਮੁਕਾਬਲਾ ਕਿਉਂ ਕਰਨਾ ਵਾ ਮੈਂ ਉਹਨਾਂ ਨੇ ਸੋਚਦਾ ਵੀ ਮੈਂ ਆਪਦੀ ਜ਼ਿੰਦਗੀ ਚ ਲਾ ਕੇ ਦੇਖਾਂ ਵੀ ਜੇ ਜਿਹੜਾ ਵੀ ਬੰਦਾ ਧਰਤੀ ਦੇ ਪਿਓ ਹੈਗਾ ਵਾ ਉਹਦੀ ਜਿੰਦਗੀ ਸਭ ਤੋਂ ਖੁਸ਼ੀ ਵਾਲਾ ਦਿਨ ਉਦੋਂ ਹੁੰਦਾ ਜਦੋਂ ਉਹ ਆਪਦੇ ਪੁੱਤ ਤੋਂ ਹਾਰਦਾ ਵਾ ਰਾਈਟ ਕੋਈ ਚਾਹੇ ਰੇਸ ਹੋਵੇ ਚਾਹੇ ਬਿਜ਼ਨਸ ਚ ਹੋਵੇ ਚਾਹੇ ਪ੍ਰੋਫੈਸ਼ਨ ਚ ਹੋਵੇ ਵੀ ਉਦੋਂ ਖੁਸ਼ੀ ਵਾਲਾ ਦਿਨ ਨਹੀਂ ਹੁੰਦਾ ਏਦਾਂ ਹੀ ਟੀਚਰ ਆ ਜਦੋਂ ਉਹਦਾ ਕੋਈ ਸਟੂਡੈਂਟ ਪੜ੍ਹ ਕੇ ਕਿਸੇ ਅਹੁਦੇ ਤੇ ਪਹੁੰਚ ਜਾਂਦਾ ਉਦੋਂ ਖੁਸ਼ੀ ਵਾਲਾ ਦਿਨ ਉਹਦੀ ਜ਼ਿੰਦਗੀ ਕਦੇ ਨਹੀਂ ਆਉਂਦਾ ਕਿਉਂਕਿ ਉਹਨੂੰ ਮਾਣ ਹੁੰਦਾ ਵੀ ਹਾਂ ਯਾਰ ਬੰਦਾ ਮੇਰੇ ਤੋਂ ਮੂਹਰੇ ਨਿਕਲਿਆ ਜਿਹੜਾ ਬੰਦਾ ਸੋ ਤੋਂ ਮੂਹਰੇ ਨਿਕਲ ਰਿਹਾ ਜੇ ਤੁਸੀਂ ਇਮਾਨਦਾਰ ਟੀਚਰ ਹੋ ਇਮਾਨਦਾਰ ਪਿਓ ਉਹ ਤੁਹਾਡੀ ਸੱਚੀ ਖੁਸ਼ੀ ਆ ਕਿਉਂਕਿ ਇਹਦਾ ਮਤਲਬ ਵੀ ਜਿੱਥੇ ਵੀ ਤੁਸੀਂ ਜਿੱਥੇ ਦਾ ਸਹਿਯੋਗ ਦਿੱਤਾ ਵਾ ਉਹ ਜੋ ਕਾਬਲੀਅਤ ਸੀਗੀ ਤੇ ਤੁਸੀਂ ਆਪਦਾ ਰੋਲ ਅਦਾ ਕੀਤਾ ਤੇ ਉਹ ਬੰਦੇ ਨੇ ਆਪਦੇ ਕੈਲੀਬਰ ਦੇ ਸਿਰ ਤੇ ਕੁਛ ਨਾ ਕੁਛ ਪ੍ਰਾਪਤ ਕਰ ਲਿਆ ਬਿਲਕੁਲ ਠੀਕ ਨੀ ਤੇ ਦੂਜੀ ਗੱਲ ਜਿਹੜੀ ਇਹ ਗੱਲ ਕਰਦੇ ਵੀ ਕਰਤਾਰਪੁਰ ਦੀ ਭਾਈ ਹੁਣ ਆਪਣੇ ਭਾਈ ਰਣਜੀਤ ਸਿੰਘ ਨੇ ਕਿੰਨੀ ਛੋਟੀ ਐਗਜ਼ਾਮਪਲ ਦਿੱਤੀ ਵੀ ਆਪਾਂ ਛੋਟਾ ਵਿਖਾ ਸਕਦੇ ਰਾਈਟ ਹੁਣ ਇਹ ਜਦੋਂ ਆਪਾਂ ਛੋਟਾ ਕਰਤਾਰਪੁਰ ਕਹਿੰਦੇ ਹਾਂ ਜਾਂ ਉਹਨੇ ਕਿਹਾ ਵੀ ਚੱਲ ਆਪਾਂ ਛੋਟਾ ਖੰਡੂਰ ਸਾਹਿਬ ਵਿਛਾ ਲਾਂਗੇ ਹੁਣ ਉਹ ਛੋਟੇ ਦਾ ਮਤਲਬ ਕੀ ਆ ਵੀ ਘਰ ਦਾ ਸਾਈਜ਼ ਛੋਟਾ ਵਾ ਤੇ ਉੱਥੇ ਲੋਕ ਘੱਟ ਰਹਿਣਗੇ ਜੇ ਉਹ ਪੁੱਛੇ ਉਹ ਕਹਿੰਦਾ ਵੀ ਉਹਨੇ ਕਿਹਾ ਵੀ ਚੱਲ ਵੀ ਛੋਟਾ ਵਸਾ ਲਾਂਗੇ ਕਹਿੰਦਾ ਨਹੀਂ ਨਹੀਂ ਛੋਟਾ ਨੀ ਬਰਾਬਰ ਹੁਣ ਇਹਨੂੰ ਪਤਾ ਵੀ ਕਰਤਾਰਪੁਰ ਚ ਕਿੰਨੇ ਘਰ ਸੀਗੇ ਕਿੰਨੀਆਂ ਫੈਮਲੀਆਂ ਰਹਿੰਦੀਆਂ ਸੀ ਕਿੰਨੀ ਲੈਂਡ ਸੀਗੀ ਉਸੇ ਹਿਸਾਬ ਨਾਲ ਖੰਡੂਰ ਦਾ ਉਨਾ ਹੀ ਏਰੀਆ ਸੀਗਾ ਉਨਾ ਹੀ ਲੋਕ ਉੱਥੇ ਰਹੇ ਆ ਉਨੇ ਹੀ ਉਹ ਹੋਏ ਆ ਕਿਉਂਕਿ ਇਹ ਗੱਲ ਮੈਣੀ ਨੀ ਰੱਖਦੀ ਜੇ ਦੂਜੇ ਪਾਤਸ਼ਾਹ ਖੰਡੂਰ ਸਾਹਿਬ ਵਸਾਉਂਦੇ ਉਹਦੇ ਵਿੱਚ ਚਾਹੇ ਇੱਕ ਘਰ ਹੁੰਦਾ ਉਹ ਘਰ ਕਰਤਾਰਪੁਰ ਦਾ ਮਾਡਲ ਆ ਉਹ ਜੇ ਸਕੇਲ ਨਾਲ ਸੋਨੋ ਫਰਕ ਚਾਹੇ ਇੱਕ ਹੋਵੇ ਚਾਹੇ ਲੱਖਾਂ ਦਾ ਗੁਣਾ ਕਰ ਲਓ ਚਾਹੇ 20 ਲੱਖਾਂ ਦਾ ਗੁਣਾ ਕਰੀ ਚਲੋ ਡਜ਼ਨ ਮੈਟਰ ਜਿਹੜੀ ਇਕਾਈ ਆ ਜਿਹੜਾ ਉਹਦਾ ਸਿਧਾਂਤ ਆ ਉਹਦਾ ਇੱਕ ਘਰ ਚ ਹੀ ਅਲੱਗ ਹੁੰਦਾ ਨਾ ਨੀ ਫੇਰ ਇਹ ਮਤਲਬ ਪਤਾ ਨੀ ਕਈ ਵਾਰ ਮੈਂ ਸੋਚਦਾ ਵੀ ਕਿੱਦਾਂ ਨੂੰ ਸਮਝਣਾ ਪਰ ਮੈਂ ਸੋਚਿਆ ਮੇਰੇ ਦਿਲ ਚ ਗੱਲ ਸੀਗੀ ਹੁਣ ਇੱਕ ਹੋਰ ਗੱਲ ਆ ਹੁਣ ਜਿਹੜੀ ਤੁਸੀਂ ਕਹਿੰਦੇ ਹੋ ਨਾ ਆਪਣੇ ਆਹ ਪ੍ਰਭ ਦੀ ਅਜੇ ਡਿਸਕਸ਼ਨ ਕਰਦੇ ਬੰਦਾ ਕਿੱਦਾਂ ਜਵਾਬ ਦੇਵੇ ਹੁਣ ਜਿਵੇਂ ਜਿਹੜੀ ਇਹ ਪੰਕਤੀਆਂ ਪੜ੍ਹ ਪੜ੍ਹ ਕੇ ਸੁਣਾਉਂਦੇ ਆ ਹੁਣ ਜਿਵੇਂ ਇੱਕ ਡਾਕਟਰ ਆ ਠੀਕ ਹੈ ਜੀ ਡਾਕਟਰ ਨੂੰ ਤੁਸੀਂ ਚੈੱਕ ਕਰ ਲਾ ਵਾ ਜਾਂ ਕੋਈ ਉਹਨੇ ਗਲਤੀ ਕੀਤੀ ਹੈ ਜਾਂ ਸਹੀ ਕੰਮ ਕੀਤਾ ਤੁਸੀਂ ਕੋਰਟ ਲੈ ਗਏ ਫੋਰ ਐਗਜ਼ਾਮਪਲ ਠੀਕ ਆ ਕਚਹਿਰੀ ਚ ਲੈ ਗਏ ਹੁਣ ਕਿਸੇ ਨੂੰ ਕਚਹਿਰੀ ਚ ਲੈ ਕੇ
ਤਾਹੀ ਤੁਸੀਂ ਜੱਜ ਕਰੋਗੇ ਨਾ ਵੀ ਇਹਨੇ ਗਲਤ ਕੰਮ ਕੀਤਾ ਜਾਂ ਸਹੀ ਕੀਤਾ, ਫਿਰ ਉਹ ਆਪਦੀ ਮੈਡੀਕਲ ਜਿਹੜੀ ਬੁੱਕ ਆ ਜਾਂ ਜੋ ਜਿਹਨਾਂ ਚ ਵੀ ਪੜ੍ਹਿਆ ਫਿਰ ਉਹ ਰੈਫਰੈਂਸ ਹੋਊਗਾ ਵੀ ਨਹੀਂ ਮੈਂ ਆਹ ਦਵਾਈ ਤਾਂ ਦਿੱਤੀ ਸੀ ਇੱਥੇ ਇੱਦਾਂ ਲਿਖਿਆ ਇਹਨੂੰ ਇੱਦਾਂ ਹੀ ਟ੍ਰੀਟ ਕੀਤਾ ਜਾਂਦਾ ਜਾਂ ਮੇਰੇ ਤੋਂ ਗਲਤੀ ਹੋ ਗਈ ਜੋ ਵੀ ਆ, ਪਰ ਇਹਨਾਂ ਦਾ ਕੰਮ ਸੌਖਾ ਵਾ ਕਿਉਂਕਿ ਇਹਨਾਂ ਨੇ ਕੱਲੀ ਪੰਕਤੀ ਪੜ੍ਹ ਕੇ ਸੁਣਾ ਦੇਣੀ ਆ, ਕਰਨਾ ਤਾਂ ਕੁਛ ਹੈ ਨੀ ਗਾ, ਜੱਜ ਕੋਈ ਇਹਨਾਂ ਨੂੰ ਕਰ ਨਹੀਂ ਰਿਹਾ ਕਿ ਜਿਹੜੀਆਂ ਪੰਕਤੀਆਂ ਪੜ੍ਹ ਕੇ ਸੁਣਾ ਰਹੇ ਵੀ ਉਹਦੇ ਰਿਗਾਰਡਿੰਗ ਕੋਈ ਕੰਮ ਕੀਤਾ ਵੀ ਤੇ ਨਹੀਂ ਕੀਤਾ, ਹੁਣ ਜੇ ਕੋਈ ਡਾਕਟਰ ਬਣ ਜੇ ਕਲੀਨਿਕ ਖੋਲੇ ਨਾ ਟ੍ਰੀਟ ਕਿਸੇ ਨੂੰ ਕਰੇ ਨਾ ਲੰਘਦੇ ਕਰਦੇ ਨੂੰ ਕਿਤਾਬ ਖੋਲ ਕੇ ਪੜ੍ਹ ਕੇ ਸੁਣਾ ਦੇ ਵੀ ਆਹ ਫਾਰਮੂਲਾ ਦਵਾਈ ਤਾਂ ਦਿੱਤੀ ਜਾਂਦੀ ਹੈ, ਦਵਾਈ ਦਵੇ ਨਾ ਕਿਸੇ ਨੂੰ ਫਿਰ ਉਹ ਜੱਜ ਕਿਵੇਂ ਕਰੋਗੇ ਤੁਸੀਂ, ਪਤਾ ਕਿਵੇਂ ਲੱਗੂ ਵੀ ਡਾਕਟਰ ਏਦਾਂ ਹੀ ਇਹ ਕਰ ਰਿਹਾ ਬਸ ਰੱਟਾ ਮਾਰ ਲੈਂਦੇ ਆ ਸੁਣਾ ਦਿੰਦੇ ਆ, ਕੋਈ ਪੁੱਛਦਾ ਹੈ ਨੀ ਵੀ ਪੰਕ ਦੀ ਜਿਹੜੀ ਤੁਸੀਂ ਸੁਣਾਈ ਹੈ ਭਾਈ ਕਿੱਥੇ ਲਾਗੂ ਕਿੱਥੇ ਹੋਈ ਹੈ ਤੁਹਾਡੀ ਜ਼ਿੰਦਗੀ ਜਾਂ ਕਿੱਥੇ ਹੋਰ ਦੀ ਜ਼ਿੰਦਗੀ ਕਿੱਥੇ ਲਾਗੂ ਹੋਈ ਹੈ, ਇਸੇ ਕਰਕੇ ਬਚ ਜਾਂਦੇ ਆ ਇਹਨਾਂ ਤੋਂ। ਤਾਂ ਆਪਣੇ ਇੱਕ ਗੱਲ ਕਲੀਅਰ ਹੋ ਜਾਂਦੀ ਆ ਉਹ ਇਹ ਆ ਵੀ ਧਰਮ ਨੂੰ ਲੈ ਕੇ ਸਾਡਾ ਵਿਕਾਸ ਕਿੰਨਾ ਮਤਲਬ ਨੀਵੇਂ ਪੱਧਰ ਦਾ ਆ ਸਿੱਖੀ ਨੂੰ ਇਹਨਾਂ ਨੂੰ ਪ੍ਰਭਦੀਪ ਹੋਣਾ ਨੂੰ ਦੇਖ ਕੇ ਜਿੱਦਾਂ ਤੁਸੀਂ ਕਹਿੰਦੇ ਆ ਨਾ ਵੀ ਪ੍ਰਭਦੀਪ ਵਰਗੇ ਬੰਦੇ ਸਿਰਫ ਪੰਕਤੀਆਂ ਸੁਣਾਉਣ ਲਈ ਬੈਠੇ ਆ, ਇਹਨਾਂ ਗਧਿਆਂ ਦੀ ਵੀ ਮਤਲਬ ਕੋਈ ਜਗ੍ਹਾ ਆ ਸਾਡੇ ਸਮਾਜ ਦੇ ਵਿੱਚ, ਇਹ ਵੀ ਵਿਦਵਾਨ ਆ। ਹੁਣ ਇਹ ਤੋਂ ਦੇਖੋ ਵੀ ਸਾਡੀ ਸਾਡਾ ਮਾਨਸਿਕ ਪੱਧਰ ਮਤਲਬ ਜਦੋਂ ਗੁਰਬਾਣੀ ਨੂੰ ਲੈ ਕੇ ਵੈਲਿਊਜ਼ ਨੂੰ ਲੈ ਕੇ ਕਾਮਨ ਸੈਂਸ ਨੂੰ ਲੈ ਕੇ ਕਿੱਦਾਂ ਦਾ ਹੋਊਗਾ, ਕਿੱਦਾਂ ਦੀ ਮਤਲਬ ਸਾਨੂੰ ਸਿੱਖਿਆ ਮਿਲੀ ਆ ਜਿਹੜਾ ਅਸੀਂ ਇੰਨੇ ਨੀਵੇਂ ਪੱਧਰ ਤੇ ਚਲੇ ਗਏ ਵੀ ਅਸੀਂ ਇਹਨਾਂ ਬੰਦਿਆਂ ਨੂੰ ਵਿਦਵਾਨ ਮੰਨ ਲਿਆ। ਕਿਉਂਕਿ ਕੁਦਰਤ ਦਾ ਵਿਧਾਨ ਆ ਕੋਈ ਜਗ੍ਹਾ ਖਾਲੀ ਨੀ ਰਹਿ ਸਕਦੀ, ਵੈਕਿਊਮ ਨੀ ਹੁੰਦਾ ਨੇਚਰ ਚ, ਉਹ ਜਗ੍ਹਾ ਖਾਲੀ ਵੀ ਇਹਨਾਂ ਨੇ ਭਰਤੀ ਉਹ ਫਿਰ ਜਿਹੜੀ ਹਾਂ ਕਿਉਂਕਿ ਸਾਡੇ ਤੇ ਵੀ ਸਾਡਾ ਵੀ ਜ਼ਿੰਮੇਵਾਰੀ ਆ ਵੀ ਅਸੀਂ ਉਸ ਚੀਜ਼ ਨੂੰ ਪਛਾਣ ਨੀ ਸਕੇ ਨਾ ਆਪਦੀ ਜ਼ਿੰਮੇਵਾਰੀ ਸਮਝ ਸਕੇ, ਤਾਂ ਹੀ ਇਹ ਲੋਕ ਸਾਡੇ ਸਿਰ ਤੇ ਬੈਠੇ ਆ। ਬਿਲਕੁਲ ਬਿਲਕੁਲ, ਚਲੋ ਠੀਕ ਹੈ ਭਾਈ, ਇੰਨੀ ਕੀ ਗੱਲ ਕਰਨੀ, ਥੈਂਕ ਯੂ ਭਾਈ। ਚਲੋ ਸੁਣੀਏ ਅੱਗੇ ਅੱਗੇ ਪ੍ਰਭਦੀਪ ਸਿੰਘ ਕਹਿੰਦੇ ਥੋੜਾ ਹੋਰ ਛੋਟਾ ਹੋ ਜਾਏਗਾ ਤੇ ਗੋਦਾ ਲੁਸਾ ਲਾਂਗੇ। ਮਿਸ਼ਨ ਸੀ ਨਾ, ਇੱਕ ਮਿਸ਼ਨ ਸੀ, ਪਹਿਲਾ ਵਸਾਉਣ ਵਾਲਾ ਵੀ ਨਾਨਕ ਸੀ, ਦੂਜਾ ਖਡੂਰ ਵਸਾਉਣ ਵਾਲਾ ਵੀ ਨਾਨਕ ਸੀ, ਤੇ ਤੀਜਾ ਵਸਾਉਣ ਵਾਲਾ ਵੀ ਤੀਜਾ ਨਾਨਕ ਸੀ। ਜੇ ਅੱਜ ਦੇ ਟਾਈਮ ਦੇ ਵਿੱਚ ਉਹ ਕੋਈ ਕੋਸ਼ਿਸ਼ ਕਰੇ ਉਹਨੂੰ ਕੀ ਨਾਮ ਦੇਣਾ ਤੁਸੀਂ, ਮੰਨ ਲਓ ਮੈਂ ਕਹਿੰਦਾ ਕਰਤਾਰਪੁਰ ਵਾਂਗੂ ਹੀ ਵਸਾਵੇ ਕੋਈ ਬੰਦਾ ਇੱਦਾਂ ਲੈ ਕੇ ਵੀ ਮੈਂ ਲੈ ਲਈ 1000 ਏਕੜ ਜ਼ਮੀਨ, ਇਸ ਦੇ ਵਿੱਚ ਮੈਂ ਉਹਨਾਂ ਬੰਦਿਆਂ ਨੂੰ ਰੱਖਣਾ ਆ ਜਿਹੜੇ ਬੰਦੇ ਆਹ ਗੁਣਾਂ ਵਾਲੇ ਹੋਣ, ਵੀ ਇਹਨੂੰ ਅੱਡਾ ਪਿੰਡ ਦਾ ਅੱਡ ਨਾਮ ਦੇਣਾ ਆ ਉਹਨੂੰ ਕੀ ਕਹਿਣਾ ਤੁਸੀਂ, ਜਾ ਕੇ ਕੁਛ ਨਾ ਕੁਛ ਤਾਂ ਨਾਮ ਦਿਓਗੇ, ਉਹ ਵੀ ਉਸੇ ਟੀਚੇ ਨਾਲ ਲੱਗਣਾ ਜਾ ਕੇ ਵੀ ਨਹੀਂ ਯਾਰ ਇਮਾਨਦਾਰ ਬੰਦਿਆਂ ਨੂੰ ਭਾਵੇਂ ਛੋਟਾ ਕਰਾ ਟੀਚਾ ਮੇਰਾ ਵੀ ਉਹੀ ਆ, ਕੁਛ ਨਾ ਕੁਛ ਤਾਂ ਨਾਮ ਉਹਨਾਂ ਬੰਦਿਆਂ ਨੂੰ ਵੀ ਤੁਸੀਂ ਦੇਵੋਗੇ ਨਾ, ਫਿਰ ਤੁਸੀਂ ਇਹ ਕਹਿਣਾ ਵੀ ਗੁਰੂ ਦੀ ਬਰਾਬਰੀ ਕਰ ਲਈ, ਯਾਰ ਜਦੋਂ ਦਾ ਕੋਈ ਬੰਦਾ ਗੁਰੂ ਵਾਲੇ ਕੰਮ ਨਹੀਂ ਕਰਦਾ ਤੁਸੀਂ ਉਹਨਾਂ ਦਾ ਜੀਣਾ ਦੁਰਬਰ ਕੀਤਾ ਆ, ਵੀ ਦੇਖੋ ਇਹ ਗੁਰੂ ਅਨੁਸਾਰ ਨਹੀਂ ਚੱਲਦੇ, ਜੇ ਉਹ ਕੋਈ ਗੁਰੂ ਅਨੁਸਾਰੀ ਦਲੀਲਾਂ ਦੇ ਰਿਹਾ ਗੁਰੂ ਅਨੁਸਾਰੀ ਕੰਮ ਕਰਨ ਨੂੰ ਇਨਕਰੇਜ ਕਰ ਰਿਹਾ ਉੱਥੇ ਜਾ ਕੇ ਤੁਹਾਡਾ ਪਿੱਟਣਾ ਹੈ ਵੀ ਗੁਰੂ ਦੀ ਬਰਾਬਰੀ ਕਰਦੇ ਆ। ਬਿਲਕੁਲ, ਜਿਹੜੀ ਬਲਜਿੰਦਰ ਭਾਜੀ ਵੀ ਗੱਲ ਕਰਕੇ ਗਏ ਨਾ ਗੁਰੂ ਦੀ ਬਰਾਬਰੀ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜਾ ਗੁਰੂ ਡੰਮ ਅੱਜ ਦੇ ਵਿੱਚ ਟਾਈਮ ਦੇ ਵਿੱਚ ਚੱਲ ਰਿਹਾ ਆ ਵੀ ਕੋਈ ਆਖੇ ਵੀ ਮੈਂ ਅੱਜ ਗੱਦੀ ਲਾ ਕੇ ਮੈਥੋਂ ਵਾਰ ਮੰਗ ਲਓ ਤੁਸੀਂ ਆ ਕੇ ਮੈਂ ਸਾਰੀਆਂ ਮੁਰੀਦਾਂ ਪੂਰੀਆਂ ਕਰ ਦੇਣੀਆਂ ਆ, ਕੋਈ ਏਦਾਂ ਮਰਦਾਨੇ ਨੂੰ ਨਾਲ ਬਣਾ ਲਏ ਵੀ ਹਾਂ ਭਾਈ ਬਣਾ ਰਬਾਬ ਬਜਾ ਤੇ ਆਪਾਂ ਕੁਛ ਗਾ ਕੇ ਬਾਣੀ ਲਿਖੀ, ਨਹੀਂ ਗੱਲ ਗੁਰੂ ਨਾਨਕ ਵਰਗਾ ਬਣਦੀ ਉਹਨਾਂ ਦੇ ਗੁਣਾਂ ਨੂੰ ਲੈਣ ਦੀ ਆ, ਰੱਬ ਬਣ ਦੀ ਵੀ ਗੱਲ ਹੋਈ ਆ ਨਾ, ਰੱਬ ਬਣ ਦੀ ਵੀ ਗੱਲ ਤਾਂ ਹੀ ਆ ਵੀ ਉਹਦੇ ਗੁਣ ਲੈਣਾ ਰੱਬ ਵਾਲੇ ਭਰਾ, ਤੂੰ ਰੱਬ ਬਣ ਜਾਣਾ ਆ ਰੱਬ ਵਰਗਾ ਬਣ ਜਾਣਾ ਆ, ਏਦਾਂ ਹੀ ਗੁਰੂ ਨਾਨਕ ਬਣਨ ਵਾਲੀ ਗੱਲ ਹੋ ਰਹੀ ਆ ਇੱਥੇ, ਇਹ ਨਹੀਂ ਹੈਗਾ ਵੀ ਜਿਹੜੇ ਤਰੀਕੇ ਨਾਲ ਤੁਸੀਂ ਟੀਚਾ ਛੋਟਾ ਵੱਡਾ ਹੋ ਗਿਆ ਇਹ ਗੱਲ ਨੂੰ ਇਹੋ ਇਹੋ ਭੁਲੇਖਾ ਕਿਸੇ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਟਾਈਮ ਤੇ ਪਿਆ ਸੀ ਲੋਕਾਂ ਨੂੰ, ਜਦੋਂ ਲੋਕਾਂ ਦੇ ਮਨ ਚ ਇਹ ਖਿਆਲ ਆ ਗਿਆ ਵੀ ਇੱਕ ਤੇ ਮੰਜੀ ਬਹਿ ਸੰਤੋਖ ਦਾ, ਦੂਜਾ ਕੀ ਕਰਦਾ ਕੁੱਤੇ ਰੱਖ ਸ਼ਿਕਾਰ ਖਿਲਾਇਆ ਵੀ ਉਹ ਕੁੱਤੇ ਰੱਖ ਕੇ ਸ਼ਿਕਾਰ ਖੇਲਣ ਨੂੰ ਤੁਰ ਪਿਆ ਵੀ ਫਰਕ ਆ ਗਿਆ ਗੁਰੂਆਂ ਚ, ਇਹੋ ਭੁਲੇਖਾ ਅੱਜ ਇਹਨਾਂ ਦੇ ਅੰਦਰ ਆ ਵੀ ਜਿਹਨਾਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਜੋਤ ਉਹਾ ਜੁਗਤ ਸਾਏ ਸ਼ੈਕਾਇਆ ਫਿਰ ਪਲਟੀ, ਫਿਰ ਉਹ ਜੋਤ ਦਸਵੇਂ ਪਾਤਸ਼ਾਹ ਤੋਂ ਬਾਅਦ ਕਿੱਧਰ ਗਈ, ਜੇ ਇੱਦਾਂ ਕਰਕੇ ਵੀ ਮਤਲਬ ਜੋਤ ਪਲਟ ਕੇ ਕਾਇਆ ਦੇ ਵਿੱਚ ਆ ਜਾਂਦੀ ਆ, ਨਾਲੇ ਤੁਸੀਂ ਕਹਿੰਦੇ ਹੋ ਆਤਮਾ ਮਰਦੀ ਨੀ ਕਿਤੇ, ਜੋਤ ਕਿਤੇ ਜਾਂਦੀ ਨੀ ਹੈਗੀ, ਉਹ ਰੂਪ ਬਦਲ ਲੈਂਦੀ ਆ, ਫਿਰ ਉਦੋਂ ਦਸਵੇਂ ਪਾਤਸ਼ਾਹ ਤੋਂ ਬਾਅਦ ਜੋਤ ਕਿੱਥੇ ਗਈ, ਉਹ ਕਿ ਖਤਮ ਹੋ ਗਈ ਬਣ ਕੇ ਉਦੋਂ ਮੁੜ ਕੇ ਕੋਈ ਉਦਾਂ ਦਾ ਉਹ ਜੋਤ ਕਿਸੇ ਦੇ ਵਿੱਚ ਆ ਨਹੀਂ ਸਕਦੀ ਬਾਅਦ ਦੇ ਵਿੱਚ, ਉਹਦੇ ਬਾਰੇ ਵੀ ਮਾੜਾ ਮੋਟਾ ਦੱਸਦੀ ਪ੍ਰਭਦੀਪ ਉਹ ਜੋਤ ਕਿੱਥੇ ਅੱਜ ਕੱਲ੍ਹ, ਉਹ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਚ ਕਹਿੰਦੇ ਤਾਂ ਬਹੁਤ ਸਰੂਪ ਅੱਜ ਦੇ ਟਾਈਮ ਦੇ ਵਿੱਚ ਕਿਹੜੇ ਤਰੀਕੇ ਨਾਲ ਸਰੂਪਾਂ ਦੇ ਵਿੱਚ ਕੰਮ ਕਰਦੀ ਆ ਉਹ, ਤੁਹਾਡੇ ਚ ਕਈ ਕਹਿਣਾ ਅੰਗਰੇਜ਼ ਸਿੰਘ ਵਰਗਾ ਨੀ ਬੋਲ ਸਕਦੇ ਯਾਰ, ਥੋੜਾ ਜਿਹਾ ਬੇਸੁਰਾ ਬੋਲ ਲਾਂਗੇ ਪਰ ਮਾੜਾ ਮੋਟਾ ਤੇ ਕਰਾਂਗੇ ਹੀ, ਹੈ ਤੇ ਇੱਦਾਂ ਦੇ ਤੇ ਬਹੁਤ ਨੇ ਨਾ, ਬਾਥਰੂਮ ਸਿੰਗਰ ਉਹਨਾਂ ਨੇ ਕਹਿਣਾ ਗਾ ਗਾ ਕੇ ਵੇਖਦੇ ਹੁੰਦੇ ਜਦੋਂ ਇਕੱਲੇ ਹੁੰਦੇ ਆ, ਉਦੋਂ ਅਸੀਂ ਪੜ੍ਹ ਪੜ੍ਹ ਕੇ ਵੇਖਦੇ ਹੁੰਦੇ ਆ ਵੀ ਗਾ ਸਕਦੇ ਆ, ਹੈ ਕਿਤੇ ਗਾ ਰਹੇ ਹੋ ਇੱਦਾਂ ਹੀ। ਲਓ ਜੀ
ਇਹਨਾਂ ਦੀ ਜਿਹੜੀ 6 ਮਿੰਟ ਦੀ ਆਈ ਸੀ ਵੀਡੀਓ ਉਹ ਵਿਚਾਰ ਲਈ ਆਪਾਂ ਮੈਂ ਅੱਗੇ ਵੀ ਕਿਹਾ ਕਿੱਡਾ ਤੀਰ ਮਾਰ ਲਿਆ ਵੇ ਅਸੀਂ 6 ਮਿੰਟ ਦੀ ਵੀਡੀਓ ਵਿਚਾਰ ਲਈ ਉਹਨੂੰ ਇਹਨੂੰ ਵੀ ਮਤਲਬ ਉਹ ਗੱਲ ਹੈ ਯਾਰ ਜਿਹੜਾ ਬੰਦਾ ਮਤਲਬ ਉਹ ਪਾਗਲ ਆ ਨਾ ਜਿਹੜਾ ਉਹ ਕੰਧ ਨਾ ਦੇਖ ਕੇ ਮਤਲਬ ਉਹਦੇ ਉਹਨੂੰ ਹੀ ਪਤਾ ਨੀ ਕੀ ਕੀ ਸਮਝਦਾ ਹੁੰਦਾ ਜਿਹੜਾ ਪਾਗਲ ਖਾਨੇ ਕੰਧ ਨਾਲ ਗੱਲਾਂ ਕਰ ਰਿਹਾ ਹੈ ਉਹ ਹਾਲ ਹੈ ਇਹਦਾ ਪ੍ਰਭਦੀਪ ਦਾ ਇੱਕ ਵਾਰ ਸ਼ਾਇਦ ਕਾਫੀ ਟਾਈਮ ਹੋ ਗਿਆ ਨਾ ਰੇਡੀਓ ਤੇ ਗੱਲ ਚੱਲੀ ਸੀ ਮੈਂ ਕਾਲ ਕੀਤੀ ਕੁਦਰਤੀ ਏਦਾਂ ਦਿਮਾਗ ਦੇ ਵਿੱਚ ਗੱਲ ਆ ਗਈ ਵੀ ਦੁਨੀਆਂ ਦੇ ਵਿੱਚ ਤੁਹਾਡੀ ਹੋਂਦ ਤੋਂ ਇਲਾਵਾ ਹਰੇਕ ਚੀਜ਼ ਦੀ ਇੰਟਰਪ੍ਰਿਟੇਸ਼ਨ ਹੈਗੀ ਆ ਇੱਕ ਤੁਹਾਡੀ ਹੋਂਦ ਆ ਜੇ ਤੋਂ ਮੁਨਕਰ ਨੀ ਤੁਸੀਂ ਬਾਕੀ ਹਰ ਗੱਲ ਦੇ ਦੋ ਮਤਲਬ ਆ ਹੁਣ ਪ੍ਰਭਦੀਪ ਜਿਹੜਾ ਮਤਲਬ ਕੱਢ ਰਿਹਾ ਉਹਦਾ ਉਹ ਇਹਦੇ ਲਈ ਸੱਚ ਆ ਉਹ ਮਤਲਬ ਏਦਾਂ ਨੀ ਹੈਗਾ ਵੀ ਇਹ ਮਤਲਬ ਸਾਨੂੰ ਕੱਢ ਕੇ ਦਿਖਾ ਰਿਹਾ ਹੁਣ ਜਿਹੜਾ ਪਾਗਲ ਆ ਜਦੋਂ ਪਾਗਲ ਰਿਐਕਟ ਕਰਦਾ ਉਹਦੇ ਦਿਮਾਗ ਨੂੰ ਥੋੜਾ ਪਤਾ ਵੀ ਪਾਗਲ ਪਾਨੇ ਉਹਦੇ ਲਈ ਅਸਲੀਅਤ ਆ ਸੱਚਾਈ ਆ ਹੁਣ ਦੇ ਕਿੰਨੇ ਮਾਣ ਨਾਲ ਕਹਿ ਰਿਹਾ ਵੀ 6 ਮਿੰਟ ਦੀ ਵੀਡੀਓ ਪੂਰੀ ਕਰ ਲਈ ਕਿੱਡਾ ਨਾ ਡਿਗਰੀ ਕਰ ਲਈ ਸਲਾਈ ਮਾਰ ਕੇ ਤੂੰ ਹਜ਼ਾਰ ਬੰਦੇ ਦੇ ਦਿਮਾਗਾਂ ਚੋਂ ਸੇਕ ਕੱਢ ਦਿੱਤਾ ਪਤੰਦਰਾ ਹਾਂਜੀ ਆਹੋ ਨਾਲੇ ਕੋਈ ਸੁਣਾ ਏਦਾਂ ਇੱਕ ਉਹਨੇ ਵੀ ਕੀਤਾ ਸੀ ਨਾ ਕਿਰਪਾਲ ਬਠਿੰਡੇ ਵਾਲੇ ਨੇ ਕਹਿੰਦਾ ਦੇਖੋ ਵੀਡੀਓ ਚਲਾ ਕੇ ਗੱਲ ਕਰਨੀ ਕਹਿੰਦਾ ਇਹਨਾਂ ਦੀ ਵੀਡੀਓ ਚਲਾ ਕੇ ਗੱਲ ਕਰਨੀ ਹੈ 8 ਮਿੰਟ ਦੀ ਵੀਡੀਓ 6 ਮਿੰਟ ਉਹਦੇ ਵਿੱਚ ਆਪਣੀ ਵੀਡੀਓ ਰੇਡੀਓ ਦੀ ਕਹਿੰਦਾ ਦੇਖੋ ਮੈਂ ਵੀਡੀਓ ਚਲਾ ਕੇ ਗੱਲ ਕਰ ਲਈ ਉਹ ਭਰਾਵਾ ਤੂੰ ਗੱਲ ਜਿਹੜੀ ਕਰ ਰਿਹਾ ਗੱਲ ਕੋਈ ਚੱਜ ਦੀ ਤਾਂ ਕਰ ਉਹਦੇ ਤੋਂ ਕੋਈ ਚੱਜ ਦੀ ਦਲੀਲ ਦੇ ਫੇਰ ਮੰਨੀਏ ਵੀ ਹਾਂ ਬਈ ਇਸ ਬੰਦੇ ਨੇ ਪੜਚੋਲ ਕੀਤੀ ਹੈ 6 ਮਿੰਟ ਦੀ ਵੀਡੀਓ ਦੀ ਅਥਾਰਟੀ ਹੈ ਨੀ ਕੋਈ ਸਿੱਧੀ ਜਿਹੜੀ ਗੱਲ ਜਿਹੜੀ ਸੁਖਵਿੰਦਰ ਵੀ ਗੱਲ ਕਿਹੜਾ ਕੋਈ ਜੱਜ ਬੈਠਾ ਯਾਰ ਜਿਹਦਾ ਦਿਲ ਕਰਦਾ ਪੰਥਪ੍ਰੀਤ ਆ ਉਹ 1.5 ਘੰਟਾ ਬੋਲ ਕੇ ਚੱਲ ਮੇਰੇ ਭਾਈ ਧੁੰਦਾ ਆ ਉਹ 1.5 ਘੰਟਾ 1.5 ਘੰਟਾ ਇਹ ਆਪਣੇ ਸੈਮੀਨਾਰਾਂ ਚ 1.5 ਘੰਟਾ 1.5 ਘੰਟਾ ਕਿਹੜਾ ਕੋਈ ਸਵਾਲ ਆ ਕਿਹੜਾ ਕੋਈ ਚੈਲੰਜ ਆ ਮੋਹਰਿਓ ਕਿਹੜਾ ਕੋਈ ਪੈਮਾਨਾ ਆ ਵੱਡੀ ਕਸਵੱਟੀ ਕੋਈ ਨੀ ਹੈਗੀ ਬਸ ਗੱਲਾਂ ਕਾਹਦੀਆਂ ਜੀ ਧਰਮ ਦੀਆਂ ਕਿਹੜੇ ਪਾਸੇ ਲਾ ਰਹੇ ਆ ਜੀ ਮੁਕਤੀ ਦੇ ਹੋਣਾ ਕੀ ਆ ਜੀ ਬਸ ਭਾਵ ਸਾਗਰ ਪਾਰ ਕਿਸੇ ਗੱਲ ਦਾ ਕੋਈ ਅਰਥ ਮਤਲਬ ਨੀ ਨਿਕਲਣੇ ਹੈਗੇ ਉਹ ਗੱਲਾਂ ਚ ਅੱਖਰਾਂ ਚ ਸਾਰਾ ਕੁਛ ਹੋਈ ਜਾਂਦਾ ਹੈ ਪ੍ਰੈਕਟੀਕਲੀ ਕੁਛ ਨੀ ਹੋਣਾ ਬਚੀਏ ਭਾਈ ਇਹਨਾਂ ਗੱਲਾਂ ਤੋਂ ਅੱਗੇ ਵੀ ਜਿਹੜੀਆਂ ਆਪਾਂ ਗੱਲਾਂ ਕਰਦੇ ਹੁੰਦੇ ਆ ਗਿਆਨ ਗੁਰੂ ਦੀਆਂ ਗੱਲਾਂ ਕਰਨ ਦਾ ਸਾਨੂੰ ਤਾਂ ਹੀ ਉਹਦਾ ਫਾਇਦਾ ਹੈ ਜੇ ਇੰਡੀਪੈਂਡੈਂਟਲੀ ਥੋੜਾ ਜਿਹਾ ਸੋਚਾਂਗੇ ਜਿੱਥੇ ਰਹਿੰਦੇ ਹਾਂ ਜੇਕਰ ਉਹਨਾਂ ਗੱਲਾਂ ਦੇ ਨਾਲ ਤੁਹਾਡੀਆਂ ਗੱਲਾਂ ਨਾ ਜੁੜੀਆਂ ਜਾ ਕੇ ਸਮਾਜ ਦੇ ਨਾਲ ਉਹ ਗੱਲਾਂ ਸਾਰੀਆਂ ਬੇਅਰਥ ਆ ਜੇ ਗੁਰੂ ਸਾਹਿਬ ਨੇ ਵੀ ਲਿਖੀਆਂ ਸੀਗੀਆਂ ਤਾਂ ਉਹਨਾਂ ਦਾ ਕਨੈਕਸ਼ਨ ਸਮਾਜ ਦੇ ਨਾਲ ਹੀ ਜੋੜਿਆ ਸੀਗਾ ਉਹ ਸਮਾਂ ਹੋਰ ਤਰ੍ਹਾਂ ਦਾ ਸੀਗਾ ਉਸ ਸਮੇਂ ਦੇ ਵਿੱਚ ਹੋ ਸਕਦਾ ਉਹਨਾਂ ਨੂੰ ਗੱਲਾਂ ਵੱਖਰੇ ਤਰੀਕੇ ਨਾਲ ਲਿਖਣੀਆਂ ਪਈਆਂ ਉਹਨਾਂ ਨੂੰ ਮੈਂਸ਼ਨਿੰਗ ਜਿਹੜੀ ਕਰਨੀ ਪਈ ਦੇਵੀ ਦੇਵਤਿਆਂ ਦੀ ਕੀਤੀ ਉਹਨਾਂ ਨੇ ਜਾਤ ਪਾਤ ਬੜੀ ਹਾਵੀ ਸੀ ਉਹਦੇ ਬਾਰੇ ਸਾਰੀਆਂ ਗੱਲਾਂ ਹੋਈਆਂ ਪਰ ਇੱਕ ਬਿਹਤਰ ਜੀਵਨ ਨੂੰ ਆਧਾਰ ਬਣਾ ਕੇ ਸਾਰਾ ਕੁਛ ਲਿਖਿਆ ਗਿਆ ਸੀਗਾ ਸਾਡੇ ਸਮਝਣ ਲਈ ਅੱਜ ਵੀ ਉਹੀ ਫਲਸਫਾ ਚੱਲ ਰਿਹਾ ਜਦੋਂ ਕਹਿੰਦੇ ਆ ਨਾ ਜੁਗੋ ਜੁਗੋ ਅਟਲ ਮੈਨੂੰ ਲੱਗਦਾ ਵੀ ਇਹ ਇੱਕ ਗੱਲ ਆ ਜਿਹੜੀ ਜੁਗਾਂ ਜੁਗਾਂ ਤੱਕ ਜਦ ਤੱਕ ਦੁਨੀਆਂ ਹੈਗੀ ਆ ਇਹੀ ਆ ਬਿਹਤਰੀ ਆ ਜਿਹੜੀ ਕੰਟੀਨਿਊਟੀ ਚ ਆ ਬਸ ਬਿਹਤਰ ਹੋਈ ਜਾਵੇ ਸਮਾਜ ਜੇ ਅਸੀਂ ਏਦਾਂ ਸੋਚਾਂਗੇ ਤਾਂ ਸਾਡੇ ਲਈ ਵੀ ਵਧੀਆ ਆ ਫਿਰ ਅਸੀਂ ਅਸਲ ਦੇ ਵਿੱਚ ਆਪਣੇ ਆਪ ਨੂੰ ਗਿਆਨ ਗੁਰੂ ਦੇ ਸਿੱਖ ਕਹਿ ਸਕਦੇ ਹਾਂ ਠੀਕ ਹੈ ਜੀ ਇੰਨੀਆਂ ਗੱਲਾਂ ਦੇ ਨਾਲ ਲੈਂਦੇ ਹਾਂ ਇਜਾਜ਼ਤ ਤੇ ਮਿਲਾਂਗੇ ਕੱਲ ਨੂੰ ਪ੍ਰੋਗਰਾਮ ਸਾਂਝ ਵਿਚਾਰਾਂ ਦੀ ਵਿੱਚ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।